ने कीनी रहाग। वाहिगुरु जी का खालसा, वाहिगुरु जी की फतेह। श्लोक महला पहला। दुख दारु सुख रोग पया जा सुख ताम ना होई। तू करता करना मैं नहीं जहूं करी ना होई। बलहारी कुदरत वस्या तेरा अंत ना जाए लख्या रहाओ। जात में जोत जोत में जाता अकल कला भरपूर रहा। तू सच्चा साहिब संत सवालियो जिनकी 300 पार पया। कहो नानक करते किया बातां जो किछ करना सो कर रहा। सो दर रागा सा महला पहला। एक ओंकार सतगुरु प्रसाद। सो दर तेरा के हासु करके जित पै सर्ब समाल वद तेरे नाम अनेक असंख्या। कित तेरे वामन हार कित तेरे राग परी सो गई। कित तेरे कावण हार गम तुन पवन पाणी बैसंतर। गावे राजा धर्म दुआर गम तुनो चित पद लिख जानन। लिख लिख धर्म विचार गम तुनो ईश्वर ब्रह्मा देवी। सोहन तेरे सदा सवार गम तुनो इंद्र रासन बैठे। देवत्या तर नाल गाऊं तुम सिद्ध समाधि अंदर। गाऊं तुम साध विचार गाऊं तुम तति सती संतोषी। गाऊं तुम वीर करार गाऊं तुम पंडित पढ़न रखीसर। जुग जुग वेदा नाल गाऊं तुम मोहनिया मन मोहन। सुरग माछ प्याल गम तुम रतन उपाए तेरे। 68 तीरथ नाल गम तुम जोध महाबल सूरा। गम तुम खाड़ी चार गम तुम खंड मंडल ब्रह्मंडा। कर कर रख तेरे सार से तुम गावन जो तुझ पावन। रत तेरे भगत रसाल होर के ते तुम गावन शिव चितनाम। नानक क्या विचारे सोई सोई सदा सच साहिब। साचा साची नाई है भी होसी जाए न जासी। रचना जिन रचाई रंगी रंगी बाती कर कर जिनसी। माया जिन उपाई कर कर दे कीता अपना।
ਜੋ ਤਿਸ ਦੀ ਵਡਿਆਈ, ਜੋ ਤਿਸ ਆਵੇ ਸੋਈ ਕਰਸੀ। ਫਿਰ ਹੁਕਮ ਨ ਕਰਨਾ ਜਾਏ, ਸੋ ਪਾਤਸ਼ਾਹ ਸ਼ਾਹ ਪਦ ਸਾਹਿਬ। ਨਾਨਕ ਰਹਿਣ ਰਜਾਈ ਰਜਾਈ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਈ, ਕਿ ਵੱਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ। ਕੋਈ ਨਾ ਜਾਣੈ ਤੇਰਾ ਕੀਤਾ ਕੇ ਵਡ ਚੀਰਾ। ਰਹਾਓ ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ। ਤੁਧ ਬਿਨ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਮ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੁਖੈ ਖਾਏ ਚੱਲੀਐ ਦੁਖ। ਸੋ ਕਿਉ ਵਿਸਰੈ ਮੇਰੀ ਮਾਇ, ਸਾਚਾ ਸਾਹਿਬ ਸਾਚੈ ਨਾਮ। ਰਹਾਉ ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੇ ਸੋਗ, ਦਿੰਦਾ ਰਹਿ ਨਾ ਚੁਕੈ ਭੋਗ। ਗੁਣ ਇਹੋ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋ ਹੋਏ। ਜੇ ਵਡਿਆਪ ਤੇ ਵਡ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ। ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਵੇਂ ਬਾਜ ਸਨਾਤ। ਰਾਗ ਗੁਜਰੀ ਮਹਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨੋ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਕਰ ਦਇਆ ਨਾਮ ਪਰਗਾਸ। ਮੇਰੇ ਮੀਤ ਗੁਰਦੇਵ, ਮੋਕੋ ਰਾਮ ਨਾਮ ਪਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਮਿਲ ਸੰਗਤ ਗੁਣ ਪਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧਨ ਧਨ ਸਤ ਸੰਗਤ, ਜਿਤ ਹਰ ਰਸ ਪਾਇਆ। ਮਿਲ ਜਨ ਨਾਨਕ ਨਾਮ ਪਰਗਾਸ।
ਰਾਗ ਗੂਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤ ਮੈਂ ਉਦਮ, ਜਾਂ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ ਕੇ ਆਗੇ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾਓ। ਜਨਨ ਪਿਤਾ ਲੋਕ ਸੁਤ ਬਨਤਾ, ਕੋਏ ਨਾ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਭਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊਡੇ ਊਡੇ ਆਵੈ ਸੈ ਕੋਸਾਂ, ਤਿਸ ਪਾਛੈ ਬਚਰੇ ਛਰਿਆ। ਤਿਨ ਕਵਣ ਖਿਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾ ਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇਕ ਓੰਕਾਰ, ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਹਰ ਅਗਮ ਅਗਮ ਅਪਾਰਾ, ਸਭ ਧਿਆਵੈ ਸਭ ਧਿਆਵੈ ਤੁਧ ਜੀ। ਹਰ ਸੱਚੇ ਸਿਰਜਨਹਾਰਾ, ਸਭ ਜੀ ਤੁਮਹਾਰੇ ਜੀ। ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਨ ਹਾਰਾ। ਹਰਿ ਆਪੇ ਠਾਕੁਰ, ਹਰਿ ਆਪੇ ਸੇਵਕ ਜੀ। ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ, ਸਰਬ ਨਿਰੰਤਰ ਜੀ। ਹਰ ਏਕੋ ਪੁਰਖ ਸਮਾਣਾ, ਇਕ ਦਾਤੇ ਇਕ ਭਿਖਾਰੀ ਜੀ। ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ। ਹੋਂ ਤੁਧ ਬਿਨ ਅਵਰ ਨਾ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ। ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵੈ ਤੁਧ ਜੀ, ਜਨ ਨਾਨਕ ਤਿਨ ਕੁਰਬਾਨਾ। ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮੈਂ ਸੁਖ ਵਾਸੀ। ਸੇ ਮੁਕਤ ਭਏ ਜਿਨ ਹਰ ਧਿਆਇਆ ਜੀ। ਤਿਨ ਟੂਟੇ ਜਮ ਕੀ ਫਾਸੀ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ। ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰ ਜੀ। ਤੇ ਹਰ ਹਰ ਰੂਪ ਸਮਾਸੀ। ਸੇ ਧਨ ਜਿਨ ਹਰ ਧਿਆਇਆ ਜੀ। ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ। ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਸਲਾਹਣ ਤੁਧ ਜੀ। ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਕਰੈ ਹਰ ਪੂਜਾ ਜੀ। ਤਪ ਤਾਪੈ ਜਪੈ ਬੇਅੰਤਾ। ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸਾਸਤ ਜੀ। ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਭਲੇ ਜਨ ਨਾਨਕ ਜੀ। ਜੋ ਭਾਵੈ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ। ਤੁਧ ਜੇ ਵੱਡੇ ਅਵਰ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ। ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ। ਤੂੰ ਆਪੇ ਕਰੈ ਸੋ ਹੋਈ। ਤੁਧ ਆਪੇ ਸ੍ਰਿਸ਼ਟ ਸਭ ਪਾਈ ਜੀ। ਤੁਧ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ। ਜੋ ਸਭ ਸਹਿ ਕਾ ਜਾਣੋਈ। ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮਹਿੰਡਾ ਸਾਈਂ।
जो तो पावै सोई थीसी, जो तू दे सोई हों पाई रहाओ। सब तेरी तू सबनी ध्याया, जिसनो कृपा करें तिन नाम रतन पाया। गुरमुख लाधा मन मुख गवाया, तुद आप विछोड़िया आप मिलाया। तू दरियाओ सब तुझ ही माहे, तुझ बिन दूजा कोई नाहे। जी जंत सब तेरा खेल, विजोग मिल विछुड़िया संजोगी मेल। जिसनो तू जाना है सोई जन जाने, हर गुण सद ही आख वखाण। जिन हर सेविया तिन सुख पाया, सहजे ही हर नाम समाया। तू आपे करता तेरा किया सब होए, तुद बिन दूजा अवर ना कोए। तू कर कर वेखै जानै सोए, जन नानक गुरमुख प्रगट होए। आसा महला पहला। तित सरवरड़ै पहले निवासा, पानी पावक तिन है किया। पंख जो मोह पग नहीं चालै, हम देखा तैं डूबियले। मन एक न चेत समूढ़ मना, हर बिसरत तेरे गुण गलिया रहाओ। ना हो जति सती नहीं पढ़िया, मूर्ख मुगदा जन्म पया। प्रणवत नानक तिन की सरना, जिन तो नहीं विसरिया। आसा महला पंजवा। पई प्रापत मानुख दे हुरिया, गोबिंद मिलन की ए तेरी बरिया। अवर काज तिरक तै ना काम, मिल साध संगत भज केवल नाम। सरंजाम लाग भव जल तरन कै, जन्म बिरथा जात रंग माया कै रहाओ। जप तप संजम धर्म न कमाया, सेवा साधना जानिया हर राया। कहो नानक हम नीच कर्मा, शरण परे की राखो शर्मा। जप तप संजम धर्म न कमाया, सेवा साधना जानिया हर राया। कहो नानक हम नीच कर्मा, शरण परे की राखो शर्मा। एक ओंकार श्री वाहिगुरु जी की फतेह। पातशाही दसवीं कव्यो बाच, बेनती चौपई। हमरे करो हाथ दे रक्षा, पूरन होए चित्त की इच्छा। तब चरणन मन रहे हमारा, अपना जान करो प्रतपारा। हमरे दुष्ट सबे तुम कावो, आप हाथ दे मोह बचावो। सुखी बसै मोरो परिवारा, सेवक सिख सबे करतारा। मोर अच्छा निज कर दे करिए, सब बैरन को आज संघरिए। पूरन हुई हमारी आशा, तोर भजन की रह प्यासा। तुम्हें छाड़ कोई अवर ना त्याऊं, जो बर चाहो सो तुम ते पाऊं। सेवक सिख हमारे तारिय, चुन चुन सत्र हमारे मारिय। आप हाथ दे मुझे उबरिय, मरण काल का त्रास निवरिय। हुजो सदा हमारे पछा, श्री अस्तुज जो करो रक्षा। राख लिहो मोह राखण हारे, साहिब संत सहाय प्यारे। दीन बंद दुष्टन के हंता, तुम हो पुरी चतुर्दश कंता। काल पाए ब्रह्मा बपतरा, काल पाए शिव जो अवतरा।
काल पाए कर विष्णु प्रकाशा, सकल काल का किया तमाशा। जवन काल जोगी शिव कियो, वेद राज ब्रह्मा जो थियो। जवन काल सब लोक सवारा, नमस्कार है ताहे हमारा। जवन काल सब जगत बनायो, देव दैत जछन उपजायो। आदि अंते कै अवतारा, सोई गुरु समझियो हमारा। नमस्कार तिस ही को हमारी, सकल प्रजा जिने आप सवारी। शिव कण को शिव गुण सुख दियो, सत्रन को पलमों बद कियो। कट कट के अंतर की जानत, भले बुरे की पीर पछानत। चीटी ते कुंचर अस्थूला, सब पर कृपा दृष्ट कर फूला। संतन दुख पाए ते दुखी, सुख पाए साधन के सुखी। एक एक की पीर पछानै, घट घट के पट पट की जानै। जब उद करख करा करतारा, प्रजा धरत तब देह अपारा। जब आकर्ख करत हो कबहूँ, तुम मैं मिलत दे धर सब हूँ। जेते बदन सृष्ट सब तारै, आप अपनी बूझ उचारै। तुम सभी तेरत निरालम, जानत वेद भेद अरयालम। निरंकार निर्विकार निर्लंब, आद अनिल अनाद असंभ। तांका मूढ़ उचारत भेदा, जांको पीव न पावत वेदा। तांको कर पाहन अनुमानत, महामूढ़ कछ भेद न जानत। महादेव को कहत सदा शिव, निरंकार का चीनत न भेव। आप अपनी बुद्ध है जेती, बरनत भिन्न भिन्न तोहे तेती। तुमरा लखा न जाए पसारा, केह विद सजा प्रथम संसारा। एक रूप अनूप स्वरूपा, रंक भयो राव कही भूपा। अंडज जेरज से तज कीनी, उत्पुज खान बहुर रच दीनी। कहूँ फूल राजा हुए बैठा, कहूँ सिमट भयो शंकर कैठा। सगरी सृष्ट दिखाए अचंभव, आद जुगाद स्वरूप स्वयंभव। अब रक्षा मेरी तुम करो, सिख उबार असिख संगरो। दुष्ट जिते उठवते उत्पाता, सकल मलेश करो रण घाता। जे अस्तुज तव शरणी परे, तिनके दुष्ट दुखत हवै मरे। पुरख जवन पग परे तिहारे, तिनके तुम संकट सब टारे। जो कल को एक बार त्याए हैं, तांके काल निकट न आए हैं। रक्षा हुई ताए सब काला, दुष्ट अरिष्ट टरे तत्काला। कृपा दृष्ट तन जाहे ने हर हो, तांके ताप तनक मोहर हो। रिद्ध सिद्ध कर्म सब होई, दुष्ट शाह स्वै सके ना कोई। एक बार जिन तुम्हें संभारा, काल फांसते ताहे उबारा। जिन नर नाम तिहारो कहा, दर्द दुष्ट दुख ते रहा। खड़ग के तुम्हें शरण तिहारी, आप हाथ दे लेहु उबारी। सर्ब ठौर मोह सहाई, दुष्ट दुख ते लेहु बचाई। खड़ग कीत मैं शरण तिहारी, आप हाथ दे लेहु बारी। सर्ब ठौर मोह सहाई,
दुष्ट दोख ते लेहो बचाई। सवैया पाएंगे ही जब ते तुमरे, तब ते को आँख तरे नहीं आन्यो। राम रहीम पुराण कुरान, अनेक कहें मत एक न मान्यो। सिमरत शास्त्र वेद सबै, बहु भेद कहें हम एक न जान्यो। श्रेयस पान कृपा तुमरी कर, मैं न कहयो सब तो है बखान्यो। दोहरा सगल द्वार को छाड़ के, गए हो तुहारो द्वार। बाहें गही की लाज अस, गोबिंद दास तुहार। सगल द्वार को छाड़ के, गए हो तुहारो द्वार। बाहें गही की लाज अस, गोबिंद दास तुहार। राम कली महला तीजा, आनंद एक ओंकार सतगुर प्रसाद। आनंद भया मेरी माए, सतगुरु मैं पाया। सतगुर तम पाया सहज सेती, मन वजियां वधाइयां। राग रतन परवार परियां, शब्द गावणे आईयां। शब्दो तां गावो हरि केरा, मन जिनी वसाया। कह नानक आनंद होआ, सतगुरु मैं पाया। ए मन मेरेया तू सदा रहो हर नाले। हर नाल रहो तू मन मेरे, दुख सब विसारना। अंगीकार ओ करे तेरा, कारज सब सवारना। सबना गल्लां समरथ सुआमी, सो क्यों मनो विसारे। कह नानक मन मेरे, सदा रहो हर नाले। साचे साहिबा क्या नाही घर तेरे, घर तां तेरे सब किछ है। जिस देह सो पावे, सदा सिफत सलाह तेरी। नाम मन वसावे, नाम जिनकै मन वसया। वाजे शब्द कनेरे, कह नानक सच्चे साहिब क्या नाही कर तेरे। साचा नाम मेरा आधारो, साच नाम आधार मेरा। जिन भुखां सब गवाइयां, कर शांत सुख मन आए वसया। जिन इच्छा सब पूजाइयां, सदा कुर्बान किया गुरु विटों। जिस दियां ए वड्डियाइयां, कह नानक सुनो संतो। शब्द तरो प्यारो, साचा नाम मेरा आधारो। वाजे पंच शब्द तित घर सुभागै। कर सुभागै शब्द वाजे, कला जित कर धारिया। पंच दूत तुद वस कीते, काल कंटक मारिया। तुर कर्म पाया तुद जिनको, से नाम हर कै लागे। कह नानक तैं सुख होआ, तित कर अनहद वाजे। आनंद सुनो वड भागी हो, सगल मनोरथ पूरे। पार ब्रह्म प्रभ पाया, उतरे सगल विसूरे। दुख रोग संताप उतरे, सुनी सच्ची बाणी। संत साजन भय सरसे, पूरे गुर ते जानी। सुनते पुनीत कहते पवित, सतगुर रहया पर पूरे। बिनवंत नानक गुर चरण लागे, वाजे अनहद तूरे। मुंदावणी महला पंजवा, थाल विच तिन वस्तु पईओ। सत संतोख विचारो, अमृत नाम ठाकुर का पयो। जिसका सबसे आधारो, जे को खावे जे को पुंचै।
तिसका हुए उधारो। एहे वस्त तजी न जाई, नित नित रख उर धारो। तम संसार चरण लग तरियै, सब नानक ब्रह्म पसारो। श्लोक महला पंजवा। तेरा कीता जातो नाही, मैनो जोग कितो मैं निर्गुण आरे। को गुण नाही आपे तरस पयो, तरस पया मेहरामत होए। सतगुर सज्जन मिलिया, नानक नाम मिलै तां जीवा। तन मन थीवै हरिया, तरस पया मेहरामत होए। सतगुर सज्जन मिलिया, नानक नाम मिलै तां जीवा। तन मन थीवै हरिया। वाहिगुरु जी का खालसा, वाहिगुरु जी की फतेह। तू ठाकुर तुम पै अरदास, जियो पिंड सब तेरी। तुम मात पिता हम बारक तेरे, तुमरे कृपा में सुख कनेरे। कोई ना तुमरा अंत, ऊंचे ते ऊंचा भगवंत। सगल समगरी तुमरा सूत्रता, तुम ते होए सो आज्ञाकारी। तुमरी गत मित नानक दास सदा कुर्बानी। अरदास एक ओंकार वाहिगुरु जी की फतेह। श्री भगवती जी सहाय। वार श्री भगवती जी की पातशाही 10वीं। प्रथम भगवती सिमर कै गुरु नानक लई त्याय। फिर अंगद गुर ते अमरदास, रामदास होई सहाय। अर्जन हर गोबिंद नो सिमरां, श्री हर राय श्री हर कृष्ण ध्याईऐ। जिस डिठै सब दुख जाए, ते बहादुर सिमरिਐ हर नौ निध्यावै ताय। सब थाई होए सहाय। 10वां पातशाह साहब श्री गुरु गोबिंद सिंह साहब महाराज, सब थाई होए सहाय। 10 पातशाहियां दी जोत श्री गुरु ग्रंथ साहब जी दे पाठ दीदार दा ध्यान धर के बोलो जी। ਪੰਜਾਂ ਪਿਆਰਿਆਂ ਚੋਂ ਸਾਹਿਬਜ਼ਾਦਿਆਂ 40 ਮੁਕਤਿਆਂ ਹਠੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਖ ਚਲਾਈ ਤੇਗ ਵਾਹੀ ਦੇਖ ਕੇ ਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੈ ਸੀਸ ਦਿੱਤੇ, ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ। ਚਰਖੀਆਂ ਤੇ ਚੜ੍ਹੇ ਆਰਿਆਂ ਨਾਲ ਚਰਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰਸਿਆ ਰਿਆਏ। ਦੇਖ ਦੇਖ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮਤ ਉੱਚੀ, ਮਤ ਪਤ ਕਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਤੇ ਸਦਾ ਸਹਾਈ ਦਾ ਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵੀ ਛੋੜਿਆ ਗਿਆ ਹੈ। ਖੁੱਲੇ ਦਰਸ਼ਨ ਦੀਦਾਰੇ ਤੇ ਸੇਵਾ ਸੰਭਾਲਦਾ ਦਾਨ। ਖਾਲਸਾ ਜੀ ਨੂੰ ਬਖਸ਼ੋ ਨਿਮਾਣਿਆਂ ਦੇ ਮਾਣ, ਨੇ ਤਾਣਿਆਂ ਦੇ ਤਾਣ। ਪ੍ਰਗਟ ਭਏ ਗੁਰ ਤੇਗ ਬਹਾਦਰ। ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸ੍ਰਿਸ਼ਟੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ। ਪ੍ਰਗਟ ਗੁਰਾਂ ਕੀ ਦੇ ਸ਼ਬਦ ਗੁਰੂ। ਜਾਗਤ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਸਤਿਗੁਰੂ ਜੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਲੀ ਫਤਿਹ ਦਿਵਸ ਲਾਲ ਕਿਲੇ ਦੇ ਮੈਦਾਨ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਦੇ ਪਾਵਨ ਹਜ਼ੂਰੀ ਅੰਦਰ ਮਨਾਇਆ ਜਾ ਰਿਹਾ ਹੈ। ਭੈ ਕਾਹੂ ਕੋ ਦੇਤ ਨੈ, ਨਹਿ ਭੈ ਮਾਨ ਤੇ ਆਨ ਦੇ ਮਹਾਵਾਕਾ ਅਨੁਸਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਖਾਲਸਾ ਫੌਜ ਜਦੋਂ ਦਿੱਲੀ ਤੇ ਚੜ੍ਹ ਕੇ ਆਈ, ਇਸ ਦਿੱਲੀ ਨੂੰ ਫਤਿਹ ਕੀਤਾ। ਉਸ ਦਿਨ ਨੂੰ ਮਨਾਉਂਦਿਆਂ ਹੋਇਆਂ ਜਥੇਬੰਦੀਆਂ ਸਮੂਹ ਦਿੱਲੀ ਦੀਆਂ ਸੰਗਤਾਂ ਪਾਤਸ਼ਾਹ ਇਸ ਅਸਥਾਨ ਤੇ ਦੀਵਾਨ ਸਜਾਇਆ ਗਿਆ। ਸੱਜਿਆਂ ਦੀਵਾਨਾਂ ਵਿੱਚ ਸੋਦਰ ਰਹਿ ਰਾਸ ਸਾਹਿਬ ਜੀ ਦੇ ਪਾਠ ਦੀ ਅਰਦਾਸ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ। ਸਿੱਖ ਪੜ੍ਹਦੇ ਸੁਣਦੇ ਲਾਹੇਵੰਦ ਹੋਵਣ। ਸਮੂਹ ਸੰਗਤਾਂ ਸੇਵਕਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਰਦਾਸ। ਸਤਿਗੁਰੂ ਜੀ ਅੱਗੇ ਦੀਵਾਨ ਸਜਾਉਣ ਦੀ ਆਗਿਆ ਬਖਸ਼ਿਸ਼ ਕਰੋ। ਪਾਤਸ਼ਾਹ ਸੱਜਿਆਂ ਦੀਵਾਨਾਂ ਵਿੱਚ ਖਾਲਸਾ ਪੰਥ ਦੀ ਆਪ ਪੈਜ ਇੱਜ਼ਤ ਰੱਖਣੀ। ਖਾਲਸਾ ਅਕਾਲ ਪੁਰਖ ਕੀ ਫੌਜ। ਸਤਿਗੁਰੂ ਜੀ ਖਾਲਸਾ ਅਕਾਲ ਪੁਰਖ ਦੀ ਫੌਜ ਨੇ। ਪਾਤਸ਼ਾਹ 30,000 ਫੌਜਾਂ ਦੇ ਨਾਲ 5 ਜਰਨੈਲ ਜਥੇਦਾਰ ਬਾਬਾ ਬਘੇਲ ਸਿੰਘ ਜੀ ਦੀ ਅਗਵਾਈ ਅੰਦਰ ਸਤਿਗੁਰੂ ਜੀ ਫੌਜਾਂ ਨੇ ਜਦੋਂ ਆ ਕੇ ਇਸ ਦਿੱਲੀ ਨੂੰ ਫਤਿਹ ਕੀਤਾ, ਉਸ ਫਤਿਹ ਦਿਵਸ ਦੀ ਖੁਸ਼ੀ ਨੂੰ ਸਮੂਹ ਸੰਗਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਦੇ ਪਾਵਨ ਹਜ਼ੂਰੀ ਅੰਦਰ ਆਪਣੀਆਂ ਖੁਸ਼ੀਆਂ ਦਾ ਇਜ਼ਹਾਰ ਕਰ ਰਹੀਆਂ ਹਨ। ਸਤਿਗੁਰੂ ਜੀ ਦਿੱਲੀ ਕਮੇਟੀ ਵੱਲੋਂ ਆਪ ਦੇ ਖਜ਼ਾਨਿਆਂ ਚੋਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਦਰ ਪ੍ਰਵਾਨ। ਪ੍ਰਵਾਣਿਆ ਪ੍ਰਸ਼ਾਦ ਸਮੂਹ ਸੰਗਤਾਂ ਵਿੱਚ ਵਰਤਾਉਣ ਦੀ ਦਿਓ ਆਗਿਆ। ਪਾਵਨ ਹੁਕਮ ਬਖਸ਼ਿਸ਼ ਕਰੋ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਖਾਓ। ਖੇਤ ਜੋ ਮਾਂਡਿਓ ਸੂਰਮਾ ਅਬ ਜੂਜਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤਾ। ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾੜੈ ਖੇਤ। ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਨੀ। ਸਤਿਗੁਰੂ ਜੀ ਜੋ ਵੈਰੀ ਅਣਖ ਨੂੰ ਵੰਗਾਰੇ, ਜੋ ਅੜੇ ਸੋ ਝੜੇ,
ਜੋ ਸ਼ਰਨ ਪਰੇ ਸੋ ਤਰੇ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੇ, ਤਬੈ ਚਲਾਇਓ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲਬੋ ਚਾਹੈ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਫਿਕਰ ਫੋਰ ਦਲੀਸ ਸਿਰ। ਪ੍ਰਭ ਪੁਰ ਕੀਆ ਪਿਆਨ, ਤੇਕ ਬਹਾਦਰ ਸੀ ਕਿਰਿਆ। ਕਰੀ ਨ ਕਿਨਹੂ ਤੇਕ ਬਹਾਦਰ ਕੇ ਚਲਤ, ਭਇਓ ਜਗਤ ਕੋ। ਹੈ ਸਭ ਜਗ ਭਇਓ। ਜੈ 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 ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਧਨ ਜੀਓ ਤੇ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਦ ਵਿਚਾਰੇ। ਦੇਹ ਅਨਿਤ ਨ ਨਿਤ ਰਹੇ, ਜਸ ਨਾਵ ਚੜੇ ਭਵ ਸਾਗਰ ਤਾਰੇ। ਧੀਰਜ ਧਾਮ ਬਨਾਏ ਇਹ ਤਨ, ਬੁੱਧ ਸਿਉ ਦੀਪਕ ਜਿਉ ਉਜਿਆਰੇ। ਗਿਆਨੇ ਕੀ ਬਡਨੀ ਮਨੋ ਹਾਥ ਲੈ, ਕਾਤਰਤਾ ਕੁਤਵਾਰ ਬਹਾਰ। ਗਿਆਨੇ ਕੀ ਬਡਨੀ ਮਨੋ ਹਾਥ ਲੈ, ਕਾਤਰਤਾ ਕੁਤਵਾਰ ਬਹਾਰ। ਸੁਖ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੇ, ਜਨਮ ਮਰਨ ਦੁਖ ਜਾਇ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੁ ਨਾਹੀ।
ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੇ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਇਹ ਵੀ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਥੋੜਾ ਵੋਕਲ ਪਹਿਲੇ बढ़ा लो। ਵਾਹਿਗੁਰੂ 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 बेटे इधर बोलो पहले, इधर एक तरफ से करो, 12 नंबर कराओ, ऊंचा कराओ पहले वोकल करो। वाहिगुरु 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 ਵਾਹਿਗੁਰੂ वाहिगुरु ਵਾਹਿਗੁਰੂ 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 ਵਾਹਿਗੁਰੂ। तबला करो, ये करो, तबला करो। चेक नंबर 8 नंबर 6 नंबर बढ़ाओ, थोड़ी आवाज अप करो। ਵਾਹਿਗੁਰੂ आवाज बढ़ाओ।
ਸਤਨਾਮ ਹੈਲੋ ਤਨਾਸਰੀ ਮਹੱਲਾ ਪਹਿਲਾ ਆਰਤੇ ਏਕ ਓੰਕਾਰ ਸਤਿਗੁਰ ਪ੍ਰਸਾਦਿ। कैसी आरती होवे पवखंड ना तेरी आरती, कैसी आरती होवे पवखंड ना तेरी आरती। अनहता शब्द वजंत पेरी, कैसी आरती होवे पवखंड ना तेरी आरती। गगन में थाल रब चांदनी पाक बने, गगन में थाल रब चंद दे पाक बने। तारका मंडल जन को मोते, धूप माले आड़ लो पवन चावरो करे। सगल बाण आए फुलंत जोते, कैसे आरती होवे पवखंड ना तेरी आरती। कैसे आरती होवे पवखंड ना तेरी आरती। कैसी आरती होवे पवखंड ना तेरी आरती। कैसी आरती होवे पवखंड ना तेरी आरती। सहस तव नैन नैन है तोए को, सहस मूरत नैना एक तोए। सहस पद विमल नाथ एक पद गंध बेन, सहस तव गंध चलत मोए। सब में जोत जोत है सोए चिते चानन, सब में चानन हो। गुरसाके जोत प्रगट होए, जो देश पावे तो आरती होए। हर चरण कमल मकरंत लोभित मनो, अंधे नो मोहे आई प्यासा। कृपा जल दे नानक सारंग होए जाते तेरे नाम वासा। होए जाते तेरे नाम वासा। नाम तेरो हर
नाम तेरो आरती मजन मुरारे हर के नाम बिन छूटे सगल पसारे नाम तेरो आसनो नाम तेरो उरसा नाम तेरो केसरो चिटकारे नाम तेरो अम्बुला नाम तेरो चंदनो दस जपे नाम ले तुझे को चारे नाम तेरो दीवा नाम तेरो बाती नाम तेरे तेल ले माए पसार नाम तेरे की जोत लगाए भयो जयार पवन सगलारे नाम तेरो धागा नाम फूल माला मारे 18 स्वामी सगल चुराए तेरो किया तुझे क्या अरे पो नाम तेरा तुम्हें चवर दुलारे 10 8 60 चारे खानी तेवर तन सगल संसार कहरवे दास नाम तेरो आरती सतनाम है हर भोग तुहारे सतनाम है हर भोग तुहारे तूप दे भगत साजे आरते तूप दे भगत साजे आरती मारण जाऊं स्वामी कमलापति मंगला हर मंगला नित मंगल राजा राम राय उत्तम दिहरा निर्मल बाती तुई निरंजन स्वामी कमलापति राम भगत रामानंद जाने पूरण परमानंद बखान मदन मूरत पैतारे गोविंद सैन पाणे पज परमानंद सैन पाणे पज परमानंद सैन पाणे पज परमानंद सुन संध्या तेरी देव देवा कर अद्भुत आद समाए सिद्ध समाध अंत नहीं पाया लाग रहे सरनाए ले हो आरती को पूरे निरंजन सतगुर पूजो भाए ठाडा ब्रह्मा निगम विचारे फलक न लगे जाए तत तेल नाम की आबादी दीपक दे उठियारा जोत लाए जगदीश जगाया बुझे भोजन हारा पंचे शब्द अनाहत वाजे संगे सारंग पाणी कबीर दास तेरी आरती के ने नमकार निर्वाणी नमकार निर्वाणी नमकार निर्वाणी गोपाल तेरा आरता गोपाल तेरा आरता जो जन तुमरे भगत करम थे तिनके काज सवारता दाल सीधा मांगो की हमरा खुशी करे नित जियो पनिया छाजन का अनाज मंगो सतसी का गो पैस मंगो लावेनी एक ताजन तुरी चंगेरी वाहे गुरु कर की हन चंगी जन तन्ना ले मैं मंगी जन तन्ना ले मैं मंगी जन तन्ना ले मैं मंगी सोया
न जाने सिरियास पान कृपा तुमरी पर मैं ना कहो अब तो है बखाने हो मैं ना कहो अब तो है बखाने हो दोयरा सगले द्वारे को छाट के सगले द्वारे को छाट के गयो तुम्हारो द्वार भाई गए के लाज आस गोविंद दास तुहार ऐसे चंद पर ताप दे देवन बड़ो परताप देवन बड़ो परताप तीन लोक जय जय करे हरे नाम सत जाप हरे नाम सत जाप हरे नाम सत जाप चतर चक्रवर्ती चतर चक्र भुगते चतर चक्रवर्ती चतर चक्र भुगते स्वयं शुभंगम सर्वदा सर्व जुगते दुकालम पनासी दुकालम पनासी दयालम स्वरूपे सदा अंग संग अपंग बोते सदा अंग संगे अपंग बोते ਵਾਹਿਗੁਰੂ ਵਾਹਿਗੁਰੂ साउंड थोड़ा पीछे इंस्ट्रूमेंट के उनका थोड़ा साउंड बढ़ाइए और हमें फीडबैक दे दीजिए सामने जो तीनों स्पीकर हैं इसके। ਵਾਹਿਗੁਰੂ ਵਾਹਿਗੁਰੂ गुरु रूह साध संगत जीओ, दिल्ली निवासियों वास्ते या संसार च जिथे जिथे दे गुरु का सिख बैठा है, दिल्ली फतेह दिवस दे विच लाल किले इस धरती लाल किले की इस धरती तो दिल्ली तो बहुत ही चढ़ती कला का यह समागम दिल्ली सिख गुरुद्वारा प्रबंध कमेटी वालों किया जा रहा है। और जिस तरह की मैं देख रहा कि दूर तक जितों तक संगतां वल नज़र जा रही है, जिस तरह आप जिता इतने वड्डे पद्धर ते संगतां दर्शन करने वास्ते उमड़ पईयां ने, यूं जापदा पिया है कि जिद्दां कोई संगतां दा हड़ आ गया है। मुबारक है बड़ा प्यार, सतगुर के प्रति सत्कार प्यार। और अज का जिहड़ा विशेष दिवस है, बड़ा सारा इहदा सिख इतिहास में बड़ा वड्डा इहदा कारज है। आप जी के सामने आप अज वीर रस की बाणी विचों शुरुआत करन जा रहे हाँ। मर्यादित कीर्तन तो बाद ते जिहड़ी शब्दां की चोण की आपां दसम की बाणी चों की है, ते यह बाणी वो है श्लोक जां छंत समझो कि जिहड़ा एक योद्धा जिहड़ा है, योद्धा
ਜਦੋਂ ਉਹ ਯੁੱਧ ਦੇ ਮੈਦਾਨ ਵਾਸਤੇ ਤਿਆਰੀ ਕਰਦਾ ਹੈ ਤੇ ਉਹਦੇ ਮਨ ਦੀ ਅਵਸਥਾ, ਤੇ ਜਦੋਂ ਉਹ ਪੂਰਾ ਤਿਆਰ ਬਰਤਿਆਰ ਹੋ ਕੇ ਬਾਣੇ ਵਿੱਚ ਆ ਜਾਂਦਾ ਹੈ ਤੇ ਸ਼ਸਤਰਧਾਰੀ ਬਣ ਜਾਂਦਾ ਹੈ, ਉਸ ਵਕਤ ਜਿਹੜੇ ਉਹ ਮਨ ਦੀ ਅਵਸਥਾ ਹੈ ਨਾ, ਤੇ ਚੜ੍ਹਦੀ ਕਲਾ ਦਾ ਜਿਹੜਾ ਖਾਕਾ ਹੈ, ਇਹਨਾਂ ਸਾਰੀ ਬਾਣੀ ਦੇ ਵਿੱਚ ਖਿੱਚਿਆ ਗਿਆ ਹੈ। ਸਤਿਗੁਰੂ ਦੇ ਬਖਸ਼ਿਸ਼ ਕੀਤੇ ਹੋਏ ਸ਼ਸਤਰ, ਵਾਹਿਗੁਰੂ ਇਹਨਾਂ ਨੂੰ ਵੀ ਨਤਮਸਤਕ ਹੋ ਕੇ ਆਪਾਂ ਅੱਗੇ ਵਧਣਾ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਕਰੀਬਨ ਸਾਰੇ ਹੀ ਮੈਂਬਰ ਸਾਹਿਬਾਨ, ਮੁਖੀ ਸੇਵਾਦਾਰ ਸਰਦਾਰ ਰਣਵੀਰ ਸਿੰਘ ਕਾਲਕਾ ਜੀ, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਲੋ ਜੀ, ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਰਦਾਰ ਕਰਮ ਸਰ ਜੀ, ਜਸਪ੍ਰੀਤ ਜੀ ਕਰਮ ਸਰ ਜੀ, ਸਾਰਿਆਂ ਤੇ ਸਾਰੇ ਮੈਂਬਰ ਸਾਹਿਬਾਨਾਂ ਦਾ ਉਦਮ ਉਪਰਾਲਾ, ਦਿੱਲੀ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜਾਲੋ ਜਲਾਲ ਵਾਲਾ ਬਹੁਤ ਹੀ ਕਮਾਲ ਦਾ ਸਮਾਗਮ ਤੁਹਾਡੇ ਸਾਹਮਣੇ ਆ ਰਿਹਾ ਹਾਂ। ਮੈਂ ਸ਼ੁਕਰਗੁਜ਼ਾਰ ਹਾਂ ਕਿ ਕਮੇਟੀ ਨੇ ਇਸ ਲਾਇਕ ਸਮਝਿਆ ਕਿ ਅਸੀਂ ਗੁਰੂ ਦੇ ਚਰਨਾਂ 'ਚ ਹਾਜ਼ਰੀ ਭਰ ਰਹੇ ਹਾਂ। ਆਓ ਵੀਰ ਰਸ ਦੀ ਉਸ ਬਾਣੀ ਦੇ ਨਾਲ ਜੁੜੀਏ। ਕਿਉਂਕਿ ਅੱਜ ਦਾ ਜਿਹੜਾ ਸਮਾਗਮ ਹੈ, ਨਾ ਕੇਵਲ ਦਿੱਲੀ ਦੀਆਂ ਸੰਗਤਾਂ ਬਲਕਿ ਦੇਸ਼ਾਂ ਵਿਦੇਸ਼ਾਂ ਤੋਂ ਪੁੱਜਿਆ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ ਔਰ ਬਹੁਤ ਵੱਡੇ ਬੜੇ ਪੰਥ ਦੇ ਸਿਖਰ ਦੇ ਸੇਵਾਦਾਰ ਸਤਿਗੁਰੂ ਦੇ ਚਰਨਾਂ 'ਚ ਹਾਜ਼ਰੀਆਂ ਭਰ ਰਹੀਆਂ ਨੇ। ਦਿੱਲੀ ਦੀਆਂ ਤਕਰੀਬਨ ਬਹੁਤ ਸਾਰੀਆਂ ਸਿੰਘ ਸਭਾਵਾਂ, ਜਥੇਬੰਦੀਆਂ, ਇਸਤਰੀ ਸਤਸੰਗ ਜਥੇ, ਭੈਣਾਂ, ਧੀਆਂ, ਬੱਚੀਆਂ ਸਾਰੇ ਇੱਥੇ ਪੁੱਜੇ ਨੇ। ਆਓ ਉਸ ਵਾਤਾਵਰਣ ਵਿੱਚ ਆਪਣੇ ਮਨ ਨੂੰ ਲੈ ਚੱਲੀਏ। ਜਦੋਂ ਇੱਕ ਯੋਧਾ ਤਿਆਰ ਪ੍ਰਤਿਆਰ ਹੋ ਕੇ ਯੁੱਧ ਦੇ ਮੈਦਾਨ ਵਾਲੇ ਪਾਸੇ ਤੁਰਦਾ ਹੈ ਤੇ ਉਹਦੇ ਮਨ ਦੀ ਜਿਹੜੀ ਅਵਸਥਾ ਹੈ ਉਹ ਕਿੱਦਾਂ ਦੀ ਹੋਏਗੀ। ਤੇ ਇਹਦੇ ਵਾਸਤੇ ਜਿਹੜੀ ਸ਼ਬਦ ਦੀ ਚੋਣ ਹੈ, ਮੈਂ ਆਪ ਜੀ ਨੂੰ ਸਰਲ ਭਾਸ਼ਾ ਵਿੱਚ ਪਹਿਲੇ ਦੱਸਦਾ, ਕਿਉਂਕਿ ਸੰਗੀਤਬੱਧ ਹੋ ਕੇ ਕਈ ਵਾਰ ਕੁਝ ਅੱਖਰ ਸ਼ਾਇਦ ਸਮਝ ਵਿੱਚ ਨਾ ਆਉਣ, ਕਿਉਂਕਿ ਵੀਰ ਰਸ ਦੀ ਬਾਣੀ ਹੈ ਜਿਹੜੀ ਕਿ ਮਨੋਬਿਰਤੀ ਜਿਹੜੀ ਹੈ ਉੱਪਰ ਚੜ੍ਹਦੀ ਕਲਾ ਵਿੱਚ ਹੁੰਦੀ ਹੈ। ਤੇ ਸ਼ਬਦ ਦੀਆਂ ਪੰਕਤੀਆਂ ਨੇ, ਧਨੁਰਬਾਨ ਧਾਰੇ ਛਕੇ ਛੈਲ ਭਾਰੇ, ਧਨੁਰਬਾਨ ਧਾਰੇ ਛਕੇ ਛੈਲ ਭਾਰੇ, ਲਏ ਖਗ ਐਸੇ ਮਹਾਵੀਰ ਜੈਸੇ। ਇੱਕ ਯੋਧੇ ਦਾ ਜਿਹੜੇ ਮਨ ਦੀ ਅਵਸਥਾ ਹੈ, ਤਿਆਰ ਪ੍ਰਤਿਆਰ ਗੁਰੂ ਕਾ ਸਿੱਖ ਸਿੰਘ ਜਦੋਂ ਸੱਜ ਕੇ ਸ਼ਸਤਰਧਾਰੀ ਹੋ ਕੇ ਮੈਦਾਨ ਦੇ ਵਿੱਚ ਕਰਦਾ ਹੈ ਤੇ ਚੜ੍ਹਦਾ ਹੈ, ਤੇ ਉਹਦੇ ਮਨੋਬਲ ਫਿਰ ਕਹਿੰਦੇ ਨੇ ਜੁਰੇ ਜੰਗ ਜੋ ਰੰਗ ਕਰੇ ਜੁੱਧ ਕੋ ਰੰਗ। ਇਤਨਾ ਕੁਝ ਕਰਨ ਤੋਂ ਬਾਅਦ ਸਾਰਾ ਜਿਹੜਾ ਮਾਣ ਸਤਿਕਾਰ ਹੈ ਉਹ ਗੁਰੂ ਦੇ ਉੱਤੇ ਹੀ ਰੱਖਦਾ ਕਿ ਇਹ ਗੁਰੂ ਦੀ ਕਿਰਪਾ ਨਾਲ, ਕਿਰਪਾਲੰ ਦਿਆਲੰ ਸਦਾਇੰ ਕਿਰਪਾਲੰ ਦੀ ਕਿਰਪਾ ਦੇ ਨਾਲ, ਮਿਹਰ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਅੱਗੇ ਵਧਦਾ ਹੈ। ਸੋ ਆਓ ਪਿਆਰ ਦੇ ਨਾਲ ਆਪਾਂ ਇਸ ਸ਼ਬਦ ਦੇ ਨਾਲ ਜੁੜਦੇ ਹੋਏ ਇਹਦੇ ਵਿੱਚ ਜਿਹੜੇ ਗੁਰੂ ਸਾਹਿਬ ਦੇ ਕਾਲ ਵਿੱਚ ਜਿਹੜੇ ਸ਼ਸਤਰ ਇਸਤੇਮਾਲ ਕੀਤੇ ਜਾਂਦੇ ਸਨ ਉਹ ਵੀ ਆਪ ਜੇ ਸਰਵਣ ਕਰੋਗੇ ਤੇ ਵੱਡਾ ਤਬਲਾ, ਤੰਤੀ ਸਾਜ਼ਾਂ ਦਾ ਇਹਦੇ ਵਿੱਚ ਸੁਮੇਲ ਦੇਖਿਓ ਕਿ ਸਾਰਾ ਕੁਝ ਹੋ ਕੇ ਵੀ ਤਰਵੇ ਗੁਰਮਤਿ ਦਾ ਜਿਹੜਾ ਕੀਰਤਨ ਹੈ ਉਹਦੇ ਵਿੱਚ ਕਿਤਨਾ ਨਿਖਾਰ, ਕਿਤਨੀ ਬਖਸ਼ਿਸ਼ ਹੈ। ਆਓ ਗੁਰੂ ਚਰਨਾਂ ਵਿੱਚ ਜੁੜਦੇ ਹੋਏ ਆਪੇ ਅੱਗੇ ਵਧੀਏ। रिदम को थोड़ा ऊपर रखिए क्योंकि रिदम इसमें बहुत अच्छा चाहिए होता है। कहूँ छत्रधारी, कहूँ विद्या के विचारी, कहूँ मारत आहारी, कहूँ नार के नकेत हो। कहूँ छत्रधारी, कहूँ विद्या के विचारी, कहूँ मारत आहारी, कहूँ नार के नकेत हो। कहूँ देव पानी, कहूँ शारदा भवानी, कहूँ मंगला मेड़ानी, कहूँ श्याम, कहूँ सेत हो।
कहूँ धर्म तामी कहूँ सर्व ठोर कामी कहूँ जाति कहूँ कामी कहूँ देत कहूँ लेत हो कहूँ वेद रीत कहूँ ताचो प्रेत कहूँ त्रिगुण अतीत कहूँ सरगुण समेत हो कहूँ वेद रीत कहूँ ताचो विपरीत कहूँ त्रिगुण अतीत कहूँ समेत हो निर्जन रूपों के सुंदर स्वरूपों के भूपन के भूखों के दाता महादानो प्राण के बचैया दूर भूत के दवैया रो शोक के मिटैया की दो मानी महामान हो निर्जन रूप भूपन के भूखों के दाता महादानो प्राण के बचैया दूर भूत के दवैया रो शोक के मिटैया की दो मानी महामान हो विद्या के विचार हो के अभय अवतार हो के सिद्धता के सूरत हो के शोधता के शान जो बन के जाल हो के काल हो के छत्रन के सूल हो के मित्रन के प्राण हो के छत्रन के सूल हो के मित्रन के प्राण हो के शत्रन के सूल हो के मित्रन के प्राण हो नमो नाथ पूरे सदा सिद्ध दाता नमो नाथ पूरे सदा सिद्ध दाता अछेदी अछय आद अद्वय विदाता अछेदी अचय आद अद्वय विदाता न त्रस्तं न ध्रस्तं समस्तं स्वरूपे न त्रस्तं न ध्रस्तं समस्तं स्वरूपे नमस्तं नमस्तं तुभस्तं अभूते नमस्तं नमस्तं तुभस्तं अभूते नमस्तं नमस्तं तुभस्तं अभूते महावीर जैसे धनुर्बाण तारे छके छल पारे लय खग ऐसे महावीर जैसे धनुर्बाण तारे जंग जो रंग करे जोत को रंग पूरे जंग जो रंग करे जोत को रंग पूरे जंग जो रंग करे जोत को रंग कृपा ने दयालंग कृपा ने दयालंग
दयालं सदायं कृपालं कृपानिध दयालं सदायं कृपालं कृपानिध दयालं सदायं कृपालं कृपानिध दयालं सदायं कृपालं ज्ञानवान तारे छके चल पारे लहे खग ऐसे महादेव जैसे धनुर्वान तारे छके चल पारे लहे खग ऐसे महादेव जैसे धनुर्वान तारे। जोरे जंग जोरंग करे जोज गोरंग जोरे जंग जोरंग करे जोज गोरंग कृपा निध दयालं कृपा निध दयालं सदायं कृपालं कृपानिध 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 दयालं सदायं कृपालं धनुर्बाण तारे छके चल पारे लहे खग ऐसे महावीर जैसे धनुर्बाण तारे छके चल पारे लहे खग ऐसे महावीर जैसे धनुर्बाण तारे। हस कृपान खंडो खड़ग तुक तबर आरतीर तुक तबर आरतीर तुक तबर आरतीर हस कृपान खंडो खड़ग तुक तबर आरतीर तुक तबर आरतीर तुक तबर आरतीर सैफ सरोई सैती जय हमारे पीर सैफ सरोहि सैथे जय हमारे पीर जय हमारे पीर जय हमारे पीर तीर तू ही सहते तू ही तबर तरवार तीर तू ही सहते तू ही तबर तरवार नाम तेहारो जो जपै भय सिंध पव पार भय सिंध पव पार भय सिंध पव पार काल तू ही एक तीर काल तू ही कर तीर तू ही निशान जीत के तू ही निशान जीत के तू ही निशान जीत के आज तू ही जगवीर आज तू ही जगवीर आज तू ही जगवीर तीर तू ही सहते तू ही तबर दरबार नाम तेहारो जो जपै भय सिंध पव पार काल तू ही दे तू ही हर तीर तू ही निशान जीत की आज तू ही जगवीर महावीर जय
दरबान थारे महावीर जैसे धनुर्बाण तारे खंड पे हंडंग खंडल खंडन अतरन मंडंग परबंडन खंड पे हंडंग खंडल खंडन अतरन मंडंग परबंडन कुद खंडे अखंडंग तेज पकन जोता मंडन पार परबंग जोता मंडन पार परबंग जोता मंडन पार परबंग सुख थंते कर्णंग तिलमत हरणंग किलवे कर्णंग अचरण सुख थंते कर्णंग किलवे कर्णंग अचरण जय जय जयकारण शिष्टो पारण जय जय जयकारण शिष्टो पारण जय जय जयकारण शिष्टो पारण अमृत पारण जय ते गंग अमृत पारण जय ते गंग अमृत पारण जय ते गंग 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 जय ते सतगुर की कृपा अपार रहमत का सदका यह समागम जिहड़ा कि दिल्ली दी संगतां उड़ीकदियां ने पिछले समय करोना काल तो करके यह चीज़ अगे नहीं सी वध सकी। मैं दफ्तर विच बैठा सी ते एक दिन गल चल रही सी ते सरदार रमीत सिंह कालका जी ने दस्सिया कि कहंदे भाई साहब इस समागम की प्रेरणा सतगुरु ने दित्ती सी ते जदों मैं कमेटी विच रखिया ते आरंभ कीता सी। वाकई ही ऐसे समागमां दी अज सिख समाज नूं चढ़दी कला वास्ते लोड़ है। तो सारिआं नूं आई संगत नूं मुबारक, चढ़दी कला सतगुरु बख्शिश करे, मेहर करे। सो इतनियां आजियां प्रवान करो, फतेह दी दात बख्शिश करो, फतेह गुरु दी चढ़दी कला दा बोलबाला। वाहेगुरु जी का खालसा, वाहेगुरु जी की फतेह। चौंकियां चल रहे, बुंगे झल्ला चल रहे, लाखों अहलाद रहे, आवते प्रसाद रहे, संगते आबाद रहे, लागते दीवान रहे, गावते सुजान रहे, झूलते निशान रहे साचे पातशाह के। कविराज निहाल सिंह जी लिखते ने, सो सतगुरां दी हजूरी विच सज बैठे पवित्र आत्मा माई भाई, आओ सतगुरां दी बख्शी होई फतेह दोहराइए, सतगुरां नूं सीस झुकाइए। सारे गज के आखो जी वाहिगुरु जी का खालसा, वाहिगुरु जी की फतेह। साध संगत जीओ, आपां मना रहे हैं दिल्ली फतेह दिवस। ये इतिहासक दिवस जिसने दिल्ली नूं फतेह कीता सी, इस लाल किले नूं फतेह कीता सी। उन्हां सूरबीरां दी, सूरमियां दी गाथा दा अज आपां वर्णन करन, विचार करन लगे हां।
ਤੇ ਜੇ ਤੁਸੀਂ ਇੰਨੀ ਭਾਰੀ ਗਿਣਤੀ ਦੇ ਵਿੱਚ ਇੱਥੇ ਬੈਠੇ ਹੋ ਤੇ ਫਤਿਹ ਦੀ ਆਵਾਜ਼ ਨਹੀਂ ਆਈ ਤੇ ਕੋਈ ਫਾਇਦਾ ਨਹੀਂ। ਜੇ ਇਸ ਲਾਲ ਕਿਲੇ ਦੀਆਂ ਕੰਧਾਂ ਨਹੀਂ ਕੰਬ ਗਈਆਂ ਤੁਹਾਡੀ ਫਤਿਹ ਦੇ ਨਾਲ, ਤੇ ਗੁਰੂ ਸਾਹਿਬ ਕਹਿਣਗੇ ਹਲੇ ਉਸ ਵੇਲੇ ਤੇ ਫਿਰ ਦਿੱਲੀ ਫਤਿਹ ਕਰ ਲਈ ਸੀ, ਅੱਜ ਸਾਡੇ ਸਿੱਖ ਬੜੇ ਮੈਨੂੰ ਲੱਗਦਾ ਹੈ ਢਿੱਲੇ ਨੇ। ਸੋ ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਹਜ਼ੂਰੀ ਵਿੱਚ ਆਈਆਂ ਸੰਗਤਾਂ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ, ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ, ਜੀਓ ਆਇਆਂ ਆਖਦੇ ਹਾਂ। ਇਸ ਦਰਬਾਰ ਦੇ ਵਿੱਚ ਬਹੁਤ ਮਹਾਂਪੁਰਖ ਵੀ ਪਹੁੰਚੇ ਨੇ, ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚ ਰਹੀਆਂ ਨੇ ਇਸ ਦਰਬਾਰ ਨੂੰ ਹੋਰ ਚਾਰ ਚੰਨ ਲਾਉਣ ਦੇ ਵਾਸਤੇ। ਸੋ ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਜਿੰਨੀਆਂ ਵੀ ਦੂਰ ਦੂਰ ਬਾਹਰ ਬੈਠੀਆਂ ਨੇ ਇਸ ਦਰਬਾਰ ਦੇ ਵਿੱਚ, ਜਿੱਥੇ ਇੱਥੇ ਜਗ੍ਹਾ ਮਿਲਦੀ ਹੈ ਜਲਦ ਤੋਂ ਜਲਦ ਬੈਠਦੇ ਜਾਓ, ਤਾਂ ਕਿ ਆਪਾਂ ਅੱਜ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਦੇ ਨਾਲ ਜੁੜੀਏ ਤੇ ਪ੍ਰਭੂ ਪਰਮਾਤਮਾ ਦੀ ਬੰਦਗੀ ਦੇ ਨਾਲ ਜੁੜੀਏ। ਹੁਣੇ ਆਪ ਸਭ ਸਾਰੇ ਹੀ ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਕੀਰਤਨੀਏ ਭਾਈ ਮਨੋਹਰ ਸਿੰਘ ਜੀ ਪਾਸੋਂ ਕੀਰਤਨ ਸਰਵਣ ਕਰ ਰਹੇ। ਸੋ ਮੈਂ ਭਾਈ ਮਨੋਹਰ ਸਿੰਘ ਜੀ ਨੂੰ ਬੇਨਤੀ ਕਰਾਂ ਕਿ ਆਪ ਜੀ ਨੇ ਜਾਣਾ ਨਹੀਂ, ਵੈਸੇ ਤੇ ਸਾਰੇ ਕੀਰਤਨੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਆਪੋ ਆਪਣੀ ਵਾਰੀ ਤੋਂ ਬਾਅਦ ਕੋਈ ਜਾਵੇ ਨਾ। ਭਾਈ ਸਾਹਿਬ ਤੁਸੀਂ ਤੇ ਬਿਲਕੁਲ ਨਾ ਜਾਣਾ, ਕਿਉਂਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ, ਉਹਨਾਂ ਪਾਸੋਂ ਆਪਦਾ ਸਨਮਾਨ ਵੀ ਕੀਤਾ ਜਾਣਾ। ਸੋ ਜਿਨੇ ਵੀ ਮਹਾਂਪੁਰਖ ਇਸ ਦਰਬਾਰ ਵਿੱਚ ਪਹੁੰਚ ਰਹੇ ਨੇ ਸਾਰਿਆਂ ਨੂੰ ਜੀਓ ਆਇਆਂ। ਮਹੰਤ ਕਾਨ ਸਿੰਘ ਜੀ ਗੋਨਿਆਣਾ ਮੰਡੀ ਬਠਿੰਡੇ ਤੋਂ ਪਹੁੰਚੇ ਨੇ, ਉਹਨਾਂ ਨੂੰ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਕਹਿੰਦੇ ਆ। ਬਾਬਾ ਹਰਨਾਮ ਸਿੰਘ ਜੀ ਖਾਲਸਾ ਮੁਖੀ ਦਮਦਮੀ ਟਕਸਾਲ ਵੱਲੋਂ ਬਾਬਾ ਸੁਖਦੇਵ ਸਿੰਘ ਜੀ ਮੁੱਖ ਬੁਲਾਰੇ ਦਮਦਮੀ ਟਕਸਾਲ ਤੋਂ ਪਹੁੰਚੇ ਨੇ, ਉਹਨਾਂ ਨੂੰ ਵੀ ਮੈਂ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ, ਉਹਨਾਂ ਪਾਸੋਂ ਜੀ ਆਇਆਂ ਕਹਿੰਦਾ। ਬਾਬਾ ਵਰਿੰਦਰ ਸਿੰਘ ਜੀ ਸੁਲਤਾਨੀ ਕੁਰੂਕਸ਼ੇਤਰ ਹਰਿਆਣਾ ਤੋਂ ਪਹੁੰਚੇ ਨੇ, ਆਪ ਜੀ ਨੂੰ ਵੀ ਜੀ ਆਇਆਂ, ਸਤਿਕਾਰ ਦਿੰਦੇ ਹਾਂ। ਸੰਤ ਬਾਬਾ ਜੀਤ ਸਿੰਘ ਜੀ ਨਿਰਮਲ ਕੁਟੀਆ ਵਾਲੇ ਜਲੰਧਰ ਤੋਂ ਬਾਬਾ ਜੀ ਦੇ ਨਾਲ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਬੁੱਢਾ ਦਲ ਤੋਂ ਪਟਿਆਲੇ ਤੋਂ ਉਹ ਵੀ ਇਸ ਦਰਬਾਰ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਸੋ ਸਾਧ ਸੰਗਤ ਜੀ ਆਪਣੀ ਆਪਣੀ ਜਗ੍ਹਾ ਤੇ ਬੈਠਦੇ ਜਾਓ, ਸਮਾਧੀਆਂ ਲਾ ਕੇ ਬੈਠੋ ਤਾਂ ਕਿ ਇਸ ਕੀਰਤਨ ਦਰਬਾਰ ਦਾ ਪੂਰਾ ਲਾਹਾ ਲੈ ਸਕੀਏ। ਹੁਣ ਆਪ ਸਭ ਸੰਗਤਾਂ ਦੇ ਸਨਮੁਖ ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ ਆਪ ਸਭ ਸੰਗਤਾਂ ਨੂੰ 8:50 ਤੱਕ ਕੀਰਤਨ ਦੁਆਰਾ ਨਿਹਾਲ ਕਰਨਗੇ ਜੀ। ਮੈਂ ਭਾਈ ਸਾਹਿਬ ਨੂੰ ਬੇਨਤੀ ਕਰਾਂ ਕਿ ਕੀਰਤਨ ਦੀ ਹਾਜ਼ਰੀ ਲਵਾਉਣਗੇ 8:50 ਤੱਕ। ਸੋ ਸਾਰੇ ਸੰਗਤਾਂ ਗੱਜ-ਵੱਜ ਕੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਗਨ ਆਏ ਭਾਈ ਮਨ ਜੀਤਾ, ਆਏ ਭਾਈ ਮਨ ਜੀਤਾ। ਨਾਨਕ ਗੁਰ ਤੇ ਹਿਤ ਪਾਈ, ਨਾਨਕ ਗੁਰ ਤੇ ਹਿਤ ਪਾਈ। ਨਾਨਕ ਗੁਰ ਤੇ ਥਿਤ ਪਾਈ, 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 ਨਾਨਕ ਗੁਰ ਤੇ ਥਿਤ ਪਾਈ। ਨਾਨਕ ਗੁਰ ਤੇ ਹਿਤ ਪਾਈ, ਨਾਨਕ ਗੁਰ ਤੇ ਨਾਨਕ ਗੁਰ ਤੇ ਹਿਤ ਪਾਈ, ਨਾਨਕ ਗੁਰ ਤੇ ਹਿਤ ਪਾਈ। ਨਾਨਕ ਗੁਰ ਤੇ ਥਿਤ ਪਾਈ, ਨਾਨਕ ਗੁਰ ਤੇ ਥਿਤ ਪਾਈ, ਨਾਨਕ ਗੁਰ ਤੇ ਥਿਤ ਪਾਈ। ਫਿਰਨ ਮਿਟੇ ਨਿਤ ਨੀਤ, ਫਿਰਨ ਮਿਟੇ ਨਿਤ ਨੀਤ, ਫਿਰਨ ਮਿਟੇ ਮਿਟੇ ਨਿਤ ਨੀਤ, ਫਿਰਨ ਮਿਟੇ ਨਿਤ ਨੀਤ, ਫਿਰਨ ਮਿਟੇ ਨਿਤ ਨੀਤ। ਥਿਤ ਪਾਈ, ਨਾਨਕ ਗੁਰ ਤੇ ਥਿਤ ਪਾਈ, ਥਿਤ ਪਾਈ, ਨਾਨਕ ਗੁਰ ਤੇ ਥਿਤ ਪਾਈ। ਨਾਨਕ ਗੁਰ ਤੇ ਹਿਤ ਪਾਈ, ਫਿਰਨ ਮਿਟੇ ਨਿਤ ਨੀਤ, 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 ਨਿਤ ਨੀਤ, ਨਿਤ ਨੀਤ, ਨੀਤ। ਫਤਿਹ ਭਾਈ ਮਨ ਜੀਤ, ਫਤਿਹ ਭਾਈ ਮਨ ਜੀਤ, ਭਾਈ ਮਨ ਜੀਤ, ਭਾਈ ਮਨ ਜੀਤ। ਗੁਰਮੁਖ ਕਦੇ ਨਾ ਆਵੇ ਹਾਰ, ਕਦੇ ਨਾ ਆਵੇ ਹਾਰ, ਕਦੇ ਨਾ ਆਵੇ ਹਾਰ। ਗੁਰਮੁਖ ਕਦੇ ਨਾ ਆਵੇ ਹਾਰ, ਗੁਰਮੁਖ ਕਦੇ ਨਾ ਆਵੇ ਹਾਰ।
हार उतारे अब गुण मेटे गुण निस्तारे अब गुण मेटे गुण निस्तारे मुक्त महासुख गुर शब्द विचार मुक्त महासुख गुर शब्द विचार गुरमुख कदे ना आवे हार कदे ना आवे हार गुरमुख कदे ना आवे हार गुरमुख कदे ना आवे हार गुरमुख कदे ना आवे हार ਤਨ ਹਟੜੀ ਇਹੋ ਮਨ ਵਣਜਾਰਾ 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 ਨਾਨਕ ਸਹਜੇ ਸਚ ਵਾਪਾਰਾ ਨਾਨਕ ਸਹਜੇ ਸਚ ਵਾਪਾਰਾ ਨਾਨਕ ਸਹਜੇ ਸਚ ਵਾਪਾਰਾ ਨਾਨਕ ਸਹਜੇ ਸਚ ਵਾਪਾਰਾ ਕਦੇ ਨਾ ਆਵੇ ਹਾਰ ਗੁਰਮੁਖ ਕਦੇ ਨਾ ਆਵੇ ਹਾਰ ਗੁਰਮੁਖ ਕਦੇ ਨਾ ਆਵੇ ਹਾਰ ਗੁਰਮੁਖ ਕਦੇ ਨਾ ਆਵੇ ਹਾਰ ਨਾਨਕ ਸਾਜੇ ਸੱਚ ਵਾਪਾਰਾ ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ ਕੂੜਾ ਗੁਰਮੁਖ ਸਿਓ ਮਨਮੁਖ ਅੜੈ ਡੁਬੈ ਹੱਕ ਨਿਆਏ ਮਹਾਜੁੱਧ ਮਚਿਆ ਮਹਾਸੂਰ ਗਾਜੇ ਮਹਾਜੁੱਧ ਮਚਿਆ ਮਹਾਸੂਰ ਗਾਜੇ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਮਹਾਜੁੱਧ ਮਚਿਆ ਮਹਾਸੂਰ ਗਾਜੇ ਮਹਾਜੁੱਧ ਮਚਿਆ ਮਹਾਸੂਰ ਗਾਜੇ ਆਪੋ ਆਪ ਮੈਂ ਸ਼ਸਤਰ ਸੋ शस्त्र बाजे आपो आप में शस्त्र सो शस्त्र बाजे उठे चार सांगन उठे चार सांगन उठे चार सांगन उठे चार सांगन मचे लोह ग्रोहन मचे लोह ग्रोहन मचे लोह ग्रोहन मचे लोह लशकन तेगा बरशियां लशकन तेगा बरशियां लशकन तेगा बरशियां आपे छिंज पवाए मल्ला खाड़ा रचिया मल्ला खाड़ा रचिया तेगा बरशियां लशकन तेगा बरशियां लशकन तेगा बरशियां सूरज नजर न पाए सूरज नजर न पाए तेगा बरशियां लशकन तेगा बरशियां राकेश
नागरदंग बाजे जागरदंग नागरदंग बागरदंग बाजे नागरदंग बागरदंग बाजे जागरदंग नागरदंग बागरदंग बाजे नागरदंग नागरदंग बागरदंग बाजे जागरदंग नागरदंग बागरदंग बाजे बागरदंग बाजे बागरदंग बाजे जागरदंग नागरदंग बागरदंग बाजे जागरदंग नागरदंग बागरदंग बाजे गागरदंग गाजी महागाज गाजे गागरदंग गाजी महागाज गाजे गागरदंग गाजी महागाज गाजे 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 बागरदंग बाजे जागरदंग नागरदंग बागरदंग बाजे जागरदंग नागरदंग बागरदंग बाजे गागरदंग काती कटारी कड़ाकं गागरदंग काती कटारी कड़ाकं गागरदंग तीरंग तो पकंग तड़ाकं गागरदंग तीरंग तो पकंग तड़ाकं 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 गगन दमामा बाजे परे निशान का खेत जो मंडे सुरमा सो पहचानिए जो लड़े दीन के हेत पुरजा पुरजा कट मरे सूरा सो पहचानिए दीन के हेत पुरजा पुरजा कट मरे पुरजा कट मरे कबू न छाड़े खेत कबू न छाड़े कबू न छाड़े कबू छाड़े खेत गुरमुख कदे न आवे हार साध संगत अर गुर की कृपा ते पकड़ियो पकड़ियो गढ़ को राजा गुरमुख जिता मनमुख हारिया साध संगत अर गुर की कृपा ते साध संगत अर गुर की कृपा ते गढ़ को राजा पकड़ियो गढ़ को राजा क्यों लीजा गढ़ बंका भाई दोवर कोट अर तेवर खाई पांच बसीच मोह मद मत सार 5-25 मोह मद मद सार आडी परमल माया जन गरीब को जोर न पहुंचे कहाँ करो रग राया काम किवारी दुख सुख दरवानी पाप पुण्य दरवाजा
क्रोध प्रधान महा बड़ दुंदर तह मन मावासी राजा स्वाद स्नाह टोप ममता को कबुद्ध कमान चढ़ाई किसना तीर रहे घट भीतर एवं गढ़ लियो न जाए प्रेम पलीता सुरत हवाई प्रेम पलीता सुरत हवाई प्रेम पलीता सुरत हवाई प्रेम पलीता सुरत हवाई गोला ज्ञान चलाया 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 ब्रह्म अग्न सहजे पर जाली ब्रह्म अग्न सहजे पर जाली एक चोट सिझाया एक चोट सिझाया ब्रह्म अग्न सहज पर जाली ब्रह्म अग्न सहज पर जाली एक चोट सिझाया एक चोट सिझाया बकरियो बकरियो गढ़ को राजा बकरियो गढ़ को राजा साध संगत हर गुर की कृपा ते साध संगत हर गुर की कृपा ते बकरियो गढ़ को राजा बकरियो गढ़ को राजा सत संतोख ले लरने लागा सत संतोख ले लरने लागा तोरे दोए दरवाजा तोरे दोए दरवाजा साध संगत हर गुर की कृपा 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 बकरियो गढ़ को राजा बकरियो गढ़ को राजा भगवत पीर सख्त सिमरन की भगवत पीर सख्त सिमरन की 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 कटी काल पै फांसी कटी काल पै फांसी दास कमीर चढ़ियो गढ़ ऊपर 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 राज लियो अविनाशी राज लियो अविनाशी राज लियो अविनाशी राज लियो अविनाशी साध संगत हर गुर की कृपा ते साध संगत हर गुर की कृपा ते पकड़ियो गढ़ को राजा पकड़ियो गढ़ को राजा पकड़ियो गढ़ को राजा पकड़ियो गढ़ को राजा राज लियो
अविनाशी हम बलहारी साचे नाम है राज तेरा कबहू ना जावे राज तेरा राज चलाया नानक राज चलाया राज चलाया नानक राज चलाया राज चलाया नानक राज चलाया नानक राज चलाया नानक राज चलाया नानक राज चलाया सच कोट सतानी नीम दे राज चलाया नानक राज चलाया राज चलाया नानक राज चलाया नाव करता कदर करे नाव करता कदर करे जो बोल होवे जो खीव है जो बोल होवे जो खीव है दे गुना सत भैन प्रभाव है दे गुना सत भैन प्रभाव है परंगत दान पड़ी बने परंगत दान पड़ी बने नानक राज चलाया नानक राज चलाया नानक राज चलाया नानक राज चलाया राज चलाया नानक राज चलाया राज चलाया नानक राज चलाया नानक राज चलाया सच कोट सताड़ी नीव दे नानक राज चलाया सच कोट सताड़ी नीव दे लहणे तरन छत सिर लहणे तरन छत सिर हर सिफती अमृत पीव दे हर सिफती अमृत पीव दे अमृत पीव दे वाहिगुरु अमृत पीव दे वाहिगुरु अमृत पीव दे वाहिगुरु अमृत पीव दे वाहिगुरु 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 हर सिफती अमृत पीव दे हर सिफती अमृत पीव दे मत गुर आत्म देव दी मत गुर आत्म देव दी खड़ग जोर पराग होए जिया दे खड़ग जोर पराग होए जिया दे राज चलाया नानक राज चलाया राज चलाया नानक राज चलाया गुर चेले रह रास की गुर चेले रह रास की नानक सलामत जीवन
ਨਾਨਕ ਸਲਾਮਤ ਜੀਵਦੈ ਸਹਿਟਕਾ ਦਿਤੋਸ ਜੀਵਦੈ ਸਹਿਟਕਾ ਦਿਤੋਸ ਜੀਵਦੈ ਰਾਜ ਚਲਾਇਆ ਨਾਨਕ ਰਾਜ ਚਲਾਇਆ ਰਾਜ ਚਲਾਇਆ ਨਾਨਕ ਰਾਜ ਚਲਾਇਆ ਨਾਨਕ ਰਾਜ ਹੁਣ ਹੁਕਮ ਹੋਆ ਮਿਹਰਵਾਨ ਦਾ ਮੈਂ ਕੋਈ ਨਾ ਕਿਸੇ ਜਾਣਦਾ ਸਭ ਸੁਖਾਲੀ ਮੁਠੀਆਂ ਇਹ ਹੋਆ ਹਲੀ ਰਾਜ ਚਲਾਇਆ ਨਾਨਕ ਰਾਜ ਚਲਾਇਆ ਰਾਜ ਚਲਾਇਆ ਨਾਨਕ ਰਾਜ ਚਲਾਇਆ ਨਾਨਕ ਰਾਜ ਕਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣ ਸੇ ਰਾਜ ਚਲਾਇਆ ਨਾਨਕ ਰਾਜ ਚਲਾਇਆ ਰਾਜ ਚਲਾਇਆ ਨਾਨਕ ਰਾਜ ਚਲਾਇਆ ਨਾਨਕ ਰਾਜ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ ਗੁਰ ਪੀਰ ਹਮ ਤਾਂ ਭਰੇ ਜਾਂ ਮੁਰਦਾਰ ਨਾ ਖਾਏ ਰਾਜ ਚਲਾਇਆ ਨਾਨਕ ਰਾਜ ਚਲਾਇਆ ਰਾਜ ਚਲਾਇਆ ਨਾਨਕ ਰਾਜ ਚਲਾਇਆ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮੈਂ ਕੱਟ ਕੱਟ ਨਾਨਕ ਮਾਝਾ ਰਾਜ ਚਲਾਇਆ ਨਾਨਕ ਰਾਜ ਚਲਾਇਆ ਰਾਜ ਚਲਾਇਆ ਨਾਨਕ ਰਾਜ ਚਲਾਇਆ ਹਿੰਦੂ ਤੁਰਕ ਕੋ ਰਾਫ ਜੀ ਇਮਾਮ ਸਾਫੀ मानस की जात सबा एक पहचान वो नानक राज मानस की जात सबा एक पहचान वो मानस की जात सबा एक पहचान वो नानक राज चलाया गुर संगत कीनी खालसा खालसा अकाल पुरख खालसा अकाल पुरख रखते हो खालसा परमात्मा की मौज रखते हो खालसा परमात्मा की मौज सोनिहार खालसा अकाल पुरख खालसा अकाल पुरख रखते हो खालसा परमात्मा की मौज रखते हो खालसा परमात्मा की मौज बोले जब लग खालसा रहने आरा जब लग खालसा रहने आरा तब लग तेज दियों में सारा तब लग तेज दियों में सारा जब यह गह विपरन की रीत जब यह गह विपरन की रीत मैं न करो इनकी परतीत मैं न करो इनकी परतीत खालसा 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 अकाल पुरख की फौज खालसा अकाल पुरख की फौज रखे हो खालसा परमात्मा की मौज
ਸ੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਗੁਰਮੁਖ ਅਕਾਲ ਤੇਰੀ ਮਹਿਮਾ ਅਪਾਰ ਗੁਰਮੁਖ ਅਕਾਲ ਤੇਰੀ ਮਹਿਮਾ ਅਪਾਰ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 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 ਬੋਲੇ ਗੁਰੂ ਪਿਆਰਿਓ, ਕੀਰਤਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਸਤਿਗੁਰੂ ਗ੍ਰੰਥ ਸਾਹਿਬ ਅਤੇ ਆਪ ਸੰਗਤਾਂ ਖਿਮਾ ਬਖਸ਼ਣੀ, ਹਾਜ਼ਰੀਆਂ ਪ੍ਰਵਾਨ ਕਰਨੀਆਂ। ਬੜੀਆਂ ਬੜੀਆਂ ਪੰਥ ਦੀਆਂ ਮਾਨਯੋਗ ਹਸਤੀਆਂ ਪਹੁੰਚੀਆਂ ਨੇ। ਜਥੇਦਾਰ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਅਤੇ ਹੋਰ ਬਾਬਾ ਕਾਹਨ ਸਿੰਘ ਜੀ ਅਤੇ ਹੋਰ ਬੇਅੰਤ ਗੁਰੂ ਕੇ ਪਿਆਰੇ ਬਾਬਾ ਕਾਰ ਸੇਵਾ ਪੂਰੀ ਸਾਹਿਬ ਵਾਲੇ, ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਖ ਵੀ ਪਹੁੰਚੇ ਨੇ। ਸੋ ਪਿਆਰਿਓ, ਸਾਰਿਆਂ ਦਾ ਧੰਨਵਾਦ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਇਹ ਸਮਾਗਮ ਸੱਚੇ ਪਾਤਸ਼ਾਹ ਨੇ ਆਪ ਉਦਮ ਬਖਸ਼ ਕੇ ਕਰਵਾਏ ਨੇ। ਗਰੀਬ ਨਵਾਜ ਕਿਰਪਾ ਕਰਨ, ਇਸੇ ਤਰ੍ਹਾਂ ਉਦਮ ਬਖਸ਼ਦੇ ਰਹਿਣ। ਸਤਿਕਾਰਯੋਗ ਭਾਈ ਸਾਹਿਬ ਸਰਦਾਰ ਹਰਮੀਤ ਸਿੰਘ ਜੀ ਕਾਲਕਾ, ਉਹਨਾਂ ਦੀ ਸਾਰੀ ਟੀਮ, ਸਮੁੱਚੀ ਕਮੇਟੀ, ਭਾਈ ਸਾਹਿਬ ਸਰਦਾਰ ਜਗਦੀਪ ਸਿੰਘ ਜੀ ਕਾਲੋਂ, ਇਸੇ ਪ੍ਰਕਾਰ ਭਾਈ ਸਾਹਿਬ ਸਰਦਾਰ ਜਸਪ੍ਰੀਤ ਸਿੰਘ ਜੀ ਕਰਮਸਰ, ਜੋ ਧਰਮ ਪ੍ਰਚਾਰ ਕਮੇਟੀ ਦੇ ਮੁੱਖ ਸੇਵਾਦਾਰ ਨੇ, ਚੇਅਰਮੈਨ ਨੇ। ਸੋ ਬਾਕੀ ਸਾਰਾ ਸਟਾਫ, ਸਾਰੇ ਸਟਾਫ ਦਾ ਵੀ ਬੜਾ ਵੱਡਾ ਯੋਗਦਾਨ ਹੈ ਵਿੱਚ। ਸਾਰਿਆਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਪਿਆਰ ਸਹਿਤ ਸਾਰੇ ਜਥੇ ਨੂੰ ਗੁਰਬਾਣੀ ਕੀਰਤਨ, ਗੁਰਮਤਿ ਪ੍ਰਚਾਰ, ਨਿਤਨੇਮ ਦੀਆਂ ਅਸੀਸਾਂ ਬਖਸ਼ਿਸ਼ ਕਰਦੇ ਹੋਏ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਹੁਤ ਹੀ ਪਿਆਰ ਵਾਲੇ ਗੁਰੂ ਕੇ ਕੀਰਤਨੀਏ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ, ਜੋ ਗੁਰਬਾਣੀ ਦੇ ਮਨੋਹਰ ਕੀਰਤਨ 10ਵੇਂ ਪਾਤਸ਼ਾਹ ਦੀ ਬਾਣੀ ਦੁਆਰਾ ਆਪ ਸਭ ਸੰਗਤਾਂ ਨੂੰ ਨਿਹਾਲ ਕਰ ਰਹੇ ਸੀ। ਜਦੋਂ ਬਾਣੀ ਸਰਵਣ ਕਰ ਰਹੇ ਸੀ ਤੇ ਵਾਕਈ ਉਹ ਜੋਸ਼ ਨਜ਼ਰ ਆਉਂਦਾ ਸੀ। ਇਹ 10ਵੇਂ ਪਾਤਸ਼ਾਹ ਦੇ ਬਖਸ਼ੇ ਹੋਏ ਕਲਾਮ ਨੇ, ਜਿਹੜੇ ਉਸ ਵੇਲੇ ਵੀ ਉਹ ਜਰਨੈਲ ਪੜ੍ਹਦੇ ਸੀ, ਸੁਣਦੇ ਸੀ, ਉਹਨਾਂ ਵਿੱਚ ਉਹ ਵੀਰ ਰਸ ਆ ਜਾਂਦਾ ਸੀ, ਹਕੂਮਤਾਂ ਨਾਲ ਟੱਕਰ ਲੈਂਦੇ ਸੀ। 10ਵੇਂ ਪਾਤਸ਼ਾਹ ਤੇ ਪੁੱਛਦੇ ਸੀ ਆਮ ਜਨਤਾ ਨੂੰ ਕਿ ਤੁਸੀਂ ਲੜ ਲਓਗੇ? ਤੇ ਉਹ ਕਹਿੰਦੇ ਸੀ ਮਹਾਰਾਜ ਅਸੀਂ ਤੇ ਕਦੇ ਨੰਗੀ ਕਰਦ ਨਹੀਂ ਪਕੜੀ, ਚਾਕੂ ਨਹੀਂ ਫੜਿਆ, ਤੇ ਕਿਰਪਾਨ ਫੜ ਕੇ ਕਿੱਥੇ ਲੜ ਸਕਦੇ ਹਾਂ। ਉਹ ਕਹਿੰਦੇ ਸੀ ਕਾਮ ਹਮਾਰਾ ਤੋਲੂ ਤਕੜੀ, ਨੰਗੀ ਕਰਦ ਕभी नहीं पकड़ी, चिड़ी उड़े तो मैं डर जाऊं, मुगलों से कैसे लड़ पाऊं। ਜੇ ਚਿੜੀ ਉੜਦੀ ਅਸੀਂ ਤਾਂ ਡਰ ਜਾਂਦੇ ਹਾਂ, ਮੁਗਲਾਂ ਨਾਲ ਕਿੱਥੇ ਲੜਦੇ ਨੇ। ਗੁਰੂ ਸਾਹਿਬ ਕਹਿੰਦੇ ਸੀ ਚਿੰਤਾ ਨਾ ਕਰੋ, एक एक को धर लूंगा शमशीर के आगे, रख दूंगा दिल और सीना चीर के आगे, पहले जो झुकते से तकदीर के आगे, अब तकदीर भी झुकेगी मेरी शमशीर के आगे। ਇਹ 10ਵੇਂ ਪਾਤਸ਼ਾਹ ਨੇ ਸਾਨੂੰ ਉਹ ਸਿਧਾਂਤ ਦਿੱਤੇ, ਜਿਨ੍ਹਾਂ ਸਿਧਾਂਤਾਂ ਤੇ ਚੱਲ ਕੇ ਉਹਨਾਂ ਜਰਨੈਲਾਂ ਨੇ ਕਿੰਨੀਆਂ ਜੰਗਾਂ ਲੜੀਆਂ, ਇਸ ਲਾਲ ਕਿਲ੍ਹੇ ਨੂੰ ਫਤਿਹ ਕੀਤਾ। ਸੋ ਅੱਜ ਦੇ ਇਸ ਪਾਵਨ ਦਰਬਾਰ ਦੇ ਵਿੱਚ, ਇਸ ਫਤਿਹ ਦਿਵਸ ਦੇ ਵਿੱਚ, ਦੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ, ਉਹਨਾਂ ਨੇ ਕੋਵਿਡ ਦੇ ਕਰਕੇ ਕਾਫੀ ਸਮਾਂ ਅਸੀਂ ਇਹ ਪ੍ਰੋਗਰਾਮ ਨਹੀਂ ਕਰਾ ਸਕੇ। ਸੋ ਇਹਨਾਂ ਦੇ ਦਿਲ ਦੇ ਵਿੱਚ ਖਿਆਲ ਆਇਆ ਕਿ ਜਲਦੀ ਹੀ ਆਪਾਂ ਇਸ ਪ੍ਰੋਗਰਾਮ ਨੂੰ ਲਿਖੀਏ, ਤੇ ਸੰਗਤ ਦਾ ਵੀ, ਕਮੇਟੀਆਂ ਦਾ ਵੀ, ਮਹਾਂਪੁਰਖਾਂ ਦਾ, ਨਿਹੰਗ ਸਿੰਘ ਜਥੇਬੰਦੀਆਂ ਦਾ ਬੜਾ ਸਹਿਯੋਗ ਮਿਲਿਆ। ਸੋ ਆਪ ਸਭ ਸੰਗਤਾਂ ਦਾ ਬੜਾ ਸਹਿਯੋਗ ਮਿਲਿਆ। ਉਸ ਸਹਿਯੋਗ ਦੇ ਕਰਕੇ ਜਿੱਥੇ ਤੱਕ ਮੇਰੀ ਨਜ਼ਰ ਜਾ ਰਹੀ ਹੈ, ਸੰਗਤਾਂ ਦਾ ਭਾਰੀ ਠਾਠਾਂ ਮਾਰਦਾ ਇਕੱਠ ਨਜ਼ਰ ਆ ਰਿਹਾ। ਸੋ ਬੜੀਆਂ ਖੁਸ਼ੀਆਂ ਨੇ ਸਤਿਗੁਰਾਂ ਨੇ ਬਖਸ਼ੀਆਂ। ਅੱਜ ਇਸ ਦਰਬਾਰ ਦੇ ਵਿੱਚ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਦੇ ਵਾਸਤੇ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਬੁੱਢਾ ਦਲ 5ਵਾਂ ਤਖਤ ਤੋਂ, ਪਟਿਆਲੇ ਤੋਂ ਮਹਾਂਪੁਰਖ ਆਪ ਚੱਲ ਕੇ ਪਹੁੰਚੇ ਨੇ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਫਤਿਹ ਦਿਵਸ ਨੂੰ ਮਨਾਉਣ ਦੇ ਵਾਸਤੇ। ਕਿੰਨੀਆਂ ਇਹਨਾਂ ਨੇ ਵੀ ਪਲਾਨਿੰਗਾਂ ਕੀਤੀਆਂ, ਪੰਜਾਬ ਦੇ ਵਿੱਚ ਸਾਰੇ ਦਲ ਉਤਰੇ ਨੇ। ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ, ਉਹਨਾਂ ਦੀ ਬੇਨਤੀ ਨੂੰ ਮੰਨ ਕੇ ਮਹਾਂਪੁਰਖ ਸਾਰੇ ਦਲਾਂ ਨੂੰ ਲੈ ਕੇ, ਆਪਣੇ ਨਿਹੰਗ ਸਿੰਘ ਫੌਜਾਂ ਨੂੰ ਲੈ ਕੇ, ਪੂਰੇ ਦਲ ਦੇ ਨਾਲ, ਬੜੇ ਜਲੌਅ ਦੇ ਨਾਲ ਦਿੱਲੀ ਪਹੁੰਚੇ ਨੇ। ਸੋ ਉਹਨਾਂ ਨੂੰ ਵੀ ਮੈਂ ਜਿਉਂ ਆਇਆ ਕਹਿਣਾ। ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ, ਜਿਨ੍ਹਾਂ ਨੇ ਕੱਲ ਜੋ ਨਗਰ ਕੀਰਤਨ
ਦਿੱਲੀ ਕਮੇਟੀ ਵੱਲੋਂ ਉਲੀਕਿਆ ਗਿਆ ਸੀ, ਉਹ ਵੀ ਜਦੋਂ ਕਰਨਾਲ ਪਹੁੰਚਿਆ ਤੇ ਬਾਬਾ ਜੋਗਾ ਸਿੰਘ ਜੀ ਨੇ ਬੜਾ ਸਨਮਾਨ ਕੀਤਾ, ਬੜਾ ਧੰਨਵਾਦ ਕੀਤਾ। ਨਗਰ ਕੀਰਤਨ ਦਾ ਮੈਂ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ ਹੋਣਾ ਪਾਸੋਂ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜੋ ਸੰਗਤਾਂ ਨੂੰ ਲੰਗਰ ਛਕਾਏ ਤੇ ਸੰਗਤਾਂ ਨੂੰ ਵਿਸ਼ਰਾਮ ਕਰਨ ਵਾਸਤੇ ਆਪਨੇ ਯੋਗ ਪ੍ਰਬੰਧ ਕੀਤੇ। ਬਾਬਾ ਸੁਰਿੰਦਰ ਸਿੰਘ ਜੀ, ਸਤਨਾਮ ਸਿੰਘ ਜੀ, ਡੇਰਾ ਕਾਰ ਸੇਵਾ ਵਾਲੇ ਬੰਗਲਾ ਸਾਹਿਬ ਬਾਬਾ ਬਚਨ ਸਿੰਘ ਜੀ ਉਹਨਾਂ ਦੇ ਤੋਂ ਰਸਵਾਏ ਉਹ ਪਹੁੰਚੇ ਨੇ, ਉਹ ਵੀ ਇਸ ਦਰਬਾਰ ਦੇ ਵਿੱਚ ਪਹੁੰਚੇ ਨੇ, ਉਹਨਾਂ ਨੂੰ ਵੀ ਮੈਂ ਦਿੱਲੀ ਕਮੇਟੀ ਵੱਲੋਂ ਜੀਓ ਆਇਆ ਕਹਿਣਾ। ਬਾਬਾ ਲੱਖਾ ਸਿੰਘ ਜੀ ਕਲੇਰਾਂ ਵਾਲਿਆਂ ਵੱਲੋਂ ਬਾਬਾ ਸੁਖਜੀਤ ਸਿੰਘ ਜੀ ਫਿਰੋਜ਼ਪੁਰ ਵਾਲੇ ਹਾਜ਼ਰੀ ਭਰ ਰਹੇ ਨੇ, ਅਸੀਂ ਜੀਓ ਆਇਆ ਕਹਿੰਦੇ ਆ, ਸਤਿਕਾਰ ਦਿੰਦੇ ਆ। ਬਾਬਾ ਹਰਭਜਨ ਸਿੰਘ ਜੀ ਖਾਲਸਾ ਦਲ ਵਾਲੇ ਉਹ ਵੀ ਪਹੁੰਚੇ ਨੇ, ਜੀਓ ਆਇਆ ਕਹਿੰਦੇ ਆ ਜੀ। ਬਾਬਾ ਅਵਤਾਰ ਸਿੰਘ ਜੀ ਦਲ ਬਿਧੀ ਚੰਦ ਸੁਰ ਸਿੰਘ ਵਾਲਿਆਂ ਵੱਲੋਂ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਪਹੁੰਚੇ ਨੇ, ਉਹਨਾਂ ਨੂੰ ਵੀ ਅਸੀਂ ਜਿਉ ਆਇਆ ਕਹਿੰਦੇ ਆ, ਸਤਿਕਾਰ ਦਿੰਦੇ ਆ। ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਆਪ ਨਹੀਂ ਆ ਸਕੇ ਕਿਉਂਕਿ ਉਹ ਇਸ ਵੇਲੇ USA ਦੇ ਵਿੱਚ, ਅਮਰੀਕਾ ਦੇ ਵਿੱਚ ਨੇ। ਔਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਲੰਗਰ ਦੀ ਸੇਵਾ ਵੀ ਨਿਭਾ ਰਹੇ ਨੇ, ਹਮੇਸ਼ਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਕਰਦੇ ਨੇ। ਬਾਬਾ ਜੀਆਂ ਨੂੰ ਵੀ ਅਸੀਂ ਜਿਉ ਆਇਆ ਕਹਿੰਦੇ ਆ। ਅੱਜ ਦੇ ਇਸ ਦਰਬਾਰ ਦੇ ਵਿੱਚ ਵੀ ਜੋ ਪਿੱਛੇ ਸੰਗਤਾਂ ਲੰਗਰ ਛਕ ਰਹੀਆਂ ਨੇ, ਸਾਰਾ ਪ੍ਰਬੰਧ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ, ਉਹਨਾਂ ਦੇ ਜਥੇ ਵੱਲੋਂ ਕੀਤਾ ਗਿਆ। ਬਾਬਾ ਜੀ ਦਾ ਧੰਨਵਾਦ ਕਰਦੇ ਹਾਂ। ਸੋ ਬਾਬਾ ਕਾਨ ਸਿੰਘ ਜੀ ਗੋਨਿਆਣਾ ਮੰਡੀ ਵਾਲਿਆਂ ਦਾ ਸਨਮਾਨ ਕੀਤਾ ਜਾਣਾ ਕਿਉਂਕਿ ਉਹਨਾਂ ਨੇ ਅੱਜ ਜਾਣਾ। ਬਾਕੀ ਮਹਾਂਪੁਰਖਾਂ ਦਾ ਪ੍ਰਧਾਨ ਜੀ ਵੱਲੋਂ ਬੇਨਤੀ ਹੈ ਕਿ ਆਪਾਂ ਕੱਲ ਸਨਮਾਨ ਕਰਾਂਗੇ। ਤੁਸੀਂ ਕਦੇ ਕਦੇ ਆਉਂਦੇ ਹੋ, ਪ੍ਰਧਾਨ ਜੀ ਕਹਿੰਦੇ ਅੱਜ ਦਾ ਦਿਨ ਰਹੋ ਸਾਡੇ ਕੋਲ, ਕੱਲ ਸਾਰੇ ਮਹਾਂਪੁਰਖਾਂ ਦਾ ਸਨਮਾਨ ਕਰਾਂਗੇ। ਬਾਬਾ ਕਾਨ ਸਿੰਘ ਜੀ ਗੋਨਿਆਣਾ ਮੰਡੀ ਵਾਲਿਆਂ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾਣਾ। ਬਾਬਾ ਜੀਆਂ ਦਾ ਵੀ ਦਿਲ ਦਾ ਵਲਵਲਾ ਹੈ ਕਿ 2 ਮਿੰਟ ਵਾਸਤੇ ਆਪ ਸਭ ਸੰਗਤਾਂ ਨਾਲ ਬਚਨ ਸਾਂਝੇ ਕਰਨਗੇ। ਬਾਬਾ ਜੀਆਂ ਨੂੰ ਮੈਂ ਬੇਨਤੀ ਕਰਾਂ ਕਿ ਸੰਗਤਾਂ ਦੇ ਸਨਮੁਖ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰੰਕਾਰੀ ਜੋਤ ਜਗਤ ਗੁਰੂ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਦਰਸ਼ਨ ਕਰ ਰਹੀ ਸਾਧ ਸੰਗਤ ਜੀਓ, ਲਾਲ ਕਿਲ੍ਹੇ ਦੇ ਅਸਥਾਨ 'ਤੇ ਨਿਰੰਕਾਰੀ ਜੋਤ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਹੈ। ਇਹ ਖਾਲਸੇ ਦੀ ਫਤਿਹ, ਮਹਾਰਾਜ ਦੀ ਬਖਸ਼ਿਸ਼ ਹੈ। ਤੇ ਸਰਦਾਰ ਬਘੇਲ ਸਿੰਘ ਜੀ ਅਤੇ ਹੋਰ ਉਹਨਾਂ ਦੇ ਸਾਥੀਆਂ ਤੇ ਨਿਹੰਗ ਸਿੰਘਾਂ ਨੇ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਫੌਜਾਂ ਲੈ ਕੇ ਆਏ ਤੇ ਦਿੱਲੀ ਫਤਿਹ ਪ੍ਰਾਪਤ ਕੀਤੀ। ਫਤਿਹ ਭਈ ਮਨਜੀਤ ਫਾਹੇ ਕਾਟੇ ਮਿਟੇ ਗਵਨ, ਫਿਰਨ ਮਿਟੇ ਨਿਤ ਨੀਤ ਨਾਨਕ ਗੁਰ ਤੇ ਥਿਤ ਪਾਈ, ਫਿਰਨ ਮਿਟੇ ਨਿਤ ਨੀਤ ਨਾਨਕ ਗੁਰ ਤੇ ਥਿਤ ਪਾਈ। ਫਤਿਹ ਭਈ ਮਨਜੀਤ ਮਹਾਰਾਜ ਦੀ ਕਿਰਪਾ ਦੇ ਨਾਲ ਦਿੱਲੀ ਫਤਿਹ ਪ੍ਰਾਪਤ ਹੋਈ। ਦੱਸ ਦਾ ਗੱਲਾਂ ਕੁਛ ਠੀਕ ਨਹੀਂ, ਇਸ ਲਈ ਬਹੁਤਾ ਸਮਾਂ ਨਹੀਂ ਲੈਂਦਾ। ਮੈਂ ਫਤਿਹ ਬੁਲਾਉਂਦਾ ਸਾਰੀ ਸੰਗਤ ਨੂੰ, ਧੰਨਵਾਦ ਕਰਦਾ ਹਾਂ ਦਿੱਲੀ ਗੁਰਦੁਆਰਾ ਕਮੇਟੀ ਦਾ, ਜਿਨ੍ਹਾਂ ਨੇ ਇਹ ਬਹੁਤ ਸੋਹਣਾ ਪ੍ਰੋਗਰਾਮ ਰਚਿਆ। ਬਹੁਤ ਅੱਛੀਆਂ ਲਾਈਟਾਂ ਵੀ ਲਾਈਆਂ ਹਨ ਅਤੇ ਦੀਵਾਨ ਅਸਥਾਨ ਬੜਾ ਸੋਹਣਾ ਸਜਾਇਆ। ਅਤੇ ਸੰਗਤਾਂ ਦਾ ਵੀ ਧੰਨਵਾਦ ਹੈ ਜੋ ਹੜ ਵਾਂਗੂ ਸੰਗਤਾਂ ਆਈਆਂ ਹਨ। ਬੇਅੰਤ ਦੂਰ ਦੂਰ ਤੱਕ ਸੰਗਤਾਂ ਸੱਜ ਕੇ ਬੈਠੀਆਂ ਹੋਈਆਂ ਹਨ, ਦਰਸ਼ਨ ਕਰ ਰਹੇ ਹਨ। ਸੋਹਣੇ ਸਰੀਰ ਸਜੇ ਹੋਏ ਹਨ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀਆਂ ਦਾ ਬਹੁਤ ਬਹੁਤ ਧੰਨਵਾਦ ਜੋ ਉਚੇਚੇ ਤੌਰ 'ਤੇ ਅੱਜ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ। ਇਹਨਾਂ ਦੇ ਸਥਾਨ 'ਤੇ ਵੀ ਕੱਲ ਪ੍ਰੋਗਰਾਮ, ਅੱਜ ਦਾ ਪ੍ਰੋਗਰਾਮ ਸੀ, ਇਹਨਾਂ ਨੇ ਉਸ ਪ੍ਰੋਗਰਾਮ ਨੂੰ ਪੋਸਟਪੋਨ ਕੀਤਾ, ਕੱਲ ਪ੍ਰੋਗਰਾਮ ਹੋਵੇਗਾ। ਸੋ ਦਿੱਲੀ ਕਮੇਟੀ ਦੇ ਮੀਤ ਪ੍ਰਧਾਨ ਆਤਮਾ ਸਿੰਘ ਜੀ ਲੋਬਾਣਾ ਔਰ ਸੀਨੀਅਰ ਮੈਂਬਰ ਬਲਬੀਰ ਸਿੰਘ ਜੀ ਬਾਬਾ ਜੀਆਂ ਦਾ ਸਨਮਾਨ ਕਰਨਗੇ। ਬੋਲੇ ਸੋ ਨਿਹਾਲ। ਸੋ ਹੁਣ ਸਾਡੇ ਵਿੱਚ ਗੁਰੂ ਕੇ ਕੀਰਤਨੀਏ ਬਹੁਤ ਹੀ ਪਿਆਰ ਵਾਲੇ ਭਾਈ ਸਾਹਿਬ ਭਾਈ ਚਮਨਜੀਤ ਸਿੰਘ ਜੀ ਪਹੁੰਚ ਚੁੱਕੇ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂ ਕਿ ਆਪਣੇ ਜਥੇ ਸਮੇਤ ਸਾਜਾਂ ਤੇ ਸੱਜ ਜਾਓ ਤਾਂ ਕਿ ਸੰਗਤ ਆਪ ਦੇ ਕੀਰਤਨ ਦਾ ਲਾਹਾ ਲੈ ਸਕੇ।
ਸੋ ਸਾਰੀਆਂ ਸੰਗਤਾਂ ਜਿੰਨੀਆਂ ਵੀ ਹੱਲੇ ਬਾਹਰ ਬੈਠੀਆਂ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਜਲਦੀ ਤੋਂ ਜਲਦੀ ਇਸ ਦਰਬਾਰ ਦੇ ਵਿੱਚ ਆ ਕੇ ਸੱਜ ਜਾਓ। ਉਸ ਤੋਂ ਬਾਅਦ ਇੱਕ ਤੁਹਾਨੂੰ ਖੁਸ਼ਖਬਰੀ ਵੀ ਸੁਣਾਵਾਂਗੇ, ਕਿਉਂਕਿ ਬਾਹਰ ਇੱਕ ਸਟਾਲ ਲੱਗਿਆ ਤੇ ਜੇ ਹੁਣੇ ਦੱਸਦੀ ਤੇ ਤੁਸੀਂ ਸਾਰਿਆਂ ਨੇ ਚਲੇ ਜਾਣਾ ਉਸ ਸਟਾਲ ਤੇ। ਸੋ ਸਾਰੀਆਂ ਸੰਗਤਾਂ ਇਸ ਦਰਬਾਰ ਦੇ ਵਿੱਚ ਆ ਕੇ ਸੱਜ ਜਾਓ ਤਾਂ ਕਿ ਆਪਾਂ ਕੀਰਤਨ ਦਾ ਆਨੰਦ ਲੈ ਸਕੀਏ। ਭਾਈ ਸਾਹਿਬ ਭਾਈ ਚਮਨਜੀਤ ਸਿੰਘ ਜੀ ਆਪ ਸਭ ਸੰਗਤਾਂ ਨੂੰ 9:45 ਤੱਕ ਕੀਰਤਨ ਦੁਆਰਾ ਨਿਹਾਲ ਕਰਨਗੇ ਜੀ। ਭਾਈ ਸਾਹਿਬ ਭਾਈ ਚਮਨਜੀਤ ਸਿੰਘ ਜੀ ਲਾਲ। ਬਾਕੀ ਭਾਈ ਸਾਹਿਬ ਜੀ ਨੂੰ ਬੇਨਤੀ ਕਰਾਂ ਕਿ ਕੀਰਤਨ ਆਰੰਭ ਕਰਨਗੇ। 9:45 ਤੱਕ ਆਪ ਸਭ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਧ ਸੰਗਤ ਜੀ ਸਾਰੇ ਜਪੋ ਸਤਨਾਮ ਸ੍ਰੀ ਵਾਹਿਗੁਰੂ। ਇੱਕ ਵਾਰੀ ਸਾਰੇ ਮਿਲ ਕੇ ਗੱਜ ਕੇ ਫਤਿਹ ਗਜਾਓ ਗੁਰੂ ਕੀ। ਜਿਹਦੀ ਰਸਨਾ ਤੇ ਫਤਿਹ ਹੈ, ਜਿਸ ਦੇ ਹਿਰਦੇ ਵਿੱਚ ਫਤਿਹ ਹੈ, ਉਸ ਦੀ ਜਗਤ ਵਿੱਚ ਫਤਿਹ ਹੈ। ਸਾਰੇ ਮਿਲ ਕੇ ਫਤਿਹ ਗਜਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ। तुद आगे अरदास हमारी जियो पिंड सब तेरा कहो नानक सब तेरी वड्याई कोई ना न जाने मेरा जो लड़े दीन के घेत सूरा सोई जो लड़े दीन के घेत सूरा सोई जो सारे सुरा सोई
करियो। जो लड़े दीन के हेत सुरा सोई सूरा सो पहचानिए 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 जो लड़े दीन के गेत सूरा सोई जो लड़े दीन के गेत सूरा सोई जो लड़े दीन के हेत सुरा सोई जो लड़े दीन के हेत सुरा सोई गगन दमामा बाज हो गगन दमामा बाजियो गगन दमामा बाज हो गगन दमामा बाजियो परियो निशाने का हरियो निशाने खाओ परियो निशाने खाओ जबो हरियो निशाने खाओ खेत जो मांडियो सूरमा खेत जमाडियो सूरमा खेत जो मांडियो सूरमा खेत जमाडियो सूरमा अब जूजन को दाओ अब जूजन को धाओ अब जूजन को दाओ अब जूजन को धाओ सूरा सोई जो लड़े दीन के हेत सूरा सोई जो लड़े दीन के हेत जो लड़े दीन के हेत सूरा सोई सूरा सो पहचानिए सूरा सो जानिए सूरा सो पहचानिए सूरा सो पहचानिए जो लड़े दीन के हेत बोलो जो लड़े दीन के हेत जो लड़े दीन के हेत जो लड़े दीन के हेत पुरजा कट मरे पुरजा कट मरे पुरजा कट मरे पुरजा कट मरे न छाटे खेत अब न छाड़े खेत न छाटे खेत अब न छाड़े खेत सूरा सोई जो लड़े दीन के खेत सूरा सोई बोलो जो लड़े दीन के हेत जो लड़े दीन के हेत सूरा सोई जो तो प्रेम खिलन का चाहो तो
पैर धरी इत मार्ग पैर धरी जे मार्ग पैर धरी सिर दीजे कौन न कीजे दीजे कौन न कीजे सिर दीजे कौन न कीजे दीजे कौन न कीजे सूरा सोई जो लड़े दीन के गेत सूरा सोई जपो हरे दीन के गेत सुरा सोई सारे कृपा करियो सोई जो लड़े दीन के गेत सुरा सोई को हर रंग लागो इस युग में सो गईयत है सूरा को हर रंग लागो इस युग में सो गयत है सूरा को हर रंग लागो इस युग में सो गईयत है सूरा को हर रंग लागो इस युग सदके सो गयत है सूरा आत्म जिणे सकल वसता के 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 का सतगुर पूरा का सतगुर पूरा का सतगुर पूरा का सतगुर पूरा धन श्री गुरु गोबिंद सिंह जी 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 का सतगुर पूरा का सतगुर पूरा का सतगुर पूरा का सतगुर पूरा वाहिगुरु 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 सारे कृपा करे वाहिगुरु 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 यहाँ का सतगुर पूरा का सतगुर पूरा ठाकुर का ये आत्म रंग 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 सगनी पावन नाम तियावन सरनी पावन नाम त्यावन सगनी पावन नाम तियावन सरनी पावन नाम त्यावन सहज समावन संग सज समावन संग जन के चरण वसे मेरे हियरे जन के चरण बसे मेरे हियरे जन के चरण वसे मेरे हियरे जन के चरण बसे मेरे हियरे संग पुनीता देही संग पुनीता देही संग पुनीता देही संग पुनीता देही जन की तोड़ते हो कृपा नित जन की दूर दे हो कृपानित जन की तोड़ते हो कृपा नित जन की दूर दे हो कृपानित जन की तोड़ते हो कृपा नित जन की दूर दे हो
सोई सूरा सोई बोलो दीन के सदके सोई सूरा सोई जो डरे दीन के हेत सूरा सोई एक बारी प्यार नाल आखो धन श्री गुरु तेग बहादुर साहब कश्मीरी पंडित श्री गुरु तेग बहादुर साहब की शरण विच आए अरदास कीती गल पल्ला पा के रुदन कीता गरीब निवाज साडा धर्म खतरे विच है वक्त दा बादशाह बहुत जुल्म कर रहे हैं पता नहीं कितने रोज अनगिनत हिंदुआं नूं मुसलमान बनाउंदा है बादशाह सानू इल्हाम सानू आदेश होया कि तुहाडी समय विच कोई रखिया कर सकदा है तां गुरु नानक दी गद्दी दे मालिक गुरु तेग बहादुर साहब तुहाडी रखिया कर सकते प्यार नाल बोलो श्री असी सारे चल के उस अमरनाथ ते पवित्र धाम ते भी गए उत्थों भी यही आवाज आई कल युग विच तुहाडी कोई रखिया करेगा तां श्री गुरु तेग बहादुर साहब पातशाह सी सारे तेरे दर ते आया तेरा बिरद है जो शरण आवे तिस कंठ ला साडी रखिया कर साध संगत निर्वैर पुरख सतगुरु गुरु तेग बहादुर साहब बोले जे शरण विच आए हो गुरु नानक दे दर ते आए हो आसवंद खो के आए हो तां तुहाडी आस तुहाडी आसां निरासां विच नहीं बदलणगीਆਂ जाके कहो बादशाह नूं कि अज तो साडा गुरु श्री गुरु तेग बहादुर साहब जे ओ दीन कबूल लएगा तुहाडे मजहब नूं कबूल लएगा असीं सारे ही तुहाडे मजहब विच आ जावांगे बादशाह औरंगजेब पता लगा एक नूं मुसलमान करा सारे बन जाएंगे ये तो काम बड़ा आसान बड़ा सौखा है पर भुल गया पहाड़ नाल कोई मत्था मारे तो अपना ही मत्था फट जाता श्री गुरु तेग बहादुर साहब सच्चे पातशाह तू मेरो मेर पर्वत स्वामी ओट गई मैं तेरी ना तुम डोलो ना हम गिरते रख लीनी घर मेरी किवें फिर दीन आए जेड़े शरण विच उन्हां दी खातर दिल्ली आके श्री गुरु तेग बहादुर साहब जी ने हिंदू धर्म की रक्षा की अपने सीस दा बलिदान कीता जेड़े नाल प्यारे आए सन भाई मती दास भाई सती दास भाई दयाला जी सारियां ने शहीदियां पाईयां साध संगत ऐसे मेरे पातशाह जेड़े कश्मीरी पंडित आए सन शरण विच महाराज जी बचन करते सन और कोई गुरु के सिख नहीं सन उन्होंने कोई गुरु तो नाम की दात नहीं लिती सी कदे संगत विच नहीं आए सन गुरु के पर शरण विच आया अपना बिरद पछाण के गुरु तेग बहादुर साहब ने ओ साका कीता जो संसार विच किसे ने नहीं कीता आइए बाणी विच आखिया जन्म मरण दोहू में नाई जन पर उपकारी आए जी दान ले भगती लाइन हर स्यों लैन मिलाए ओ पवित्र दिल्ली दी धरती श्री गुरु तेग बहादुर साहब दी ए नगरी जिथे चांदनी चौक लाल किले दे सामने अज गुरुद्वारा शीशगंज साहब श्री गुरु तेग बहादुर साहब जी दी उस अमर शहीदी नूं जुगो जुग तक जद तक धरती आकाश सूरज चंद है गुरु तेग बहादुर साहब दी शहीदी नूं उजागर करते रहणगे साध संगत ओ शहादत इसने हिंदू धर्म की रक्षा की अज लाल किले ते समागम अज ये फतेह दिवस के रूप में मनाए जा रहे हैं ध्यान देना अज जे मंदिरां विच घंटियां वज रही आरतियां हो रही ये श्री गुरु तेग बहादुर साहब जी की शहीदी दा ये उन्हां दी शहीदी दा फल है साध संगत बोलो श्री अज गुरुद्वारियां विच कीर्तन हो रहे हैं दीवान सज रहे हैं फतेह दिवस मनाए जा रहे हैं ये श्री गुरु तेग बहादुर साहब जी की शहादत का फल है एक बारी सारे आखिए सूरा सोई जो लड़े दीन के हेत सूरा सोई जो लड़े दीन के हेत
ਧੰਨ ਸ੍ਰੀ ਗੁਰੂ ਤੇਗ ਬਹਾਦਰ, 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 ਧੰਨ ਸ੍ਰੀ ਗੁਰੂ ਤੇਗ ਬਹਾਦਰ। ਸੂਰਾ ਸੋਈ, ਸੂਰਾ ਸੋਈ, ਜੋ ਲੜੇ ਦੀਨ ਕੇ ਖੇਤ, ਸੂਰਾ ਸੋਈ, ਸੂਰਾ ਸੋਈ, ਜੋ ਲੜੇ ਦੀਨ ਕੇ ਖੇਤ, ਲੜੇ ਦੀਨ ਕੇ ਸੂਰਾ ਸੋਈ, ਸਦਕੇ ਜੋ ਵਾਹਿਗੁਰੂ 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 ਸਦਕੇ ਵਾਹਿਗੁਰੂ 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 ਜੂਲੜੇ ਦੀਨ ਕੇ ਗੇ ਸੂਰਾ ਸੋਈ, ਸੂਰਾ ਸੋਈ, ਜੋ ਲੜੇ ਦੀਨ ਕੇ ਇੱਕ ਸੂਰਾ ਸੋਈ, ਸੂਰਾ ਸੋਈ, ਬੋਲੋ ਜੀ ਬੋਲੋ, ਦੀਨ ਕੇ ਇੱਕ ਸੂਰਾ ਸੋਈ, ਸੂਰਾ ਸੋਈ। ਸਤਿ ਸ੍ਰੀ ਅਕਾਲ। ਅੱਜ ਜਿਤਨੀ ਸੰਗਤ ਬੈਠੀ ਹੈ, ਇੱਕ ਵਾਰੀ ਸਾਰੇ ਮਿਲ ਕੇ ਬੋਲੇ ਸੋਹਣੇ ਹਾਲ ਵੀ ਇਕੱਠਾ ਬੋਲਣਾ ਹੈ ਤੇ ਸਤਿ ਸ੍ਰੀ ਅਕਾਲ ਵੀ। ਸਾਰੇ ਫਤਿਹ ਦਿਵਸ ਤੇ ਜਕਾਰਾ ਦਿੱਲੀੋਂ ਆਵਾਜ਼ ਜਾਵੇ ਤੇ ਆਨੰਦਪੁਰ ਸਾਹਿਬ ਤੱਕ ਪਹੁੰਚੇ। ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ अपने खालसे पंथ सदके कर देते। किला छोड़ घर तक भी अपना लुटाया, बचपन में अपने पिता को कटाया, अकेला ही फिरता रहा जंगलों में, वो भारत का आशिक फिदा हो रहा है। बिछड़ गए श्री मात बच्चे प्यारे सरसा नदी थे, माता छोटे साहबजादे बाबा जोरावर सिंह बाबा फतेह सिंह। बिछड़ गए श्री मात बच्चे प्यारे, घबराए सिख आ हजूरी पुकारे। कहा क्यों करते हो फिक्र जहां पे निसारो, उन बच्चों का इम्तिहान हो रहा है। कि आख्या दो बड़े शहीद हो गए बाबा अजीत सिंह बाबा जुझार सिंह। कटाऊंगा कल तक इन बाकी को जाकर, अकेला रह जाऊंगा घर को लुटाकर। कभी बाप वारा कभी बच्चे वारे, ये किश्तों से कर्जा अदा हो रहा है। मेरा मुझ में किछ नहीं, जो किछ है सो तेरा, तेरा तुझको सौंपते क्या लागे मेरा। आओ एक बार सारे मिलके। जो किछ है सो तेरा, जो किछ है सो तेरा। जपो जो किछ है सो तेरा, जो किछ है सो तेरा। मेरा मुझ में किछ नहीं, सारे बोलो। मेरा मुझ में किछ नहीं, जो किछ है सो तेरा।
किछ है सो तेरा, सारे जपो। जो किछ है सो तेरा, जो किछ है सो तेरा कबीर, मेरा मुझ में किछ नहीं, मेरा मुझ में किछ नहीं, जो किछ है सो तेरा। मैं नाही प्रभ सब किछ तेरा, जपो। मैं नाही प्रभ सब किछ तेरा, मैं नाही प्रभ सब किछ तेरा, मैं नाही सारे बोलो। प्रभ सब किछ तेरा, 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 वाहिगुरू। सब किछ तेरा, सब किछ तेरा, मैं नाही प्रभ सब किछ तेरा, मैं नाही प्रभ सब किछ तेरा, ईके निर्गुण ऊके सारे गुण, ईके निर्गुण उगे सारे गुण, केल करत विच स्वामी मेरा, खेल करत विच स्वामी मेरा, जो किछ है सो तेरा, जो किछ है सो तेरा, जपो। जो किछ है सो तेरा, जो किछ है सो तेरा, कबीर, मेरा मुझ में किछ नहीं, मेरा मुझ में किछ नहीं, जो किछ है सो तेरा। बोले सोनिहा। मैं हूं परम पुरख को दासा, देखन आयो जगत तमाशा। गुरु गोबिंद सिंह महाराज जी कहते हैं, मैं तो एक परमात्मा का दास हूं और संसार की खेड देखन आया। मैं खिलाड़ी नहीं, मैं तो खेड वेखण वाला हाँ। ध्यान देना, जदों दो टीमां खेलदियां होवन, जे एक टीम के खिलाड़ियों नाल मन लाओगे, जे वो जित गई तो खुशी, हार गई दुख होएगा। साहब कहते हैं, मेरा चित एक विच नहीं लगा, मेरा चित तो अकाल पुरख दे चरना ना लगा। चित ना भयो हमरो आमन को, चुभी रही सुरत प्रभ चरणन। इस वास्ते मैं तो संसार का तमाशा देखन आया, मैं किसी एक पासे चित नहीं लाना। साध संगत, ये तमाशबीन बन के खेड वेखोगे तो उस खेड का आनंद लोगे। जे एक पासे मन ला के खेडोगे, जे वो जित गई टीम खुशी, हार गई दुख। इस वास्ते गुरु गोबिंद सिंह महाराज सच्चे पातशाह अखां दे सामने बच्चे
ਸ਼ਹੀਦ ਹੋ ਗਏ, ਅੱਖਾਂ ਵਿੱਚ ਅਥਰੂ ਨਹੀਂ ਆਇਆ। ਪਿਆਰ ਨਾਲ ਜਪੋ ਸ੍ਰੀ ਵਾਹਿਗੁਰੂ ਜੀ। ਮਹਾਰਾਜ ਜੀ ਬਚਨ ਕਰਦੇ ਸਨ। हे ਗੁਰੂ ਗੋਬਿੰਦ ਸਿੰਘ ਮਹਾਰਾਜ, ਤੇਰੇ ਵਰਗਾ ਕੋਈ ਦਾਨੀ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ, ਤੇਰੇ ਵਰਗਾ ਕੋਈ ਸ਼ੁਰਵੀਰ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ, ਤੇਰੇ ਵਰਗਾ ਨਾਮ ਜਪਣ ਵਾਲਾ ਵੀ ਕੋਈ ਨਹੀਂ। ਅੱਖ ਸ੍ਰੀ ਰਾਜ में राज, जोग में जोगी, तप में तपीसर, गृहस्थ में भोगी। भगती गुरु गोबिंद सिंह जी दी सिमरन कितना, नाम दी शक्ति कितनी है। साध संगत धर्म युद्ध ਦੇ ਸਮੇਂ ਵੀ ਕਲਗੀਧਰ ਪਾਤਸ਼ਾਹ ਅੰਮ੍ਰਿਤ ਵੇਲੇ ਕਦੇ ਨਿਤਨੇਮ ਨਹੀਂ ਛੱਡਦੇ ਸਨ। ਜਦੋਂ ਸਰਸਾ ਨਦੀ ਤੇ ਅਨੇਕਾਂ ਸਿੱਖ ਜਿੱਥੇ ਪਰਿਵਾਰ ਵਿਛੋੜਾ ਹੋਇਆ, ਸਰਸਾ ਨਦੀ ਦੇ ਤੇਜ਼ ਬਹਾਵ ਵਿੱਚ ਕਈ ਗੁਰਸਿੱਖ ਪਾਣੀ ਵਿੱਚ ਰੁੜ ਗਏ। ਨਦੀ ਪਾਰ ਹੋਈ, ਅੰਮ੍ਰਿਤ ਵੇਲਾ ਹੋਇਆ, ਸਤਿਗੁਰੂ ਕਹਿਣ ਲੱਗੇ, ਭਾਈ ਦਇਆ ਸਿੰਘ ਬੜੀ ਭੁੱਖ ਲੱਗੀ, ਪਾਤਸ਼ਾਹ थोड़ा अगे निकल जाइए, दुश्मन फौजां पीछे हैं, थोड़ा अगे निकल जाइए, फिर भोजन का प्रबंध करांगे। सतगुरु कहने लगे, दया सिंह मैं दुनियावी भोजन, शारीरिक भोजन की बात नहीं करता, मैं तो आखदा अमृत वेला हो गया, सानू कीर्तन दा भोजन छका। हर अमृत नाम भोजन नित पुंचो, सर्ब वेला मुख पाओ, जरा मरा ताप सब नाठा, गुण गोबिंद नित गा। पातशाह इस वेले कीर्तन, दुश्मन फौजां पिछे आखण लगे, हाँ जिस कोल नितनेम नहीं उस कोल बाकी दया की। आखो श्री इस वेले खालसा फौज लड़ रही सी, उत्थे फौजां दी लोड़ पई। जथेदार ने आख्या, जा एक सिंह नूं घोड़े ते रातों रात भज ते लाहौर जाके महाराजा रणजीत सिंह नूं खबर कर कि हुकूमत भेजो कि किते खालसे दी पिठ ना लग जावे, दुश्मन दल इत्थे बहुत है। साध संगत उस वेले जिस वेले सिंह पहुंचिया, अमृत वेले दा समा सी, महाराजा रणजीत सिंह नितनेम विच बैठे सन। जाके सेवादार नूं आख्या, मैनू फलानी थां तो जथेदार ने भेजिया, हुकूमत चाहिदी है, फौजां चाहिदियां। दुश्मन फौज उत्थे बहुत है, सिंघां दी फौज घट है। उन्हें आख्या इस वेले अंदर नहीं जा सकता, क्योंकि इस वेले महाराजा साहब नितनेम विच जुड़े हैं ते उन्हां दा हुक्म है, जद तक नितनेम पूरा ना होवे वो किसी नूं नहीं मिलदे। उन्हें आख्या जे समय ते फौजां ना पहुंचियां, खालसा फौज हार जाएगी। आख्या मैं कुछ नहीं कर सकता, महाराजा साहब का हुक्म है, जब तक नितनेम पूरा ना करा अंदर कोई ना आवे। सिंह बैठा रहा, अमृत वेला होया, महाराजा साहब बाहर आए, पूछया भाई किवें आया है? आख्या फौजां लड़ रही हैं, फौज की कमी हो गई है, कृपा करो फौजां इत्थों होर भेजो। मैं तां दी रात इत्थे आया बैठा, इस सिंह ने सेवादार ने तुहानूं मिलण ही नहीं दिता, कहंदे जब तक महाराजा साहब नितनेम ना कर लैण तद तक नहीं मिलांगे। महाराजा साहब कहण लगे, मैं थोड़े कोई जिताना है, आ जिहड़ा सी नितनेम करदे हां, इस दी शक्ति नाल साडीआं फौजां जितदियां। अख श्री जाओ फौजां लै जाओ। जिस वेले फौजां गईयां ते ओ मोर्चा फतेह होया खालसे दा। अख श्री आओ साध संगत, गुरु गोबिंद सिंह महाराज भगतां विचों श्रोमणी भगत, दातियां विचों श्रोमणी दाते ते शुरवीरां विचों श्रोमणी शुरवीर। भगती कितनी अमृत वेले आसां दी वार दा कीर्तन हो रहा है ते 250 सिंह शहीद हो गया जिहड़ा मोर्चे ते खड़ा सी, ते 250 सिंह जिहड़ा संगत विच बैठा सी। आसां दी वार दा भोग पिया ते सतगुरु ने फतेह बुलाई।
ਸੇਵਕ ਸਿੰਘ ਨੇ ਆ ਕੇ ਆਖਿਆ, ਪਾਤਸ਼ਾਹ ਜਿਹੜੇ 250 ਸਿੰਘ ਮੋਰਚੇ ਤੇ ਖੜੇ ਸਨ, ਉਹ ਸਿੰਘ ਸ਼ਹੀਦ ਹੋ ਗਏ। ਸਤਿਗੁਰੂ ਦੇ ਪਾਸ ਜਦੋਂ ਸਿੰਘ ਨੇ ਬੇਨਤੀ ਕੀਤੀ, ਭਾਈ ਦਇਆ ਸਿੰਘ ਦੀ ਅੱਖਾਂ ਵਿੱਚ ਆਂਸੂ ਆ ਗਏ। ਗਰੀਬ ਨਿਵਾਜ, ਅੱਜ ਇੱਕ ਇੱਕ ਸਿੰਘ ਸਾਨੂੰ ਕਿਤਨਾ ਕੀਮਤੀ, ਤੇ ਇੱਕ ਆਸਾਂ ਦੀ ਵਾਰ ਦੇ ਪਿੱਛੇ 250 ਸਿੰਘ ਸ਼ਹੀਦ ਕਰਾ ਦਿੱਤਾ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਦਇਆ ਸਿੰਘ ਬਾਕੀ ਕਿਤਨੇ ਰਹਿ ਗਏ, ਇਹ ਵੀ ਸ਼ਹੀਦ ਹੋ ਜਾਂਦੇ। ਦਇਆ ਸਿੰਘ ਤੂੰ ਵੀ ਸ਼ਹੀਦ ਹੋ ਜਾਂਦਾ, ਮੈਂ ਵੀ ਲੇਖੇ ਵਿੱਚ ਲੱਗ ਜਾਂਦਾ। ਪਰ ਜਿਹੜਾ ਸੀ ਅੱਜ ਕੀਰਤਨ ਸੁਣਿਆ ਨਾ, ਇਹ ਘਾਟੇ ਵਾਲਾ ਸੌਦਾ ਨਹੀਂ ਕੀਤਾ, ਨਫੇ ਵਾਲਾ ਕੀਤਾ। ਸਾਧ ਸੰਗਤ ਬੋਲੋ ਸ੍ਰੀ। ਹੋਏਗਾ ਕੋਈ ਐਸਾ? ਜੰਗ ਜੁੱਦਾਂ ਵਿੱਚ ਵੀ ਨਿਤਨੇਮ ਚੱਲ ਰਹੇ ਹੈ ਪੂਰਾ। कैसे कैसे प्यारे भाई कन्हैया जी वर्गे सिंह वेखदा है, आखदा दुश्मनां नूं पानी पिला रहे। सतगुरु को शिकायत हुई, मेरे पातशाह ने सदिया ते आख्या भाई कन्हैया दुश्मनां नूं भी पानी पिलाना है? नहीं पातशाह, मेरे कोलों तां जो पानी मंगदा है मैनूं यही आवाज आउंदी है, मेरा गुरु गोबिंद सिंह पानी मंग रहा है। मैनूं तां सब विच तेरी जोत नजर आंदी है, मैनूं तां कोई दुश्मन जापदा ही नहीं, ना को बैरी नहीं बिगाना, सगल संग हमको बन आई। आओ 5 मिनट बाकी हैं, सारे शब्द नाल जुड़िए। आज फतेह दिवस मना रहे हैं। गुरु गोबिंद सिंह महाराज जे भगती वेखो तो श्रोमणी, जे दाता वेखो साध संगत कोई धन का दान करता है, कोई भूमि का दान करता है। गुरु गोबिंद सिंह महाराज जी ने जिसने अपना सरबंस खालसे पंथों सदके कर दिता। प्यार नाल जपो श्री। शूरवीर केडे लखां दी फौज चमकौर दी कच्ची गड़ी नूं घेरी बैठी है, 10 लाख कच्ची फौज ते रात ताड़ी मार के जा रहे हैं। हिंद दा पीर जा रहा है, किसी विच ताकत होवे तां पकड़ के दिखाओ। साध संगत बोलो श्री। आओ सारे मिल के आज फतेह दिवस आए हो। गुरु कृपा करे, गुरु गोबिंद सिंह महाराज मेहर करन, खालसे दी सदा ही फतेह हो। खालसा ओ जेड़ा निंदा तो बचे, खालसा ओ जेड़ा गरीबां दी मदद करे, खालसा ओ जेड़ा भगती विच निपुण होवे, खालसा ओ जिहदे कोल नितनेम कदे ना विसरे, खालसा ओ जेड़ा सदा गुरु के हुक्म विच चले। साध संगत उस खालसे दा पुरब 14 तरीक विसाखी नूं भी आ रहा है। अज फतेह दिवस ते तुसीं सारे एकत्र होए हो। सारे महापुरख जितने आए जथेबंदियां, निहंग सिंह जथेबंदियां दा सब दे चरनां विच नमस्कार करता है। और दिल्ली गुरुद्वारा प्रबंधक कमेटी दे सहयोग नाल सोहना समागम प्रधान जी, जनरल सकत्तर, सारे मैंबरां दा धन्नवाद। इसे तरह धर्म प्रचार सोहने समागम करती रहे, संगतां नूं गुरु चरनां नाल जोड़ती रहे। गुरु नानक दा मिशन यही है, नाम जपो, धर्म दी किरत करो ते वंड के छको। आपां सारियां नूं गलवकड़ी विच लेने, कोई भी बुरा नहीं। साध संगत आओ प्यार दे नाल गुरु नानक साहब दा उचारिया ये शब्द सारे मिल के फिर समाप्ति है। साहिबा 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 मेरे साहिबा, तुझ बिन और न जाना मेरे साहिबा। गुण गावा नित तेरे, जब तुझ बिन और न जाना मेरे साहिबा। गुण गावा नित तेरे। मन मंदिर तन वेश कलंदर घाटी तीरथ नाम। एक शब्द मेरे प्राण बसत है, और जन्म ना आवा। साहिबा साहिबा
साहिबा मेरे साहिबा जब साहिबा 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 मेरे साहिबा मन विद्या दिया से दी मेरी माई कौन जाने पीर पराई हम मनाई चिंत पराई हम मनाई चिंत पर साहिबा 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 मेरे साहिबा सारे कृपा करो साहिबा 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 मेरे साहिबा अगमिया गोचन अलग अपारा चिंता करो हमारी जल थल मैयल हरपुर लीना घाट घाट ज्योत तुम्हारी सिख मत सब बुत तुम्हारी मंदिर छावा तेरे तुझ बिन अवर न जाना मेरे साहिबा गुण गवा नित तेरे साहिबा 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 मेरे साहिबा करो कृपा साहिबा कोई रस्ता खाली न रहे साहिबा धन गुरु गोबिंद सिंह जी साहिबा मेरे साहिबा जी जंत सब शरण तुम्हारी सर्व चिंत दुध पासे जो तुद पावे सोई चंगा एक नानक की अरदास साहिबा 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 मेरे साहिबा तुझ बिन न जाना मेरे साहिबा समाप्ति है साहिबा एक बारी मिल के कहो साहिबा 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 मेरे साहिबा बोलो जी बोलो साहिबा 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 मेरे साहिबा श्री हरि कृष्ण दिया ये जिस मिठे सब दुख जाए सब दुख जाए एक बहादुर सिमरिए एक बहादुर सिमरिए अजनों दिया में ताए अपनी सब हारी होए सहाय श्री हरि कृष्ण दिया ये सतगुਰਾਂ ਦਾ ਕੋਟਾਨ ਕੋਟ ਸ਼ੁਕਰਾਨਾ ਹੈ ਸ਼ੁਕਰਾਨਾ ਬਾਬਾ ਜੀ ਦਾ ਮਹਾਰਾਜ ਜੀ ਦਾ ਮੁਨੀ ਸਾਹਿਬ ਸੁਮਾ ਪੁਰਖਾਂ ਦਾ ਆਈਆਂ ਰੱਬ ਰੂਪ ਸੰਗਤਾਂ ਦਾ ਧੰਨਵਾਦ ਅੱਜ ਲਾਲ ਕਿਲੇ ਤੋਂ ਇਹ ਸੱਚ ਦਾ ਸੰਦੇਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੱਚ ਦਾ ਸੰਦੇਸ਼ ਸੰਸਾਰ ਨੂੰ ਮਿਲ ਰਿਹਾ ਹੈ ਕਿ ਗੁਰੂ ਕਾ ਸਿੱਖ ਗੁਰੂ ਨਾਨਕ ਦਾ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਿੱਖ ਸਦਾ ਹੀ ਸੇਵਾ ਸਿਮਰਨ
ਔਰ ਤਿਆਗ ਦੀ ਮੂਰਤੀ ਰਿਹਾ ਹੈ। ਸਾਧ ਸੰਗਤ ਬੋਲੋ ਸ੍ਰੀ। ਅੱਜ ਇਹ ਫਤਿਹ ਦਿਵਸ ਬਹੁਤ ਹੀ ਪਿਆਰੇ ਮਹਾਂਪੁਰਖ ਬਾਬਾ ਬਲਬੀਰ ਸਿੰਘ ਜੀ, ਉਹਨਾਂ ਦੇ ਸਾਰੇ ਜਥੇਬੰਦੀਆਂ, ਬਾਬਾ ਅਵਤਾਰ ਸਿੰਘ ਜੀ, ਬਾਬਾ ਲੱਖਾ ਸਿੰਘ ਜੀ ਨਾਨਕ ਸਾਹਿਬ, ਬਾਬਾ ਪੂਰੀ ਸਾਹਿਬ ਵਾਲੇ ਮਹਾਂਪੁਰਖ, ਮਹੰਤ ਕਰਮਜੀਤ ਸਿੰਘ ਜੀ, ਸਾਰਿਆਂ ਦਾ ਧੰਨਵਾਦ। ਦਿੱਲੀ ਗੁਰਦੁਆਰਾ ਕਮੇਟੀ ਦਾ ਧੰਨਵਾਦ, ਪ੍ਰਧਾਨ ਸਾਹਿਬ, ਜਨਰਲ ਸਕੱਤਰ ਸਾਹਿਬ, ਸਮੂਹ ਮੈਂਬਰ ਪ੍ਰਵਾਨ ਸਾਹਿਬ ਜੀ, ਔਰ ਬਾਬਾ ਬਗੇਲ ਸਿੰਘ ਜੀ, ਜਥੇਦਾਰ ਬਾਬਾ ਜੱਸਾ ਸਿੰਘ ਆਲੂਵਾਲੀਆ, ਜਥੇਦਾਰ ਬਾਬਾ ਜੱਸਾ ਸਿੰਘ ਰਾਮਗੜੀਆ ਜੀ, ਜਥੇਦਾਰ ਬਾਬਾ ਤਾਰਾ ਸਿੰਘ, ਜਥੇਦਾਰ ਬਾਬਾ ਮਹਾਂ ਸਿੰਘ, ਬਾਬਾ ਅਕਾਲੀ ਫੂਲਾ ਸਿੰਘ ਜੀ, ਸਾਰੇ ਮਹਾਂਪੁਰਖਾਂ ਦਾ, ਇਹ ਸੂਰਮਿਆਂ ਦਾ, ਸ਼ਹੀਦਾਂ ਦਾ ਸਮਾਗਮ ਫਤਿਹ ਦਿਵਸ ਦੇ ਰੂਪ ਵਿੱਚ ਲਾਲ ਕਿਲੇ ਵਿੱਚ ਅੱਜ ਚੱਲ ਰਿਹਾ ਹੈ। ਸਦਾ ਹੀ ਇਸੇ ਤਰ੍ਹਾਂ ਇਹ ਸਮਾਗਮ ਪੂਰੇ ਸੰਸਾਰ ਵਿੱਚ ਚੱਲਣ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੱਚੀ ਬਾਣੀ ਦਾ उपदेश, जिस तरह सूरज का प्रकाश सबके लिए साझा है, सबके लिए समान है, श्री गुरु ग्रंथ साहब की बाणी का प्रकाश सब जीवां वास्ते समान है। जो कोई अपने घर ਦੀਆਂ ਖਿੜਕੀਆਂ ਸਵੇਰੇ ਦਰਵਾਜ਼ੇ ਖੋਲਦਾ ਹੈ, ਜਿਵੇਂ ਸੂਰਜ ਦਾ ਪ੍ਰਕਾਸ਼ ਉਹਦੇ ਘਰ ਆ ਜਾਂਦਾ ਹੈ, ਜਿਹੜੇ ਆਪਣੇ ਅੰਦਰ ਦੀਆਂ ਕੋਠੜੀਆਂ ਖੋਲੇਗਾ ਉਹਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਕਾਸ਼ ਸਮਾਏਗਾ। ਭੁੱਲਾਂ ਚੁੱਕਾਂ ਦੀ ਖਿਮਾ। ਸਾਰਾ ਸਮਾਗਮ GNN ਪੰਜਾਬੀ ਤੇ ਵੀ ਨਾਲ ਲਾਈਵ ਹੋ ਰਿਹਾ, GSPS ਤੇ और कीर्तन प्रधाना सारे चैनल लाइव कर रहे हैं। टाइम TV ते भी चढ़दी कला ते दर्दी साहब इस समागम निभा रहे हैं। भुल्लां चुक्कां दी खिमा। अगला प्रोग्राम प्यार नाल सरवण करो, खुशियां बख्शो जी। वाहिगुरू जी का खालसा, वाहिगुरू जी की फतेह। सत श्री अकाल। ਇਹ ਸਨ ਬਹੁਤ ਹੀ ਸਤਿਕਾਰਯੋਗ ਸਤਿਗੁਰਾਂ ਦੇ ਕੀਰਤਨੀਏ ਭਾਈ ਸਾਹਿਬ ਭਾਈ ਚਮਨਜੀਤ ਸਿੰਘ ਜੀ, ਜੋ ਆਪ ਸਭ ਸੰਗਤਾਂ ਨੂੰ ਗੁਰਬਾਣੀ ਦੇ ਮਨੋਹਰ ਕੀਰਤਨ ਦੁਆਰਾ ਨਿਹਾਲ ਕਰ ਰਹੇ ਸੀ। ਸੋ ਇਸ ਸਜੇ ਸੁੰਦਰ ਦਰਬਾਰ ਦੇ ਵਿੱਚ ਸੰਗਤਾਂ ਦਾ ਭਾਰੀ ਠਾਠਾ ਮਾਰਦਾ ਇਕੱਠ ਨਜ਼ਰ ਆ ਰਿਹਾ। ਬੜੀਆਂ ਖੁਸ਼ੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ ਔਰ ਸਮੁੱਚੀ ਕਮੇਟੀ ਵੱਲੋਂ ਜੀਓ ਆਇਆ ਕਹਿੰਦੇ ਆ। ਜਿੱਥੇ ਆਪ ਸਭ ਸੰਗਤਾਂ ਇਸ ਦਰਬਾਰ ਦੇ ਵਿੱਚ ਹਾਜ਼ਰ ਹੋਏ ਹੋ, ਉੱਥੇ ਹੀ ਬਹੁਤ ਉੱਚ ਕੋਟੀ ਦੇ ਵਿਦਵਾਨ ਮਹਾਂਪੁਰਖ ਸੰਤ ਸਮਾਜ ਤੋਂ ਸੰਤ ਮਹਾਂਪੁਰਖ ਵੀ ਪਹੁੰਚੇ ਨੇ। ਉਹਨਾਂ ਨੂੰ ਵੀ ਆਪਾਂ ਜੀਓ ਆਇਆ ਕਹਿੰਦੇ ਆ। ਹੁਣੇ ਹੀ ਸੰਤ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ, ਸਾਬਕਾ ਪ੍ਰਧਾਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ। ਉਹਨਾਂ ਨੂੰ ਵੀ ਅਸੀਂ ਸਤਿਕਾਰ ਦਿੰਦੇ ਹਾਂ, ਜੀਓ ਆਇਆ ਕਹਿੰਦੇ ਆ। ਮਹੰਤ ਕਰਮਜੀਤ ਸਿੰਘ ਜੀ, ਮੌਜੂਦਾ ਪ੍ਰਧਾਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ। ਸਰਦਾਰ ਜਗਜੀਤ ਸਿੰਘ ਜੀ ਦਰਦੀ, ਚੇਅਰਮੈਨ ਚੜ੍ਹਦੀ ਕਲਾ ਟਾਈਮ TV ਦੇ, ਉਹ ਵੀ ਆਪ ਸਭ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਸਤਿਕਾਰਯੋਗ ਸ਼ਾਹ ਅਵਤਾਰ ਸਿੰਘ ਜੀ ਮਹਾਂਪੁਰਖ, ਉਹ ਵੀ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ। ਜੀਓ ਆਇਆ ਕਹਿੰਦੇ ਆ। ਸਾਡੇ ਭੈਣ ਜੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਚੇਚੇ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। ਸ਼੍ਰੀਮਤੀ ਮੀਨਾਕਸ਼ੀ ਲੇਖੀ ਜੀ, ਮੈਂਬਰ ਪਾਰਲੀਮੈਂਟ, ਉਹ ਵੀ ਆਪ ਸਭ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ, ਸਤਿਗੁਰਾਂ ਨੂੰ ਨਤਮਸਤਕ ਹੋ ਰਹੇ ਨੇ। ਸੋ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂ ਕਿ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਨੇ ਜਲਦੀ ਜਾਣ ਦੀ ਚੇਸ਼ਟਾ ਕੀਤੀ ਹੈ। ਸੋ ਮੈਂ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ, ਉਹਨਾਂ ਨੂੰ ਬੇਨਤੀ ਕਰਾਂਗੇ ਉਹਨਾਂ ਨੂੰ ਸਨਮਾਨ ਦੇਣਗੇ। ਬੋਲੇ ਸੋ ਨਿਹਾਲ। ਲੰਗਰਾਂ ਦੀ ਸੇਵਾ ਇਸ ਦਰਬਾਰ ਦੇ ਵਿੱਚ ਜੋ ਅੱਜ ਹੋ ਰਹੀ ਹੈ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਹੋ ਰਹੀ ਹੈ। ਸੋ ਅਤ ਸਤਿਕਾਰਯੋਗ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ, ਚੇਅਰਮੈਨ ਮਾਈਨੋਰਟੀ ਕਮਿਸ਼ਨ ਭਾਰਤ ਸਰਕਾਰ ਤੋਂ, ਉਹ ਵੀ ਸਭ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਜੀਓ ਆਇਆ ਕਹਿੰਦੇ ਆ, ਸਤਿਕਾਰ ਦਿੰਦੇ ਆ। ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ, ਸਾਡੇ ਸਾਬਕਾ ਪ੍ਰਧਾਨ, ਬੜਾ ਮਿਸ ਕਰਦੇ ਹਾਂ ਅਸੀਂ ਇਹਨਾਂ ਨੂੰ। ਉਹ ਵੀ ਅੱਜ ਉਚੇਚੇ ਤੌਰ ਤੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਔਰ ਆਪਣੇ ਭਰਾਵਾਂ ਨੂੰ ਮਿਲਣ ਵਾਸਤੇ, ਸਤਿਗੁਰਾਂ ਨੂੰ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ। ਜੀਓ ਆਇਆ ਕਹਿੰਦੇ ਆ। ਟਿੱਕਾ ਰਾਜਾ ਸ਼ਤਰੂ ਸਿੰਘ ਜੀ, ਸ਼ਤਰੂਜੀਤ ਸਿੰਘ ਜੀ, ਬਾਬਾ ਜੱਸਾ ਸਿੰਘ ਆਲੂਵਾਲਿਆਂ ਦੀ 10ਵੀਂ ਵੰਸ਼ ਚੋਂ, ਉਹ ਵੀ 10ਵੀਂ ਵੰਸ਼ ਚੋਂ ਸ਼ਤਰੂਜੀਤ ਸਿੰਘ ਜੀ ਵੀ ਉਚੇਚੇ ਤੌਰ ਤੇ ਪਹੁੰਚੇ ਨੇ, ਸੰਗਤਾਂ ਦੇ ਦਰਸ਼ਨ ਕਰਨਗੇ। ਪ੍ਰਿੰਸ ਸੁਰਜੀਤ ਸਿੰਘ ਜੀ ਵੀ ਪਹੁੰਚੇ ਨੇ, ਉਹ ਵੀ ਦਰਸ਼ਨ ਕਰਨਗੇ। ਸੋ ਮੈਂ ਕਾਲਕਾ ਜੀ ਨੂੰ ਬੇਨਤੀ ਕਰਾਂ
ਸ਼ਾਹ ਅਵਤਾਰ ਸਿੰਘ ਜੀ, ਉਹਨਾਂ ਦਾ ਸਨਮਾਨ ਕਰਨਗੇ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਹਲੋਂ। ਬੋਲੇ ਸੋ ਨਿਹਾਲ। ਸੋ ਮੈਂ ਸਰਦਾਰ ਅਕਬਾਲ ਸਿੰਘ ਜੀ ਲਾਲਪੁਰਾ ਜੀ, ਮਨਜਿੰਦਰ ਸਿੰਘ ਜੀ ਸਿਰਸਾ ਜੀ ਔਰ ਮੀਨਾਕਸ਼ੀ ਲੇਖੀ ਜੀ ਭੈਣ ਜੀ ਨੂੰ ਬੇਨਤੀ ਕਰਦਾ ਕਿ ਸਟੇਜ ਤੇ ਆ ਜਾਓ। ਟਿੱਕਾ ਰਾਜਾ ਸ਼ਤਰੂਜੀਤ ਸਿੰਘ ਜੀ ਨੂੰ ਵੀ ਮੈਂ ਬੇਨਤੀ ਕਰਦਾ ਕਿ ਸਟੇਜ ਤੇ ਆ ਜਾਓ। ਹੁਣ ਬਾਬਾ ਜੀਤ ਸਿੰਘ ਜੀ ਜੋਲਾਂ ਵਾਲਿਆਂ ਦਾ ਸਨਮਾਨ ਕੀਤਾ ਜਾਣਾ, ਜੋ ਕਿ ਮੈਨੂੰ ਹੁਣੇ ਪਤਾ ਲੱਗਿਆ ਕਿ ਹੋਤੀ ਮਰਦਾਨ ਸੰਪਰਦਾਇ ਦੇ ਵਿੱਚੋਂ ਨੇ ਬਾਬਾ ਜੀਤ ਸਿੰਘ ਜੀ ਜੋਲਾਂ ਵਾਲੇ। ਬੋਲੇ ਸੋ ਨਿਹਾਲ। ਸੋ ਆਏ ਸਾਰੇ ਮਹਾਂਪੁਰਖਾਂ ਦਾ, ਉਹਨਾਂ ਦੇ ਨਾਲ ਜਿਹੜੇ ਜਥੇ 'ਚੋਂ ਮੇਰੇ ਸਿੰਘ ਆਏ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਹਜ਼ੂਰੀ ਵਿੱਚ ਆ ਜਾਣ। ਬੋਲੇ ਸੋ ਨਿਹਾਲ। ਬਾਬਾ ਜੋਲਾਂ ਵਾਲੇ ਬਾਬਾ ਅਜੀਤ ਸਿੰਘ ਜੀ ਕੁਝ ਮਿੰਟ ਵਾਸਤੇ ਆਪ ਸਭ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਮੈਂ ਬਾਬਾ ਜੀ ਨੂੰ ਬੇਨਤੀ ਕਰਾਂ ਕਿ ਸਟੇਜ ਤੇ ਆਉਣ ਦੀ ਖੇਚਲ ਕਰਨਗੇ। ਬਾਬਾ ਅਜੀਤ ਸਿੰਘ ਜੀ ਜੋਲਾਂ ਵਾਲੇ। ਦੀਨ ਦੁਨੀਆ ਦੇ ਮਾਲਕ, ਜੁਗੋ ਜੋਗਿਆ ਟਲ, ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸਰਨ ਵਿੱਚ ਜੋੜ ਬੈਠੇ ਬੇਅੰਤ ਹੀ ਸੰਤ ਮਹਾਪੁਰਸ਼, ਸਮੁੱਚੇ ਗੁਰੂ ਖਾਲਸਾ ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਦੇ ਦਰਸ਼ਨ ਕਰਦੇ ਹੋਏ ਸਾਹਿਬੇ ਕਮਾਲ ਸਰਬੰਸ ਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਸਾਰੇ ਹੀ ਪਿਆਰ ਨਾਲ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਸਾਧ ਸੰਗਤ, ਦਿੱਲੀ ਸਿੱਖ ਗੁਰਦੁਆਰਾ ਕਮੇਟੀ ਨੇ ਜੋ ਇਹ ਬਹੁਤ ਉਦਮ ਪ੍ਰਸਾਰਿਤ ਕੀਤਾ, ਜੋ ਸਿੱਖ ਕੌਮ ਦੇ ਮਹਾਨ ਯੋਧੇ, ਸੂਰਬੀਰ ਬਹਾਦਰ, ਸ਼੍ਰੋਮਣੀ ਪੰਥ ਅਕਾਲੀ ਦਾ ਬੁੱਢਾ ਦਲ ਦੇ ਬਾਬਾ ਅਕਾਲੀ ਫੂਲਾ ਸਿੰਘ ਜੀ ਹੁਣਾਂ ਦੀ ਸ਼ਤਾਬਦੀ, ਜਥੇਦਾਰ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਜੀ ਰਾਮਗੜੀਆ, ਉਹਨਾਂ ਦੀ 300 ਸਾਲਾ ਸ਼ਤਾਬਦੀ ਬੜੇ ਪਿਆਰ ਤੇ ਸ਼ਰਧਾ ਦੇ ਜਾਹੋ ਜਲਾਲ ਨਾਲ ਮਨਾ ਰਹੀਆਂ ਸੰਗਤਾਂ। ਜਿਨ੍ਹਾਂ ਸੂਰਬੀਰ ਬਹਾਦਰਾਂ ਨੂੰ ਅੱਜ ਆਪਾਂ ਯਾਦ ਕਰ ਰਹੇ ਹਾਂ, ਇਹ ਬਚਪਨ ਤੋਂ ਅੰਮ੍ਰਿਤਧਾਰੀ ਗੁਰਸਿੱਖ, ਬਾਣੀ ਦੇ ਬਾਣੇ ਨਾਲ ਪਿਆਰ ਰੱਖਣ ਵਾਲੇ, ਗੁਰੂ ਗ੍ਰੰਥ ਸਾਹਿਬ ਜੀ ਦੇ ਭਰੋਸਾ ਰੱਖਣ ਵਾਲੇ ਸਿਰ ਲੱਥ ਯੋਧੇ, ਜਿਨ੍ਹਾਂ ਨੇ ਸਾਧ ਸੰਗਤ ਤੇ ਦਿੱਲੀ ਦੀ ਫਤਿਹ ਕੀਤਾ ਸੀ। ਆ ਦਿੱਲੀ ਫਤਿਹ ਦਿਵਸ ਬੜੇ ਸ਼ਾਨੋ ਸ਼ੌਕ ਤੇ ਜਾਹੋ ਜਲਾਲ ਨਾਲ ਸੰਗਤਾਂ ਮਨਾ ਰਹੀਆਂ। ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਹਰਮੀਤ ਸਿੰਘ ਹੁਣੀ, ਕਾਲੋਂ ਜੀ ਹੁਣੀ, ਜੋ 2 ਰੋਜ਼ ਪਹਿਲਾਂ ਸ੍ਰੀ ਅਕਾਲ ਤਖ਼ਤ ਸਾਹਿਬ ਸ੍ਰੀ ਦਰਬਾਰ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ 5 ਪਿਆਰਿਆਂ ਦੀ ਅਗਵਾਈ ਵਿੱਚ ਇੱਕ ਬਹੁਤ ਹੀ ਸੁੰਦਰ ਵਿਸ਼ਾਲ ਦਿੱਲੀ ਫਤਿਹ ਮਾਰਚ ਅਰਦਾਸ ਕਰਕੇ ਆਰੰਭ ਕਰਕੇ ਦਿੱਲੀ ਮਜਨੂ ਟਿੱਲੇ ਕੱਲ ਪਹੁੰਚ ਕਰਕੇ ਸਮਾਪਤੀ ਕੀਤੀ। ਸਾਧ ਸੰਗਤ ਜਿਹਨਾਂ ਸੂਰਬੀਰਾਂ ਦਾ ਆਪਾਂ ਯਾਦ ਕਰ ਰਹੇ ਹਾਂ, ਇਹ ਦਿਨ ਮਨਾਉਣੇ ਸਾਡਾ ਫਰਜ਼ ਬਣਦਾ। ਨਾਲ ਨਾਲ ਜਿਵੇਂ ਉਹ ਗੁਰਸਿੱਖ ਅੰਮ੍ਰਿਤਧਾਰੀ ਹੋ ਕੇ ਸਾਰੇ ਕਾਰਜ ਕਰਦੇ ਰਹੇ, ਆਪਾਂ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਖਸ਼ਿਆ ਅੰਮ੍ਰਿਤ ਛਕੀਏ, ਰਹਿਤਾਂ ਰੱਖੀਏ, ਕਰਿਆਤਾਂ ਤੋਂ ਪਰਹੇਜ਼ ਕਰੀਏ, ਨਸ਼ਿਆਂ ਦਾ ਤਿਆਗ ਕਰੀਏ,
ਬਾਣੀ ਦੇ ਬਾਣੇ ਨਾਲ ਪਿਆਰ ਕਰੀਏ, ਜੇ ਨਾਲੇ ਮਨੁੱਖਾ ਜਨਮ ਸਫਲਾ ਹੋ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਵਧਾਈਆਂ। ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਦੁਬਾਰਾ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਅਜੀਤ ਸਿੰਘ ਜੀ ਜੋਲਾ ਵਾਲਿਆਂ ਦਾ। ਸੋ ਮੈਂ ਹੁਣ ਬੇਨਤੀ ਕਰਾਂ ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ, ਸਾਡੇ ਸਾਬਕਾ ਪ੍ਰਧਾਨ, ਉਹ ਵੀ ਆਪ ਸਭ ਸੰਗਤਾਂ ਨਾਲ ਕੁਝ ਸਮਾਂ ਵਿਚਾਰ ਸਾਂਝੇ ਕਰਨਗੇ। ਸੋ ਉਸ ਤੋਂ ਪਹਿਲਾਂ ਭੈਣ ਜੀ ਮੀਨਾਕਸ਼ੀ ਲੇਖੀ ਜੀ, ਜੋ ਭਾਰਤ ਸਰਕਾਰ ਦੇ ਵਿੱਚ ਮੈਂਬਰ ਪਾਰਲੀਮੈਂਟ ਨੇ, ਨਾਲ ਹੀ ਐਕਸਟਰਨਲ ਅਫੇਅਰਸ ਤੇ ਕਲਚਰਲ ਮਿਨਿਸਟਰ ਵੀ ਨੇ ਭਾਰਤ ਸਰਕਾਰ ਦੇ ਵਿੱਚ। ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਸਤਿਗੁਰਾਂ ਦੀ ਹਜ਼ੂਰੀ ਵਿੱਚ ਆ ਜਾਣ, ਉਹਨਾਂ ਦਾ ਸਨਮਾਨ ਕੀਤਾ ਜਾਣਾ। ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਹਲੋਂ, ਅਰੇ ਮਨਜਿੰਦਰ ਸਿੰਘ ਜੀ ਸਿਰਸਾ ਜੀ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ। ਸੋ ਮੈਂ ਹੁਣ ਬੇਨਤੀ ਕਰਾਂ ਕਿ ਮਹੰਤ ਕਰਮਜੀਤ ਸਿੰਘ ਜੀ, ਪ੍ਰਧਾਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਹੈ। ਇੱਕ ਸੁਰਪਾਓ, ਇੱਕ ਸ਼ਾਲ ਤੇ ਇੱਕ ਮੋਮੈਂਟੋ ਦੁਆਰਾ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਹਲੋਂ। ਬੋਲੇ ਸੋ ਨਿਹਾਲ। ਸੋ ਜਿਹੜੇ ਵੀ ਮਹਾਂਪੁਰਖਾਂ ਨੇ ਸੰਤ ਸਮਾਜ ਚੋਂ ਔਰ ਨਿਹੰਗ ਸਿੰਘ ਜਥੇਬੰਦੀਆਂ ਅੱਜ ਸਾਡੇ ਕੋਲ ਠਹਿਰਨਗੇ ਕੱਲ ਦੇ ਪ੍ਰੋਗਰਾਮ ਵਾਸਤੇ ਵੀ, ਉਹਨਾਂ ਦਾ ਸਨਮਾਨ ਕੱਲ ਕੀਤਾ ਜਾਣਾ। ਸੋ ਕੋਈ ਵੀ ਮਹਾਂਪੁਰਖ ਬੇਨਤੀ ਹੈ ਵੀ ਜਾਣ ਦੀ। ਬਾਬਾ ਹਰਿਆਣਾ ਕਮੇਟੀ ਦੇ ਵਾਈਸ ਪ੍ਰੈਜ਼ੀਡੈਂਟ ਬਾਬਾ ਗੁਰਮੀਤ ਸਿੰਘ ਜੀ ਵੀ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ। ਸਰਬਜੀਤ ਸਿੰਘ ਜੀ ਵਿਰਕ। ਬੋਲੇ ਸੋ ਨਿਹਾਲ। ਸੋ ਬਹੁਤ ਹੀ ਸਤਿਕਾਰਯੋਗ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ, ਚੇਅਰਮੈਨ ਮਾਈਨੋਰਟੀ ਕਮਿਸ਼ਨ ਭਾਰਤ ਸਰਕਾਰ, ਉਹ ਵੀ ਸਤਿਗੁਰਾਂ ਦੀ ਹਜ਼ੂਰੀ ਵਿੱਚ ਆ ਜਾਣ। ਉਹਨਾਂ ਦਾ ਵੀ ਸਤਿਕਾਰ ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ, ਜਨਰਲ ਸਕੱਤਰ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਇਹਨਾਂ ਵੱਲੋਂ ਕੀਤਾ ਜਾਣਾ। ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਜੀ। ਬੋਲੇ ਸੋ ਨਿਹਾਲ। ਸੋ ਬੜੀ ਖੁਸ਼ੀ ਹੁੰਦੀ ਹੈ। ਸਿਰਸਾ ਜੀ ਕਹਿੰਦੇ ਜਦੋਂ ਸਾਡੇ ਪੱਗਾਂ ਵਾਲੇ ਸਰਕਾਰਾਂ ਦੇ ਵਿੱਚ ਉੱਚਿਆਂ ਅਹੁਦਿਆਂ ਤੇ ਪਹੁੰਚਦੇ ਨੇ, ਬੜੀ ਖੁਸ਼ੀ ਹੁੰਦੀ ਹੈ, ਚਾਹ ਹੁੰਦਾ ਤੇ ਛਾਤੀ ਚੌੜੀ ਹੋ ਜਾਂਦੀ ਹੈ। ਸੋ ਇਕਬਾਲ ਸਿੰਘ ਜੀ ਲਾਲਪੁਰਾ ਜੀ ਦਾ ਧੰਨਵਾਦ। ਜਗਜੀਤ ਸਿੰਘ ਜੀ ਦਰਦੀ, ਚੇਅਰਮੈਨ ਚੜ੍ਹਦੀ ਕਲਾ ਟਾਈਮ ਟੀਵੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ। ਪਦਮ ਸ਼੍ਰੀ ਅਵਾਰਡ ਤੋਂ ਸਨਮਾਨਿਤ ਭਾਰਤ ਸਰਕਾਰ ਵੱਲੋਂ। ਬੋਲੇ ਸੋ ਨਿਹਾਲ। ਟਿੱਕਾ ਰਾਜਾ ਸ਼ਤਰੂਜੀਤ ਸਿੰਘ ਜੀ, ਬਾਬਾ ਜੱਸਾ ਸਿੰਘ ਆਲੂਵਾਲੀਆ ਜੀ ਦੀ 10ਵੀਂ ਵੰਸ਼ ਚੋਂ ਨੇ। ਬੜੀ ਖੁਸ਼ੀ ਹੋਈ ਹੈ ਵੇਖ ਕੇ ਇਹਨਾਂ ਨੂੰ, ਉਹਨਾਂ ਦੀ ਹਲੇ ਅੰਸ਼-ਵੰਸ਼ ਵਿੱਚੋਂ। ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਸਤਿਗੁਰਾਂ ਦੀ ਹਜ਼ੂਰੀ ਵਿੱਚ ਆ ਜਾਣ। ਬੋਲੇ ਸੋ ਨਿਹਾਲ। ਪ੍ਰਿੰਸ ਸੁਰਜੀਤ ਸਿੰਘ ਜੀ, ਉਹ ਵੀ ਇਹਨਾਂ ਸੂਰਿਆਜੀਤ ਸਿੰਘ ਜੀ, ਪ੍ਰਿੰਸ ਸੂਰਿਆਜੀਤ ਸਿੰਘ ਜੀ। ਬੋਲੇ ਸੋ ਨਿਹਾਲ। ਸੋ ਹੁਣ ਮੈਂ ਬੇਨਤੀ ਕਰਾਂ, ਪਹਿਲਾਂ ਸਿਰਸਾ ਜੀ ਦਾ ਸਨਮਾਨ ਕੀਤਾ ਜਾਣਾ। ਮਨਜਿੰਦਰ ਸਿੰਘ ਜੀ ਸਿਰਸਾ
ਸਾਡੇ ਬਹੁਤ ਹੀ ਪਿਆਰ ਵਾਲੇ ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਬੋਲੇ ਸੋ ਨਿਹਾਲ। ਸੋ ਮੈਂ ਮਨਜਿੰਦਰ ਸਿੰਘ ਸਿਰਸਾ ਜੀ ਨੂੰ ਬੇਨਤੀ ਕਰਾਂ ਕਿ ਸਟੇਜ ਤੇ ਆ ਕੇ ਆਪ ਸਭ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ 'ਚ ਸੱਜ ਬੈਠੀ ਗੁਰੂ ਪਿਆਰੀ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਹੀ ਖੁਸ਼ੀ ਦਾ ਇਹ ਦਿਹਾੜਾ ਹੈ ਜਦੋਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਉਸ ਮਹਾਨ ਇਤਿਹਾਸ ਨੂੰ ਸਮਰਪਿਤ, ਜੋ ਇਤਿਹਾਸ ਮਹਾਨ ਜਰਨੈਲ ਬਾਬਾ ਜੱਸਾ ਸਿੰਘ ਜੀ ਰਾਮਗੜੀਆ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਬਾਬਾ ਬਘੇਲ ਸਿੰਘ ਜੀ ਔਰ ਬਾਕੀ ਉਹਨਾਂ ਦੇ ਸਾਥੀ ਜਰਨੈਲਾਂ ਨੇ ਦਿੱਲੀ ਨੂੰ ਫਤਿਹ ਕਰਕੇ ਇਸ ਲਾਲ ਕਿਲੇ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਚੜਾ ਕੇ ਔਰ ਪੂਰੇ ਇਸ ਭਾਰਤ ਵਰਤ ਦੇ ਅੰਦਰ ਇੱਕ ਬਹੁਤ ਵੱਡਾ ਸੰਦੇਸ਼ ਦਿੱਤਾ ਕਿ ਜੋ ਦੇਸ਼ ਦੀ ਰਾਜਧਾਨੀ ਆ, ਉਸ ਵੇਲੇ ਸ਼ਾਹ ਆਲਮ II ਜਿੱਥੇ ਬੈਠਾ ਸੀ, ਜਿਸ ਤਖਤ ਦੇ ਕਦੀ ਬੜੇ ਮਾਣ ਕਰਦੇ ਸੀ, ਜਿਸ ਤਖਤ ਤੇ ਬੈਠ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਮਹਾਨ ਸ਼ਹਾਦਤ ਦੇ ਫਰਮਾਨ ਸੁਣਾਏ ਗਏ ਸੀ, ਨਾ ਕੇਵਲ ਉਸ ਤਖਤ ਤੇ ਪਹੁੰਚੇ ਬਲਕਿ ਜਾਣ ਲੱਗਿਆਂ ਉਸ ਤਖਤ ਨੂੰ ਬੰਨ੍ਹ ਕੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਚਰਨਾਂ 'ਚ ਜਾ ਕੇ ਪਹੁੰਚਾਇਆ। ਇਹ ਸਾਡਾ ਉਹ ਸੁਨਹਿਰੀ ਇਤਿਹਾਸ ਆ ਜੋ ਸਾਡੀ ਕੌਮ ਕਿਤੇ ਨਾ ਕਿਤੇ ਭੁੱਲਦੀ ਜਾ ਰਹੀ ਸੀ। ਮੈਨੂੰ ਬੜੀ ਪ੍ਰਸੰਨਤਾ ਹੈ, ਬੜੀ ਖੁਸ਼ੀ ਹੈ ਇਸ ਗੱਲ ਦੀ। ਦਿੱਲੀ ਨੂੰ ਫਤਿਹ ਕਰਨਾ, ਉਸ ਵੇਲੇ ਆ ਕੇ ਦਿੱਲੀ ਦੇ ਅੰਦਰ ਗੁਰੂ ਸਾਹਿਬਾਨਾਂ ਦੇ ਚਰਨ ਛੋਹ ਸਥਾਨਾਂ ਦੀ ਭਾਲ ਕਰਨਾ, ਉਹਨਾਂ ਸਥਾਨਾਂ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਨਾ, ਇਹ ਸਭ ਕੁਝ ਉਹਨਾਂ ਮਹਾਨ ਜਰਨੈਲਾਂ ਨੇ ਕੀਤਾ ਜਿਨ੍ਹਾਂ ਦੇ ਚਰਨਾਂ 'ਚ ਅੱਜ ਅਸੀਂ ਸਜਦਾ ਕਰ ਰਹੇ ਹਾਂ। ਜਿੱਥੇ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ, ਉੱਥੇ ਹੀ ਜੱਸਾ ਸਿੰਘ ਰਾਮਗੜੀਆ ਜੀ ਦੀ ਮਹਾਨ ਸ਼ਤਾਬਦੀ ਵੀ ਮਨਾ ਰਹੇ ਹਾਂ। ਪਰ ਮੈਨੂੰ ਇਹ ਗੱਲ ਵੀ ਜ਼ਰੂਰ ਤੁਹਾਨੂੰ ਯਾਦ ਕਰਾਉਣੀ ਚਾਹੀਦੀ ਸੰਗਤ ਜੀ, ਇਸ ਇਤਿਹਾਸ ਨੂੰ, ਜਿਵੇਂ ਕਿ ਹੋਰ ਇਹੋ ਜਿਹੇ ਬਹੁਤ ਸਾਰੇ ਇਤਿਹਾਸ ਆ ਜਿਹੜੇ ਸਿੱਖ ਕੌਮ ਨੇ ਸਿਰਜੇ ਪਰ ਉਹਨਾਂ ਨੂੰ ਬਾਅਦ 'ਚ ਕਦੀ ਸੰਭਾਲਿਆ ਨਹੀਂ, ਇਸ ਇਤਿਹਾਸ ਨੂੰ ਵੀ ਸਾਡੇ ਲੋਕਾਂ ਨੇ ਦਿਲ 'ਚ ਸੰਭਾਲਿਆ ਨਹੀਂ। ਮੈਨੂੰ ਬੜਾ ਅਫਸੋਸ ਔਰ ਦੁੱਖ ਨਾਲ ਜੇ ਕਹਿਣਾ ਪੈ ਰਿਹਾ ਹੈ ਕਿ ਕੌਮ ਹਮੇਸ਼ਾ ਬਹੁਤ ਵੱਡੇ ਵੱਡੇ ਇਤਿਹਾਸ ਰਚਦੀ ਆ, ਪਰ ਕਈ ਵਾਰ ਸਾਡੇ ਲੋਕ ਬਾਅਦ ਦੇ ਅੰਦਰ ਆਪਸੀ ਝਗੜਿਆਂ ਤੱਕ ਹੀ ਸੀਮਿਤ ਰਹਿ ਜਾਂਦੇ ਨੇ, ਆਪਸੀ ਝਗੜਿਆਂ 'ਚ ਹੀ ਨਿਬੜ ਜਾਂਦੇ ਨੇ ਔਰ ਇਤਿਹਾਸ ਨੂੰ ਕਦੀ ਪਹੁੰਚਾਉਣ ਦੀ, ਉਸ ਨੂੰ ਯਾਦ ਕਰਨ ਦੀ ਕਦੀ ਕੋਸ਼ਿਸ਼ ਨਹੀਂ ਕਰਦੇ। ਉਸ ਨੂੰ ਲਿਖਣਾ ਤੇ ਬਹੁਤ ਦੂਰ ਦੀ ਗੱਲ ਆ। ਇਹ ਸਾਨੂੰ ਗੁਰੂ ਸਾਹਿਬ ਦੀ ਰਹਿਮਤ ਔਰ ਬਖਸ਼ਿਸ਼ ਹੋਈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਰਸ ਹੋਇਆ। ਇਹ ਜਦੋਂ ਸਾਨੂੰ ਕਮੇਟੀ ਦੀ ਸੇਵਾਵਾਂ ਮਿਲੀਆਂ, ਮੈਂ ਸੰਗਤ ਨੂੰ ਯਾਦ ਕਰਾਉਣਾ ਚਾਹੁੰਦਾ, ਪਹਿਲੀ ਵਾਰ ਉਦੋਂ ਯਾਦ ਕਰਾਇਆ ਕਿ ਦਿੱਲੀ ਦਾ ਫਤਿਹ ਦਿਵਸ ਫਤਿਹ ਦੇ ਰੂਪ ਦੇ ਅੰਦਰ ਉਸ ਇਤਿਹਾਸ ਨੂੰ ਯਾਦ ਕਰਨਾ ਜ਼ਰੂਰੀ ਆ। ਦੇਸ਼ ਦੇ ਲੋਕਾਂ ਨੂੰ ਇਹ ਦੱਸਣਾ ਜ਼ਰੂਰੀ ਆ ਕਿ ਕੀ ਜਿਸ ਨੂੰ ਅੱਜ ਮੋਰੀ ਗੇਟ ਕਿਹਾ ਜਾਂਦਾ ਹੈ ਜਾਂ ਮਠਿਆਈ ਪੁਲ ਕਿਹਾ ਜਾਂਦਾ ਹੈ ਜਾਂ 30 ਹਜ਼ਾਰੀ ਕਿਹਾ ਜਾਂਦਾ ਹੈ, ਇਹਨਾਂ ਸਾਰਿਆਂ ਦਾ ਕੀ ਇਤਿਹਾਸ ਆ, ਸ਼ਾਇਦ ਦਿੱਲੀ ਦੇ ਲੋਕਾਂ ਨੂੰ ਪਤਾ ਨਹੀਂ ਸੀ। ਔਰ ਫਿਰ ਇਹ ਅਕੀਦਾ ਕੀਤਾ ਕਿ ਉਸੇ ਲਾਲ ਕਿਲੇ ਤੇ, ਜਿਸ ਲਾਲ ਕਿਲੇ ਨੂੰ ਫਤਿਹ ਕੀਤਾ ਗਿਆ ਸੀਗਾ, ਉਸੇ ਉੱਤੇ ਹੀ ਹਰ ਸਾਲ ਇਸੇ ਤਰ੍ਹਾਂ ਸਮਾਗਮ ਰੱਖੇ ਜਾਣਗੇ। ਪਰ ਸਾਡੇ ਤੋਂ ਪਹਿਲਾਂ ਜਿਹੜੇ ਪ੍ਰਬੰਧਕ ਸੀਗੇ, ਨਾ ਉਹਨਾਂ ਆਪ ਯਾਦ ਕੀਤਾ, ਨਾ ਕਦੀ ਕੌਮ ਨੂੰ ਯਾਦ ਕਰਾਇਆ। ਔਰ ਮੈਨੂੰ ਇਸ ਗੱਲ ਦੀ ਵੀ ਬੜੀ ਪ੍ਰਸੰਨਤਾ ਹੈ ਕਿ ਜੋ ਕੱਲ ਨਗਰ ਕੀਰਤਨ ਇੱਥੇ ਪਹੁੰਚਿਆ, ਮੌਜੂਦਾ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਜੀ ਕਾਹਲੋਂ, ਉਹਨਾਂ ਦੀ ਸਾਰੇ ਟੀਮ ਨੇ, ਮੈਂ ਤੁਹਾਨੂੰ ਦੋਵਾਂ ਨੂੰ ਬਹੁਤ ਵਧਾਈ ਦਿੰਦਾ ਇਹਦੇ ਵਾਸਤੇ, ਕਾਲਕਾ ਜੀ ਔਰ ਜਗਦੀਪ ਕਾਹਲੋਂ ਜੀ ਨੂੰ, ਕਿ ਮੈਂ ਪਿਛਲੇ 2 ਦਿਨ ਤੋਂ ਤੁਹਾਡੇ ਜਿੱਥੇ ਸਮਾਗਮ ਦੇਖ ਰਿਹਾ ਸੀ, ਸਾਰੀ ਦੁਨੀਆ ਨੇ ਲਾਈਵ ਟੈਲੀਵਿਜ਼ਨਾਂ ਤੇ ਦੇਖਿਆ। ਔਰ ਇਸ ਦੀ ਖੂਬੀ ਕੀ ਸੀ
ਕਿ ਤੁਸੀਂ ਉਸ ਸਥਾਨ ਤੋਂ ਲੈ ਕੇ ਨਗਰ ਕੀਰਤਨ ਚੱਲੇ ਜਿਸ ਕਿ ਸਥਾਨ ਤੇ ਕਦੀ ਇਸੇ ਲਾਲ ਕਿਲੇ ਦਾ ਜੋ ਬੜਾ ਮਾਣ ਸਮਝਿਆ ਜਾਂਦਾ ਸੀ ਤਖਤੇ ਤਾਊਜ਼, ਉਸ ਨੂੰ ਬੰਨ ਕੇ ਜਿਸ ਲਾਲ ਕਿਲੇ ਦੇ ਅੰਦਰ ਰਾਮਗੜੀਆ ਬੁੰਗਾ ਦੇ ਪੈਰਾਂ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੈਰਾਂ 'ਚ ਰੱਖਿਆ, ਤੁਸੀਂ ਉਸੇ ਮਹਾਨ ਸਥਾਨ ਤੋਂ ਚੱਲ ਕੇ ਔਰ ਉਸ ਅਕਾਲ ਪੁਰਖ ਦੀ ਕਿਰਪਾ ਸਦਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਅੰਦਰ ਉਸ ਨਗਰ ਕੀਰਤਨ ਨੂੰ ਦਿੱਲੀ ਲੈ ਕੇ ਪਹੁੰਚੇ। ਤੁਸੀਂ ਵਧਾਈ ਦੇ ਪਾਤਰ ਜੇ। ਮੈਂ ਇਸ ਕਮੇਟੀ ਨੂੰ ਖਾਸ ਤੌਰ ਤੇ ਇਸ ਲਈ ਵਧਾਈ ਦਿੰਦਾ ਹੈ, ਮੈਨੂੰ ਖੁਦ ਵੀ ਇਹ ਮਹਾਨ ਸੇਵਾ ਕਰਨ ਦਾ ਗੁਰਦੁਆਰਾ ਕਮੇਟੀ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ, ਪਰ ਅਸੀਂ ਦੇਖਦੇ ਸੀ ਬੜੀਆਂ ਚੁਣੌਤੀਆਂ ਨੇ ਇਸ ਕਮੇਟੀ ਦੇ ਅੰਦਰ, ਕਿਉਂਕਿ ਬਾਹਰ ਦੇ ਨਾਲੋਂ ਘਰਦਿਆਂ ਤੋਂ ਜ਼ਿਆਦਾ ਖਤਰਾ ਹੈ। ਸਾਰਾ ਦਿਨ ਘਰਦਿਆਂ ਦੇ ਵਿਰੋਧ ਦਾ ਬੜਾ ਖਤਰਾ ਹੈ। ਮੈਨੂੰ ਇਹ ਗੱਲ ਕਹਿਣ ਲੱਗਿਆ ਵੀ ਕੋਈ ਗੁਰੇਜ ਨਹੀਂ ਕਿ ਜਿਹੜੀਆਂ ਕਮੇਟੀਆਂ ਸਿੱਖ ਪੰਥ ਦੀਆਂ ਕਮੇਟੀਆਂ ਨੇ, ਜਿਨ੍ਹਾਂ ਦਾ ਫਰਜ਼ ਬਣਦਾ ਏ ਇੱਕ ਦੂਜੇ ਨਾਲ ਮਿਲ ਕੇ ਚੱਲਣਾ, ਉਹੀ ਰਾਜਨੀਤੀ ਦੀ ਭੇਡ ਚੱਲਦੇ ਹੋਏ ਆਪਣੀਆਂ ਹੀ ਕਮੇਟੀਆਂ ਦਾ ਵਿਰੋਧ ਕਰਦੇ ਨੇ। ਮੈਨੂੰ ਇਸ ਗੱਲ ਦਾ ਵੀ ਬੜਾ ਦੁੱਖ ਆ। ਅੱਜ ਵੱਖਰੇ ਵੱਖਰੇ ਦਿਹਾੜੇ ਮਨਾਏ ਜਾ ਰਹੇ ਨੇ ਕੇਵਲ ਇਸ ਕਰਕੇ ਕਿਉਂਕਿ ਜਿਨ੍ਹਾਂ ਲੋਕਾਂ ਦਾ ਵਜੂਦ ਖਤਮ ਹੋ ਚੁੱਕਿਆ ਏ, ਉਹ ਆਪਣੇ ਵਜੂਦ ਦੀ ਬਹਾਲੀ ਵਾਸਤੇ ਉਹਨਾਂ ਪ੍ਰਬੰਧਾਂ ਦਾ, ਅੰਮ੍ਰਿਤਸਰ ਦੀਆਂ ਕਮੇਟੀਆਂ ਦੇ ਪ੍ਰਬੰਧਾਂ ਦਾ ਇਸਤੇਮਾਲ ਕਰਕੇ ਤੇ ਦਿੱਲੀ ਅੰਦਰ ਇਹ ਕੰਮ ਕਰ ਰਹੇ, ਜੋ ਕਿ ਚੰਗੀ ਗੱਲ ਨਹੀਂ। ਕੌਮ ਨੂੰ ਇਕਜੁੱਟ ਹੋ ਕੇ, ਖਾਲਸਾ ਜੀ ਆ ਤੁਸੀਂ ਸਾਰੇ ਇੰਨੇ ਬੈਠੇ ਜੇ, ਹਜ਼ਾਰਾਂ ਦੀ ਤਾਦਾਦ 'ਚ ਸੰਗਤ ਇੱਥੇ ਬੈਠੀ ਆ, ਅੱਛਾ ਹੁੰਦਾ ਕੌਮ ਦੇ ਵੱਡੇ ਇਕਜੁੱਟ ਕਰਦੇ, ਨਾਲ ਲੈ ਕੇ ਚੱਲਦੇ। ਔਰ ਅਗਰ ਇਹੀ ਦਿਨ ਹੋਏ ਹੁੰਦੇ ਤੇ ਸ਼ਾਇਦ ਇਹ ਇਤਿਹਾਸ ਕੁਝ ਹੋਰ ਹੋਣਾ ਸੀਗਾ, ਪਰ ਬਦਕਿਸਮਤੀ ਆ ਕਿ ਕੌਮ ਕਈ ਵਾਰ ਰਾਜਨੀਤਿਕ ਫਾਇਦਿਆਂ ਕਰਕੇ ਵੰਡੀ ਜਾਂਦੀ ਆ। ਮੈਂ ਤੁਹਾਨੂੰ ਬੜੀ ਵਧਾਈ ਦਿੰਦਾ ਹਾਂ। ਔਰ ਜਿਸ ਤਰ੍ਹਾਂ ਤੁਸੀਂ ਅੱਜ ਸਮਾਗਮ ਰੱਖਿਆ ਔਰ ਕੱਲ ਦਾ ਦਿਨ ਫਿਰ ਤੁਹਾਡਾ ਇਸੇ ਤਰ੍ਹਾਂ ਮਹਾਨ ਸਮਾਗਮ ਆ, ਮੈਂ ਉੱਥੇ ਹੀ ਧੰਨਵਾਦ ਕਰਦਾ ਹਾਂ ਸਾਡੀ ਸਰਕਾਰ ਦਾ ਵੀ। ਮੈਂ ਖਾਲਸਾ ਜੀ ਤੁਹਾਨੂੰ ਯਾਦ ਕਰਨਾ ਚਾਹੁੰਦਾ ਹਾਂ, ਕਿਉਂਕਿ ਕੌਮ ਕਈ ਗੱਲਾਂ ਨੂੰ ਭੁੱਲ ਜਾਂਦੀ ਆ, ਬੜੀਆਂ ਵੱਡੀਆਂ ਵੱਡੀਆਂ ਉਪਲਬਧੀਆਂ ਨੂੰ ਭੁੱਲ ਜਾਂਦੀ ਆ। ਸਾਡੀ ਭੈਣ ਇੱਥੇ ਦੇਸ਼ ਦੀ ਵਜ਼ੀਰ ਬੈਠੇ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਲਾਲਪੁਰਾ ਸਾਹਿਬ ਬੈਠੇ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਅੱਜ ਦਿੱਲੀ ਦੇ ਅੰਦਰ, ਭੈਣ ਜੀ ਤੁਹਾਡੀ ਜਾਣਕਾਰੀ ਵਾਸਤੇ ਵੀ, ਦਿੱਲੀ ਦੇ ਅੰਦਰ, ਦਿੱਲੀ ਦੇ ਦਿਲ ਦੇ ਅੰਦਰ ਅੱਜ ਇਸ ਸਥਾਨ ਦੀ ਯਾਦ ਦੇ ਅੰਦਰ ਸਾਡੇ ਛੋਟੇ ਵੀਰ ਪ੍ਰਵੇਸ਼ ਵਰਮਾ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਕਿ ਸਾਨੂੰ ਵੈਸਟ ਦਿੱਲੀ ਅੰਦਰ ਤਕਰੀਬਨ 1 ਏਕੜ ਜਗ੍ਹਾ ਦਿੱਤੀ ਔਰ ਉਸ ਜਗ੍ਹਾ ਦੇ ਉੱਤੇ ਅੱਜ ਉਹਨਾਂ ਤਿੰਨਾਂ ਜਰਨੈਲਾਂ ਦੇ ਵੱਡੇ ਬੁੱਤ ਘੋੜੇ ਤੇ ਸਵਾਰ ਜਿਹੜਾ ਸੀਨਾ ਚੌੜਾ ਕਰਕੇ ਖੜੇ, ਬਾਬਾ ਜੱਸਾ ਸਿੰਘ ਆਲੂਵਾਲੀਆ ਜੀ, ਬਾਬਾ ਜੱਸਾ ਸਿੰਘ ਰਾਮਗੜੀਆ ਜੀ ਔਰ ਬਾਬਾ ਬਘੇਲ ਸਿੰਘ ਜੀ ਦਾ, ਉਹਨਾਂ ਦੇ ਇਤਿਹਾਸ ਨੂੰ ਸਦੀਵੀ ਕਾਲ ਵਾਸਤੇ ਕਾਇਮ ਰੱਖਣ ਵਾਸਤੇ ਅੱਜ ਉਹ ਵੈਸਟ ਦਿੱਲੀ ਦੇ ਅੰਦਰ ਸੁਭਾਸ਼ ਨਗਰ ਮੇਨ ਰੋਡ ਦੇ ਉੱਤੇ, ਜਿੱਥੋਂ ਲੱਖਾਂ ਲੋਕ ਮੈਟਰੋ ਤੇ ਨਿਕਲਦੇ ਨੇ, ਸੜਕਾਂ ਤੇ ਨਿਕਲਦੇ ਨੇ, ਤੇ ਜਦੋਂ ਉਹਨਾਂ ਬੁੱਤਾਂ ਵੱਲ ਦੇਖਦੇ ਨੇ ਫਿਰ ਆਪਣੇ ਬੱਚਿਆਂ ਨੂੰ ਦੱਸਦੇ ਨੇ, ਬੱਚਿਆ ਇਹ ਉਹ ਲੋਕ ਸੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆ ਕੇ ਮੁਗਲਾਂ ਤੋਂ ਇਸ ਲਾਲ ਕਿਲੇ ਨੂੰ ਆਜ਼ਾਦ ਕਰਾਇਆ ਸੀ। ਇਸ ਕਰਕੇ ਕਈ ਵਾਰ ਅਸੀਂ ਆਪਣੇ ਰੋਜ਼ਮਰਾ ਦੀ ਜ਼ਿੰਦਗੀ ਦੇ ਅੰਦਰ ਲੋਕਾਂ ਵੱਲੋਂ ਕੀਤੇ ਹੋਏ ਵੱਡੇ ਕਾਰਜ ਵੀ ਭੁੱਲ ਜਾਂਦੇ। ਮੈਂ ਯਾਦ ਕਰਨਾ ਚਾਹੁੰਦਾ ਹਾਂ ਸਾਡਾ ਦੋਸਤ ਪ੍ਰਵੇਸ਼, ਸਾਡੀ ਉਮਰ 'ਚ ਭਾਵੇਂ ਛੋਟਾ, ਸਾਡਾ ਮੈਂਬਰ ਪਾਰਲੀਮੈਂਟ ਆ, ਪਰ ਸਾਡਾ ਯਾਰ ਆ, ਸਾਡਾ ਦੋਸਤ ਆ। ਪਾਰਟੀ ਤੋਂ ਵੀ ਹਟ ਕੇ ਜੇ ਸਾਨੂੰ ਕਦੀ ਲੋੜ ਪੈਂਦੀ ਆ ਤੇ ਚਟਾਨ ਵਰਗੂ ਸਾਡੇ ਨਾਲ ਖੜਾ ਹੁੰਦਾ ਹੈ। ਮੈਂ ਉਸ ਨੂੰ ਵਧਾਈ ਦਿੰਦਾ, ਅੱਜ ਉਸ ਦੀ ਗੈਰਹਾਜ਼ਰੀ 'ਚ ਉਹ ਵਿਦੇਸ਼ 'ਚ ਆ, ਪਰ ਮੈਂ ਉਹਨੂੰ ਵਧਾਈ ਦਿੰਦਾ ਹੈ ਕਿ ਉਸਨੇ ਜਜ਼ਬਾ ਦਿਖਾਇਆ ਔਰ ਕੌਮ ਦੇ ਪਿੱਛੇ ਸਮਰਪਿਤ ਹੋ ਕੇ ਕਿਹਾ ਕਿ ਦਿੱਲੀ ਦੇ ਦਿਲ ਦੇ ਅੰਦਰ ਇਸ ਇਤਿਹਾਸ ਨੂੰ ਯਾਦ ਰੱਖਿਆ ਜਾਵੇ। ਉਹਦੇ ਵਾਸਤੇ ਉਹ ਫਤਿਹ ਦਿਵਸ ਦਾ ਪਾਰਕ ਜਿਹਦੇ ਅੰਦਰ ਤਿੰਨੇ ਬੋਚਾ ਸਮਰਪਿਤ ਨੇ। ਮੈਂ ਤੁਹਾਨੂੰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਰੇ ਹੀ ਪ੍ਰਬੰਧਕਾਂ ਨੂੰ ਫਿਰ ਤੋਂ ਵਧਾਈ ਦਿੰਦਾ ਹੈ ਔਰ ਉਮੀਦ ਕਰਦਾ ਹਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਦਰ ਪੀੜ੍ਹੀ ਇਸੇ ਤਰ੍ਹਾਂ ਜਿੱਥੇ ਇਸ ਇਤਿਹਾਸ ਨੂੰ ਯਾਦ ਰੱਖੂਗੀ ਔਰ ਨਾਲ ਹੀ, ਕਿਉਂਕਿ ਸਾਡੇ ਬੜੇ ਵੱਡੇ ਦੇਸ਼ ਦੇ ਵਜ਼ੀਰ ਸਾਡੀ ਭੈਣ ਇੱਥੇ ਬੈਠੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਇਹ ਜਿਹੜੀ ਸਥਾਨ ਤੇ ਆਪਾਂ ਬੈਠੇ ਹਾਂ ਭੈਣ ਜੀ, ਇਹਦੇ ਵਾਸਤੇ ਇੱਕ ਉਪਰਾਲਾ ਕੀਤਾ ਗਿਆ ਕਿ ਜੋ ਇਸ ਲਾਲ ਕਿਲੇ ਤੇ 1783 ਦਾ ਇਤਿਹਾਸ ਆ, ਉਹ ਇਤਿਹਾਸ ਨੂੰ ਇੱਥੇ ਲਿਖ ਕੇ ਲੋਕਾਂ ਨੂੰ ਯਾਦ ਕਰਾਇਆ ਜਾਵੇ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਸ ਵੇਲੇ ਅਸੀਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਬੰਧਕਾਂ ਨੇ ਲਿਖਿਆ ਔਰ ਉਸ ਦੀ ਕਾਰਵਾਈ ਹੁੰਦੀ ਉਸ ਤੋਂ ਬਾਅਦ ਮੰਤਰਾਲੇ ਦੀ ਪਰਮਿਸ਼ਨ ਮਿਲਣ ਤੋਂ ਬਾਅਦ ਇਹ ਹੁਣ ਜੋ ਲੋਕਲ ਇਹਨਾਂ ਦੀ ਲਾਲ ਕਿਲੇ ਨੂੰ ਜਿਹੜੇ ਸੰਭਾਲਣ ਵਾਲੀ ਜਿਹੜੀ ਅਥਾਰਟੀ ਆ, ਉਹਨਾਂ ਦੇ ਕੋਲ ਇਸ ਵੇਲੇ ਪਹੁੰਚ ਚੁੱਕਿਆ ਹੈ। ਇਤਿਹਾਸ ਉਹ ਲਿਖ ਚੁੱਕੇ ਨੇ, ਪ੍ਰਮਾਣਿਤ ਕਰਾ ਚੁੱਕੇ ਨੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੋਂ, ਔਰ ਉਹ ਇਤਿਹਾਸ ਹੁਣ ਲੱਗਣਾ ਬਾਕੀ ਆ। ਤੁਸੀਂ ਅੱਜ ਇੱਥੇ ਆਏ ਜੇ, ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਹੁਣ ਇਹਦਾ ਸਾਥ ਦੇ ਕੇ ਤੇ ਸਾਡੀ ਕੋਸ਼ਿਸ਼ ਹੋਵੇ
ਕਿ ਜਦੋਂ ਆਪਾਂ ਅਗਲਾ ਸਾਲ ਦਾ ਇੱਥੇ ਦਿਹਾੜਾ ਮਨਾਈਏ, ਉਸ ਤੋਂ ਪਹਿਲਾਂ ਇਸੇ 300 ਸਾਲਾਂ ਦੀ ਇਸ ਸ਼ਤਾਬਦੀ ਦੇ ਮੌਕੇ ਦੇ ਉੱਤੇ ਉਸ ਇਤਿਹਾਸ ਨੂੰ ਇੱਥੇ ਸਮਰਪਿਤ ਕਰਕੇ ਲੱਗ ਸਕੇ। ਇਹਦੇ ਵਾਸਤੇ ਸਾਨੂੰ ਤੁਹਾਡੀ ਲੋੜ ਆ। ਸਾਨੂੰ ਉਮੀਦ ਆ ਕਿ ਜਿਹੜਾ ਕੰਮ ਸਿਰੇ ਚੜ ਚੁੱਕਿਆ, ਤੁਸੀਂ ਜ਼ਰੂਰ ਉਸ ਦੇ ਨਾਲ ਉਪਰਾਲੇ ਦੇ ਨਾਲ ਇਸ ਨੂੰ ਹੋਰ ਕਾਮਯਾਬ ਕਰਕੇ ਤੇ ਛੇਤੀ ਹੀ ਜਦੋਂ ਦੇਸ਼ ਔਰ ਦੁਨੀਆ ਦੇ ਸੈਲਾਨੀ ਇੱਥੇ ਆਉਣ, ਲਾਲ ਕਿਲੇ ਤੇ ਆ ਕੇ ਲਾਲ ਕਿਲੇ ਦਾ ਇਤਿਹਾਸ ਜਾਣਨ ਤੇ ਇਹ ਵੀ ਜਾਣਨ ਕਿ ਮੁਗਲਾਂ ਤੋਂ, ਸ਼ਾਹ ਆਲਮ II ਤੋਂ ਪਹਿਲੀ ਵਾਰ ਇਸ ਲਾਲ ਕਿਲੇ ਨੂੰ ਜਦੋਂ ਆਜ਼ਾਦ ਕਰਾਇਆ ਸੀ ਤੇ ਉਹ ਮਹਾਨ ਜਰਨੈਲਾਂ ਨੇ ਆਜ਼ਾਦ ਕਰਾਇਆ ਸੀ। ਆਪ ਸੰਗਤਾਂ ਨੂੰ ਫਿਰ ਤੋਂ ਬਹੁਤ ਬਹੁਤ ਵਧਾਈ। ਆਪ ਸੰਗਤਾਂ ਨੂੰ ਬਹੁਤ ਬਹੁਤ ਵਧਾਈ। ਮੈਂ ਫਿਰ ਤੋਂ ਪ੍ਰਬੰਧਕਾਂ ਦਾ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਦਾ, ਸਰਦਾਰ ਜਗਦੀਪ ਸਿੰਘ ਕਾਲੋਂ ਜੀ ਦਾ ਔਰ ਸਾਡੇ ਨੌਜਵਾਨ ਦੋਸਤ ਜਸਪ੍ਰੀਤ ਸਿੰਘ ਕਰਮ ਸਰ ਜੀ, ਜਿਹੜੇ ਕਿ ਧਰਮ ਪ੍ਰਚਾਰ ਔਰ ਮੈਂ ਦੇਖ ਰਿਹਾ ਸੀ ਬੜੇ ਸੁਚੱਜੇ ਤਰੀਕੇ ਨਾਲ ਸਮਾਗਮ ਨੂੰ ਚਲਾ ਰਹੇ ਨੇ। ਮੈਂ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਏ ਹੋਏ ਸਾਰੇ ਹੀ ਬਹੁਤ ਮਹਾਨ ਸ਼ਖਸੀਅਤਾਂ ਬੈਠੀਆਂ ਨੇ। ਲਾਲਪੁਰਾ ਸਾਹਿਬ ਬੈਠੇ ਨੇ, ਸਾਡੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਔਰ ਸਾਬਕਾ ਪ੍ਰਧਾਨ ਸਾਹਿਬ ਵੀ ਬੈਠੇ ਨੇ। ਮੈਂ ਸਾਰਿਆਂ ਦਾ ਜਿੱਥੇ ਜਿਆਂ ਕਹਿਣਾ ਹੈ ਉੱਥੇ ਤੁਹਾਡਾ ਸਾਰਾ ਧੰਨਵਾਦ ਕਰਦਾ ਔਰ ਦਿੱਲੀ ਕਮੇਟੀ ਦਾ, ਗੁਰੂ ਸਾਹਿਬ ਜੀ ਦਾ ਵਿਸ਼ੇਸ਼ ਤੌਰ ਤੇ ਸਾਰਿਆਂ ਦਾ ਧੰਨਵਾਦ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ, ਸਾਬਕਾ ਪ੍ਰਧਾਨ, ਜੋ ਬੜੀਆਂ ਹੀ ਉਸੇ ਜੋਸ਼, ਉਸੇ ਆਵਾਜ਼ ਦੇ ਨਾਲ, ਉਸੇ ਅੰਦਾਜ਼ ਦੇ ਨਾਲ ਆਪਣੀ ਗੱਲ ਨੂੰ ਕਹਿ ਰਹੇ ਸੀ। ਸੋ ਕਹਿੰਦੇ ਨੇ ਕਿ अंदाज़े बयां बदल देती है हर बात को, वरना इस दुनिया में कोई बात नहीं। गल रखने का तरीका ही होंदा एक। सो मैं हुण बेनती करा सरदार इकबाल सिंह जी लालपुरा, जो आप सब संगतां दे कुछ मिनटां वास्ते दर्शन करनगे, अपने विचार तुहाडे नाल रखणगे, अगलियां ब्योतां जो बनाईयां ने सिख कौम दे वास्ते, माइनॉरिटी कमीशन दे वास्ते, वो आप सब संगतां नाल सांझियां करनगे। सरदार इकबाल सिंह जी लालपुरा। नानक निरंकार रूप बाणी के बोहित श्री गुरु ग्रंथ साहब जी की हजूरी विच विराजमान गुरु गोबिंद सिंह साहब के सपुत्र ते सपुत्रियों, इस रिश्ते विच भैणों ते भराओ, वाहिगुरू जी का खालसा, वाहिगुरू जी की फतेह। अज दिल्ली सिख गुरुद्वारा प्रबंधक कमेटी दे प्रधान साहब शाह हरमीत सिंह कालका जी, जनरल सकत्तर कालों साहब, सारी टीम ते खास करके सिरसा साहब, जिन्हों ने ये फैसला किया है कि अज तो 241 साल पुराना इतिहास असी फिर लोगों के विच लैके आना है, लोगों के सामने रखना है। असी 1857 नूं पहली लड़ाई की आज़ादी मनते हैं, लेकिन देखने वाली गल ये है कि ये लड़ाई 1710 च बाबा बंदा सिंह बहादुर ने नहीं लड़ी, या उस तो पहला शिवाजी जिन्हां दे गुरु समर्थ रामदास जी गुरु हरगोबिंद साहब दे कोल आए और उन्हां दी प्रेरणा नाल उन्हां ने शिवाजी नूं तैयार किया कि लड़ाई उन्हां दे वेले आज़ादी दी नहीं लड़ी गई, लेकिन ये इतिहास 241 साल पहला उन्हां जरनैलों का जीवन, बाबा जस्सा सिंह आहलूवालिया, सुल्तान उल कौम, जिन्हां ने ढट्ठे दरबार साहब नूं अब्दाली जी ने ढा दिता सी, उन्हां दी मुड़ उसारी की, जिन्हां ने छोटे घल्लूघारे ते वड्डे घल्लूघारे दे विच कौम की अगवाई की। ऐसा महान जरनैल जदों उन्हां नूं दस्सिया गया 50,000 दे विचों 30,000 सिख शहीद हो गए कि बाबा जी बड़ा वड्डा नुकसान हो गया, तो वो कहन लगे भाई अरदास करो, सिंह चढ़दी कला च ने। बाबा वघेल सिंह 1764 तो लैके तकरीबन 19 साल दिल्ली फतेह करने लई यतन करते रहे, लेकिन जदों कौम इकट्ठी हुई, सुल्तान उल कौम बाबा जस्सा सिंह आहलूवालिया अगे लगे, सर जस्सा सिंह रामगढ़िया जी अगे लगे, महाराजा रणजीत सिंह के पिता सरदार महा सिंह अगे लगे और होर सारे जरनैल इकट्ठे हुए बाबा वघेल सिंह होरियां दे, ते ये दिल्ली फतेह हुई। और दिल्ली फतेह होके यही दिल्ली का राजा शाह आलम II वो टैक्स देन लग पिया सिख सरदारां नूं, सिख राजियां नूं। सो साडे लई ये बड़े माण दी गल है कि आज़ादी देश दी लड़ाई बाबा बंदा सिंह बहादुर तो शुरू होके
ਅਸੀਂ ਹੁਣ ਤੱਕ ਇਹ ਲੜਦੇ ਆ ਰਹੇ ਹਾਂ ਔਰ ਲੜੀ ਹੈ, ਜਿੱਤੇ ਹਾਂ। ਸਭ ਤੋਂ ਜ਼ਿਆਦਾ ਕੁਰਬਾਨੀਆਂ ਵੀ ਹੁਣ 1947 ਤੋਂ ਪਹਿਲਾਂ ਵੀ ਸਿੱਖਾਂ ਨੇ ਦਿੱਤੀਆਂ ਨੇ, ਲੇਕਿਨ ਇਤਿਹਾਸ ਯਾਦ ਕਰਨਾ, ਇਤਿਹਾਸ ਨੂੰ ਇਕੱਠੇ ਕਰਨਾ, ਉਹਦੇ ਵੱਲ ਥੋੜ੍ਹਾ ਕਿਤੇ ਜਿਹੜਾ ਯਤਨ ਕਰਨ ਦੀ ਲੋੜ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਕੰਮ ਨੂੰ ਬੜੀ ਬਾਖੂਬੀ ਲੱਗੀ ਹੋਈ ਹੈ। ਭੈਣ ਜੀ ਮੀਨਾਕਸ਼ੀ ਲੇਖੀ ਜੀ ਬੈਠੇ ਨੇ, ਜਿਹੜੀਆਂ ਗੱਲਾਂ ਸਰਸਾ ਜੀ ਨੇ ਕੀਤੀਆਂ ਨੇ, ਮੈਂ ਵੀ ਬੇਨਤੀ ਕਰਾਂਗਾ ਕਿ ਆਪਾਂ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਇਤਿਹਾਸ ਵੀ ਇੱਥੇ ਲਿਖੀਏ ਤੇ ਗੁਰੂ ਜਿਹੜਾ ਲਾਲ ਕਿਲ੍ਹਾ ਫਤਿਹ ਦਾ ਇਤਿਹਾਸ ਵੀ ਲਿਖੀਏ, ਬਲਕਿ ਦਿੱਲੀ ਫਤਿਹ ਦਾ ਇਤਿਹਾਸ ਵੀ ਲਿਖੀਏ। ਉਹਦੇ ਨਾਲ ਨਾਲ ਇਹਨਾਂ ਜਰਨੈਲਾਂ ਦੇ ਨਾਂ 'ਤੇ ਵੀ ਕੋਈ ਸੜਕ ਬਣੇ, ਕੋਈ ਹੋਰ ਯਾਦਗਾਰ ਬਣੇ, ਇਹਦੇ ਲਈ ਯਤਨ ਕਰਨਾ ਚਾਹੀਦਾ। ਲੇਕਿਨ ਸਭ ਤੋਂ ਵੱਡੇ ਧੰਨਵਾਦ ਦੇ ਪਾਤਰ ਹੈ ਸਾਡੇ ਪ੍ਰਧਾਨ ਮੰਤਰੀ ਜੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ। ਜਦੋਂ ਤੋਂ ਉਹ ਆਏ ਹੈ, SGPC ਨੇ ਬੜਾ ਸੋਹਣਾ ਉਹਨਾਂ ਨੂੰ ਐਪਰੀਸੀਏਸ਼ਨ ਲੈਟਰ ਦਿੱਤਾ ਸੀਗਾ ਕਿ ਉਹ ਸਿੱਖ ਕੌਮ ਦੇ ਮਸੀਹਾ ਹੈ, ਉਹ ਸਿੱਖ ਕੌਮ ਦੇ ਮਸੀਹਾ ਬਣ ਕੇ ਹੀ ਰਹੇ ਹੈ ਔਰ ਉਹਨਾਂ ਨੇ ਹਰ ਕੰਮ ਸਿੱਖ ਕੌਮ ਦਾ ਕੀਤਾ ਹੈ। ਇੱਕ ਲੰਬੀ ਸੂਚੀ ਹੈ ਜਿਹਦੇ ਨਾਲ ਅਰੇ ਹੋਰ ਵੀ ਕਰਨ ਨੂੰ ਤਿਆਰ ਹੈ, ਉਹ ਵੀ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਮੈਂ ਆਪ ਸਭ ਨੂੰ ਇਸ ਫਤਿਹ ਦਿਵਸ ਦੀ ਮੁਬਾਰਕਬਾਦ ਪੇਸ਼ ਕਰਦਾ ਔਰ ਬੇਨਤੀ ਕਰਦਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਜਿੱਥੇ ਸਰਕਾਰ ਕੰਮ ਆ ਸਕਦੀ ਹੈ, ਕਮਿਸ਼ਨ ਕੰਮ ਆ ਸਕਦਾ ਹੈ, ਅਸੀਂ ਤੁਹਾਡੇ ਨਾਲ ਹੈ। ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਇਕਬਾਲ ਸਿੰਘ ਜੀ। ਇਕਬਾਲ ਸਿੰਘ ਜੀ ਲਾਲਪੁਰਾ ਸਾਹਿਬ ਦਾ, ਜੋ ਆਪ ਸਭ ਸੰਗਤਾਂ ਨੂੰ ਦੱਸਦੇ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਸ ਤਰ੍ਹਾਂ ਇਹ ਇਤਿਹਾਸ ਲਿਖਵਾ ਕੇ ਸੇਵਾ ਕਰਨਗੇ। ਸੋ ਮੈਂ ਹੁਣ ਬੇਨਤੀ ਕਰਾਂ ਭੈਣ ਜੀ ਮੀਨਾਕਸ਼ੀ ਲੇਖੀ ਜੀ, ਮੈਂਬਰ ਪਾਰਲੀਮੈਂਟ, ਆਪ ਸਭ ਸੰਗਤਾਂ ਦੇ ਦਰਸ਼ਨ ਕਰਨਗੇ ਕੁਝ ਸਮਾਂ ਵਾਸਤੇ। ਸੋ ਭੈਣੀ ਸਾਹਿਬ ਤੋਂ ਵੀ ਬਾਬਾ ਉਦੇ ਸਿੰਘ ਜੀ ਨੇ ਆਪਣਾ ਜੱਥਾ ਭੇਜਿਆ, ਉਹਨਾਂ ਨੂੰ ਵੀ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੀਓ ਆਇਆ ਕਹਿੰਦੇ ਆ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ। ਪਹਿਲਾਂ ਮੈਂ ਭੈਣ ਜੀ ਨੂੰ ਬੇਨਤੀ ਕਰਾਂ ਕਿ ਆਪ ਸਭ ਸੰਗਤਾਂ ਦੇ ਕੁਝ ਮਿੰਟਾਂ ਵਾਸਤੇ ਦਰਸ਼ਨ ਕਰਨਗੇ। ਕਲਚਰਲ ਮਿਨਿਸਟਰ ਵੀ ਨੇ ਔਰ ਐਕਸਟਰਨਲ ਅਫੇਅਰਸ ਦੇ ਵੀ ਨੇ, ਔਰ ਸਾਡੇ ਸਭ ਤੋਂ ਪਹਿਲਾਂ ਮਨਜੀਤ ਸਿਰਸਾ ਜੀ ਕਹਿੰਦੇ ਸਾਡੀ ਭੈਣ ਵੀ ਆ। ਸੋ ਉਹ ਵੱਡਾ ਰਿਸ਼ਤਾ। ਸੋ ਭੈਣ ਜੀ ਨੂੰ ਮੈਂ ਬੇਨਤੀ ਕਰਾਂ ਕੁਝ ਸਮਾਂ ਵਾਸਤੇ ਦਰਸ਼ਨ ਕਰਨਗੇ। ਮੈਂ ਥੋੜਾ ਸਾਈਡ ਤੇ ਆ ਜਾਂਦੀ ਹਾਂ। ਸਾਰੇ ਮੇਰੇ ਨਾਲ ਇੱਕ ਵਾਰੀ ਫਤਿਹ ਬੋਲਣਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਧ ਸੰਗਤ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਮੇਰੇ ਵੱਡੇ ਭਰਾ ਲਾਲਪੁਰਾ ਜੀ, ਕਾਲਕਾ ਜੀ, ਸਿਰਸਾ ਜੀ, ਇੱਥੇ ਬੈਠੇ ਸਾਰੀ ਸੰਗਤ, ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਕਹਿੰਦੀ ਹਾਂ। ਅਤੇ ਅੱਜ ਦਾ ਦਿਨ ਫਤਿਹ ਦਿਵਸ ਮਨਾਉਣ ਦਾ ਜਿਹੜਾ ਕੰਮ ਕੀਤਾ ਹੈ, ਉਹ ਦੇਸ਼ ਦੁਨੀਆ ਨੂੰ ਸਾਡੇ ਇਤਿਹਾਸ ਨਾਲ ਵਾਕਫ ਕਰਾਉਣ ਦਾ ਕੰਮ ਕੀਤਾ ਹੈ। ਉਹ ਇਤਿਹਾਸ ਜਿਹੜਾ ਮੈਨੂੰ ਨਹੀਂ ਲੱਗਦਾ ਦਿੱਲੀ ਦੇ ਬੰਦਿਆਂ ਨੂੰ ਵੀ ਪਤਾ ਹੋਣਾ ਕਿ ਇਹ ਜਿਹੜਾ ਮੋਰੀ ਗੇਟ ਦੀ ਗੱਲ ਕੀਤੀ ਸਿਰਸਾ ਜੀ ਨੇ, ਉਹ ਮੋਰੀ ਗੇਟ ਜਿੱਥੇ ISBT ਹੈ, ਉਹ ISBT ਉਹੀ ਜਗ੍ਹਾ ਹੈ ਜਿੱਥੋਂ ਲੱਕੜੀ ਦੇ ਫੱਟਿਆਂ ਨਾਲ ਤੋੜ ਕੇ ਦੀਵਾਰ ਤੋੜ ਕੇ ਲਾਲ ਕਿਲ੍ਹੇ ਦੇ ਅੰਦਰ ਦਾਖਲਾ ਕੀਤਾ ਸੀ। ਅਤੇ ਲਾਲ ਕਿਲ੍ਹੇ ਦਾ ਦੀਵਾਨੇ ਆਮ ਉੱਥੋਂ ਚੁੱਕ ਕੇ ਜਿਹੜਾ ਵਜ਼ੀਰ ਨੂੰ ਹਟਾ ਕੇ ਅਤੇ ਤਖਤ ਨੂੰ ਲੈ ਕੇ ਅੰਮ੍ਰਿਤਸਰ ਗਏ ਸੀ। ਇਹ ਮਿਠਾਈ ਵਾਲਾ ਪੁਲ ਜਿਹਨੂੰ ਕਹਿੰਦੇ ਨੇ, ਉਹੀ ਜਗ੍ਹਾ ਹੈ ਜਿੱਥੇ ਜਿੱਤ ਹਾਸਲ ਕਰਕੇ ਮਿਠਾਈਆਂ ਵੰਡੀਆਂ ਸਨ। ਕਿਸੇ ਨੂੰ ਇਹ ਦਿੱਲੀ ਦਾ ਇਤਿਹਾਸ ਨਹੀਂ ਪਤਾ, ਜਿਹਨੂੰ 30 ਹਜ਼ਾਰੀ ਕੋਟ, ਸਾਰੀ ਦੁਨੀਆ ਨੂੰ ਪਤਾ ਹੈ 30 ਹਜ਼ਾਰੀ ਕੋਟ, ਪਰ ਕਿਸੇ ਨੂੰ ਇਹ ਨਹੀਂ ਪਤਾ ਕਿ 30 ਹਜ਼ਾਰੀ ਦਾ ਨਾਂ 30 ਹਜ਼ਾਰੀ ਕਾਹਦੇ ਕਰਕੇ ਹੀ ਹੈ। 30 ਹਜ਼ਾਰੀ ਦਾ ਨਾਂ 30 ਹਜ਼ਾਰੀ ਹੈ ਕਿਉਂਕਿ ਉੱਥੇ ਬਾਬਾ ਬਘੇਲ ਦੀ 30,000 ਦੀ ਸੈਨਾ ਉੱਥੇ ਬੈਠੀ ਸੀ। ਉਹਨੇ ਕੈਂਪ ਕੀਤਾ ਸੀ। ਜਿਹੜੀ ਲੜਾਈਆਂ ਲੜੀ ਗਈਆਂ, ਉਹ ਸਾਰੀ ਲੜਾਈਆਂ ਨਵੀਂ ਦਿੱਲੀ ਦਾ ਜਿਹੜਾ ਇਲਾਕਾ ਹੈ ਉੱਥੇ ਲੜੀ ਗਈਆਂ। 1783 ਤੋਂ ਪਹਿਲਾਂ ਇਹ ਜਿਹੜਾ 19 ਸਾਲ ਦਾ ਸਮਾਂ ਸੀ, 1770, ਉਸ ਤੋਂ ਪਹਿਲਾਂ ਵੀ 64, ਇਹ ਸਾਰੇ ਟਾਈਮ ਬਾਰੀ ਬਾਰੀ ਕਰਕੇ ਸ਼ਾਦਰਾ ਤਾਈ ਜਿੱਤ ਕੇ
ਬਾਅਦ 'ਚ ਇਹ ਪਾਸਾ ਰਹਿ ਗਿਆ ਸੀ, ਇਹਨੂੰ ਵੀ 1783 'ਚ ਜਿੱਤਣ ਦਾ ਕੰਮ ਕੀਤਾ। ਜਿਹੜਾ ਸ਼ਾਹ ਆਲਮ II ਤੇ ਸਿੱਖਾਂ ਜਨਰੈਲਾਂ ਦਾ, ਜਿਹੜਾ ਸਾਡੇ ਗੁਰੂਆਂ ਦਾ, ਬਾਕੀਆਂ ਦਾ ਜਿਹੜਾ ਟ੍ਰੀਟੀ ਹੋਈ, ਉਸ ਟ੍ਰੀਟੀ 'ਚ ਜਿੰਨੇ ਸਾਰੇ ਗੁਰਦੁਆਰੇ ਬਣੇ ਨੇ, ਸੀਸਗੰਜ, ਸਾਰਿਆਂ ਨੂੰ ਇੱਥੇ ਬੈਠੇ ਸਾਰਿਆਂ ਨੂੰ ਪਤਾ ਹੈ ਸੀਸਗੰਜ ਦੀ ਮਹੱਤਤਾ, ਸਾਰਿਆਂ ਨੂੰ ਪਤਾ ਹੈ ਗੁਰਦੁਆਰਾ ਰਕਾਬਗੰਜ ਦੀ ਮਹੱਤਤਾ, ਬਾਬਾ ਬੰਗਲਾ ਸਾਹਿਬ ਦੀ ਮਹੱਤਤਾ, ਮਜਨੂ ਦਾ ਟੀਲਾ, ਬਾਲਾਜੀ, ਮੋਤੀ ਬਾਗ, ਇਹ ਸਾਰੇ ਗੁਰਦੁਆਰੇ ਬਣੇ ਨੇ ਉਸ ਵੇਲੇ ਜਿਸ ਵੇਲੇ ਇਹ ਟ੍ਰੀਟੀ ਹੋਈ। ਮੁਗਲਾਂ ਦੇ ਜਿਹੜਾ ਰਾਜਾ ਸੀ ਸ਼ਾਹ ਆਲਮ ਤੇ ਸਿੱਖਾਂ ਦੀ ਜਿਹੜੀ ਸੈਨਾ ਸੀ ਬਾਬਾ ਬਘੇਲ ਜਿਹਨੂੰ ਲੀਡ ਕਰ ਰਹੇ ਸੀ, ਇਹਦੇ ਬਾਅਦ ਇਹ ਸਾਰੇ ਗੁਰਦੁਆਰੇ ਸਾਡੇ ਵਿੱਚ ਬਣੇ ਨੇ। ਮੈਨੂੰ ਲੱਗਦਾ ਹੈ ਦਿੱਲੀ ਨੂੰ, ਦੁਨੀਆ ਨੂੰ ਇਹ ਇਤਿਹਾਸ ਪਤਾ ਹੋਣਾ ਚਾਹੀਦਾ ਹੈ। ਜਿਹੜੀ ਗੱਲ ਕਹੀ ਮਨਜਿੰਦਰ ਸਿੰਘ ਸਿਰਸਾ ਨੇ, ਉਹਦੇ ਨਾਲ ਮੈਂ ਸਹਿਮਤ ਹਾਂ। ਤੇ ਮੇਰਾ ਡਿਪਾਰਟਮੈਂਟ, ਕਿਉਂਕਿ ਸੰਸਕ੍ਰਿਤੀ ਵਿਭਾਗ ਹੈ, ਭਾਰਤ ਦੀ ਸੰਸਕ੍ਰਿਤੀ, ਮੈਂ ਕੱਲ ਪਰਸੋਂ ਵੀ ਇਹ ਗੱਲ ਕੀਤੀ ਹੈ। ਮੈਂ ਕਿਹਾ ਜਦੋਂ ਦੁਨੀਆ 'ਚ ਲੋਕੀ ਜੈਨੋਸਾਈਡ ਦੀ ਗੱਲ ਕਰਦੇ ਨੇ, ਸਾਡੇ ਜੈਨੋਸਾਈਡ ਨੂੰ ਤੇ ਜੈਨੋਸਾਈਡ ਵੀ ਨਹੀਂ ਮੰਨਦੇ। ਕੋਈ ਯਾਦ ਨਹੀਂ ਕਰਦਾ ਕਿ ਕਿਸ ਤਰੀਕੇ ਨਾਲ ਸਿੱਖ ਕੌਮ ਦਾ ਜਿਹੜਾ ਇਤਿਹਾਸ ਹੈ ਉਹ ਸਾਰਾ ਦਾ ਸਾਰਾ ਹਿੰਦੂ ਜੈਨੋਸਾਈਡ ਨੂੰ ਰੋਕਣ ਦਾ ਇਤਿਹਾਸ ਹੈ। ਇਸ ਕਰਕੇ ਸਿੱਖ ਕੌਮ ਬਣੀ ਸੀ ਕਿਉਂਕਿ ਹਿੰਦੂਆਂ ਮਾਵਾਂ ਨੇ ਆਪਣੇ ਪੁੱਤਰਾਂ ਨੂੰ ਭੇਜ ਕੇ ਗੁਰੂ ਦੀ ਸੇਵਾ 'ਚ ਉਹਨਾਂ ਨੂੰ ਲਾਇਆ। 1580 'ਚ ਬਾਬਾ ਬਘੇਲ ਦੇ ਜਿਹੜੇ ਪਰਿਵਾਰ ਦੇ ਲੋਕੀ ਸੀ ਉਹ ਸਾਰੇ ਜਾਟ ਸੀ, ਉਹਨਾਂ ਨੇ ਉਹ ਸਿੱਖ ਬਣ ਗਏ। ਮੈਨੂੰ ਲੱਗਦਾ ਹੈ ਅੱਜ ਦਾ ਦਿਨ ਉਹ ਸਾਰੇ ਸ਼ਹੀਦਾਂ ਨੂੰ ਯਾਦ ਕਰਨ ਦਾ ਹੈ ਜਿਨ੍ਹਾਂ ਨੇ ਇਹ ਫਤਿਹ ਦਾਖਲ ਕਰਕੇ ਸਾਡੀ ਕੌਮ ਨੂੰ ਬਚਾਉਣ ਦਾ ਕੰਮ ਕੀਤਾ, ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਇੰਨੀ ਵੱਡੀ ਵੱਡੀ ਸ਼ਹਾਦਤਾਂ ਦਿੱਤੀਆਂ। ਗੁਰੂ ਤੇਗ ਬਹਾਦਰ ਜੀ, ਉਹਦੇ ਬਾਅਦ ਗੁਰੂ ਗੋਬਿੰਦ ਸਿੰਘ ਜੀ, ਇੰਨਾ ਵੱਡਾ ਇਤਿਹਾਸ ਹੈ ਔਰ ਉਹ ਸਾਰਾ ਇਤਿਹਾਸ ਜੈਨੋਸਾਈਡ ਦਾ ਇਤਿਹਾਸ ਹੈ। ਮੈਨੂੰ ਲੱਗਦਾ ਹੈ ਕਿ ਟਾਈਮ ਹੈ ਕਿ ਲੋਕਾਂ ਨੂੰ ਪਤਾ ਚੱਲੇ, ਸਮੇਂ ਰੱਖਦੇ ਹੋਏ, ਸ਼ਾਂਤੀ ਕਾਹਦੇ ਲਈ ਜ਼ਰੂਰੀ ਹੈ, ਪੀਸ ਕਾਹਦੇ ਲਈ ਜ਼ਰੂਰਤ ਹੈ, ਸਦ ਵਿਵਹਾਰ ਕਾਹਦੇ ਲਈ ਜ਼ਰੂਰਤ ਹੈ। ਸਾਰੇ ਚਾਹੁੰਦੇ ਨੇ ਕਿ ਬੱਚੇ ਠੀਕ ਰਹਿਣ, ਔਰਤਾਂ ਨੂੰ ਤਕਲੀਫਾਂ ਨਾ ਹੋਣ। ਮਾਈ ਭਾਗੋ ਵੀ ਉਸ ਲੜਾਈ 'ਚ ਸ਼ਾਮਿਲ ਸੀ। ਸਾਡੀ ਔਰਤਾਂ, ਮਾਤਾ ਗੁਜਰੀ ਨੇ ਵੀ ਅੱਗੇ ਆ ਕੇ ਕੰਮ ਕੀਤੇ ਨੇ। ਇਸ ਸਮਾਜ ਨੇ ਔਰਤਾਂ ਆਦਮੀਆਂ 'ਚ ਕਦੇ ਵੱਖ ਨਹੀਂ ਪਾਈ, ਕਦੇ ਫਰਕ ਨਹੀਂ ਕੀਤਾ। ਮਾਵਾਂ ਧੀਆਂ ਦੀ ਇੱਜ਼ਤ ਨੂੰ ਬਚਾਉਣ ਦਾ ਕੰਮ ਕੀਤਾ ਹੈ। ਅੱਜ ਉਹੀ ਸਮੇਂ ਆ ਗਿਆ ਹੈ ਕਿ ਮੈਂ ਪਹਿਲੇ ਵੀ ਸਾਡੇ ਗ੍ਰੰਥੀ ਸਾਹਿਬ ਜੀ ਦੀ ਗੱਲ ਸੁਣ ਰਹੀ ਸੀ, ਜਿਹਨੇ ਡਰੱਗਸ, ਗਲਤ ਕੰਮ, ਗੁਰੂਆਂ ਦੀ ਸੇਵਾ ਇਹੀ ਸੀ ਕਿ ਇਹ ਕੰਮ ਨਹੀਂ ਕਰਨੇ। ਸਾਡਾ ਸਮਾਜ ਉਸ ਪਾਸੇ, ਸਾਡੇ ਬੱਚੇ ਉਸ ਪਾਸੇ ਜਾਣ ਤੇ ਸਾਡਾ ਸਾਰਿਆਂ ਦਾ, ਸਾਰੀ ਸੰਗਤ ਦਾ ਫਰਜ਼ ਬਣਦਾ ਹੈ ਕਿ ਗੁਰੂ ਜੀ ਦਾ ਨਾਂ ਯਾਦ ਕਰਦੇ ਹੋਏ, ਫਤਿਹ ਬੁਲਾਉਂਦੇ ਹੋਏ ਅਸੀਂ ਅੱਜ ਵਾਅਦਾ ਕਰੀਏ, ਗੁਰੂ ਗ੍ਰੰਥ ਸਾਹਿਬ ਵੀ ਸਾਡੇ ਅੱਗੇ ਹੈ ਕਿ ਅਸੀਂ ਸਮਾਜ 'ਚ ਉਹੀ ਕੰਮ ਕਰਾਂਗੇ ਜਿਹੜੇ ਸ਼ਾਂਤੀ ਬਹਾਲ ਕਰਨ ਵਾਲੇ ਕੰਮ ਹੋਣਗੇ ਤੇ ਸਾਡੇ ਬੱਚਿਆਂ ਨੂੰ ਇਹੋ ਜਿਹੀ ਬਿਮਾਰੀਆਂ ਤੋਂ ਦੂਰ ਕਰਨ ਵਾਲੇ ਕੰਮ ਹੋਣਗੇ, ਨਸ਼ਿਆਂ ਤੋਂ ਦੂਰ ਰੱਖਣ ਵਾਲੇ ਕੰਮ ਹੋਣਗੇ। ਗੁਰੂ ਸਾਹਿਬ ਜੀ ਦੀ ਸੇਵਾ ਬੱਚੇ ਵੀ ਕਰਨ, ਸਾਰੀ ਸੰਗਤ ਵੀ ਕਰੇ, ਇਹੀ ਕਾਮਨਾ ਕਰਦੀ ਹਾਂ। ਤੇ ਜਿਹੜਾ ਕੰਮ ਮੇਰੇ ਜ਼ਿੰਮੇ ਹੈ ਉਹਦਾ ਵੀ ਹਿਸਾਬ ਮੈਂ ਤੁਹਾਨੂੰ ਪੂਰਾ ਦੇ ਕੇ ਜਾਵਾਂਗੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਹੁਤ ਬਹੁਤ ਧੰਨਵਾਦ ਭੈਣ ਜੀ ਦਾ। ਸੋ ਮੈਂ 1 ਮਿੰਟ ਵਾਸਤੇ ਕਾਲਕਾ ਜੀ, ਉਹ ਬਾਬਾ ਸੁਖਦੇਵ ਸਿੰਘ ਜੀ ਦਮਦਮੀ ਟਕਸਾਲ ਤੋਂ ਇੱਧਰ ਇਸ ਪਾਸੇ ਆ ਜਾਣ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ। ਬਾਬਾ ਸੁਖਦੇਵ ਸਿੰਘ ਜੀ ਦਮਦਮੀ ਟਕਸਾਲ ਤੋਂ ਪਹੁੰਚੇ ਨੇ ਉਚੇਚੇ ਤੌਰ ਤੇ। ਸੋ ਮੈਂ ਬੇਨਤੀ ਕਰਾਂ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ ਜੀ ਨੂੰ ਆਪਣੇ ਵਿਚਾਰ ਆਪ ਸਭ ਸੰਗਤਾਂ ਨਾਲ ਸਾਂਝੇ ਕਰਨਗੇ ਜੀ। ਚਵਰ ਛਤਰ ਤਖਤ ਦੇ ਮਾਲਿਕ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਗੁਰੂ ਰੂਪ ਸਵਾਰੀ ਸਾਧ ਸੰਗਤ ਜੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਫਤਿਹ ਦਿਵਸ ਸਨ 1783 ਤੋਂ
ਅੱਜ ਤੱਕ ਦਾ ਇਹ ਵੱਡਾ ਸਫ਼ਰ ਔਰ ਇਸ ਇਤਿਹਾਸ ਨੂੰ ਕੌਮ ਕਿਸ ਤਰੀਕੇ ਦੇ ਨਾਲ ਵਿਸਰ ਗਈ ਸੀ। ਮਗਰ ਜਿਸ ਦਿਨ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਡੀ ਟੀਮ ਨੇ ਇਹ ਸੇਵਾ ਸੰਭਾਲੀ, ਉਸ ਦਿਨ ਪ੍ਰਣ ਕਰ ਲਿਆ ਸੀ ਕਿ ਆਪਣੇ ਪੁਰਾਣੇ ਵਿਰਸੇ ਨੂੰ, ਆਪਣੀ ਵਿਰਾਸਤ ਨੂੰ ਸੰਗਤਾਂ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਸਭ ਤੋਂ ਪਹਿਲਾਂ ਔਰ ਸਭ ਤੋਂ ਵੱਡਾ ਉਪਰਾਲਾ ਆਪਣੀ ਕੌਮ ਨੂੰ ਵਾਪਸ ਜੋੜਨ ਦਾ ਇਹੀ ਹੈ ਕਿ ਅਸੀਂ ਆਪਣੇ ਇਸ ਪਨੀਰੀ ਨੂੰ ਗੁਰੂ ਇਤਿਹਾਸ ਦੇ ਨਾਲ ਜੋੜ ਕੇ ਰੱਖੀਏ। ਔਰ ਮੈਨੂੰ ਅੱਜ ਖੁਸ਼ੀ ਹੈ ਕਿ ਸਿੱਖ ਪੰਥ ਦਾ ਇਹ ਗੌਰਵਮਈ ਇਤਿਹਾਸ ਅੱਜ ਘਰ ਘਰ ਦੇ ਵਿੱਚ, ਖਾਸ ਤੌਰ ਤੇ ਦਿੱਲੀ ਦੇ ਵਿੱਚ ਹੈ ਕਿ ਅੱਜ ਦਿੱਲੀ ਦੇ ਹਰ ਬੱਚੇ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਸਾਡੇ ਜਰਨੈਲਾਂ ਨੇ, ਬਾਬਾ ਬਘੇਲ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਔਰ ਬਾਬਾ ਜੱਸਾ ਸਿੰਘ ਜੀ ਰਾਮਗੜੀਆ, ਇਹਨਾਂ ਨੇ ਕਿਸ ਤਰੀਕੇ ਦੇ ਨਾਲ ਦਿੱਲੀ ਨੂੰ ਫਤਿਹ ਕੀਤਾ ਸੀ। ਇਹਦੇ ਇਤਿਹਾਸ ਬਾਰੇ ਔਰ ਇਹਦੀ ਸਾਰੀ ਰੂਪ ਰੇਖਾ ਬਾਰੇ ਕੱਲ ਦੇ ਦਿਨ ਅਸੀਂ ਪੰਥਕ ਵਿਚਾਰਾ ਕਰਾਂਗੇ, ਕਿਉਂਕਿ ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਕਾਫੀ ਗੱਲਾਂ ਤੁਹਾਡੇ ਨਾਲ ਕੀਤੀਆਂ। ਮੈਂ ਸਿਰਫ ਇਸੇ ਗੱਲ ਕਰਕੇ ਤੁਹਾਡੇ ਤੋਂ ਖਿਮਾ ਮੰਗਣੀ ਹੈ, ਕਿਉਂਕਿ ਅੱਜ ਦਾ ਅਸੀਂ ਪ੍ਰੋਗਰਾਮ ਖਾਸ ਤੌਰ ਤੇ ਸ਼ਬਦ ਕੀਰਤਨ ਦਾ ਰੱਖਿਆ ਔਰ ਪੰਥਕ ਵਿਚਾਰਾਂ ਵੀ ਵੱਡੇ ਪੱਧਰ ਦੇ ਉੱਤੇ ਕੱਲ ਜਿਸ ਵਕਤ ਸਮੂਚੇ ਸੰਤ ਸਮਾਜ ਦਾ ਧੰਨਵਾਦ ਕਰਨਾ ਹੈ, ਕਿਉਂਕਿ ਬਹੁਤ ਵੱਡਾ ਯੋਗਦਾਨ ਸਾਡੇ ਨੂੰ ਰਿਹਾ ਕਿ ਅਸੀਂ ਜਿਹੜੇ 2 ਰੋਜ਼ਾ ਇਹ ਨਗਰ ਕੀਰਤਨ ਸਾਡੇ ਮਹਾਨ ਯੋਧਾ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਹੋਣਾ ਦੀ ਜਨਮ ਸ਼ਤਾਬਦੀ ਨੂੰ ਮਨਾਉਂਦੇ ਹੋਏ ਔਰ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ 200 ਸਾਲਾ ਸ਼ਤਾਬਦੀ ਨੂੰ ਮਨਾਉਂਦੇ ਹੋਏ ਜਿਹੜਾ ਇਹ ਨਗਰ ਕੀਰਤਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕੀਤਾ ਸੀ ਔਰ ਕੱਲ ਰਾਤ ਵਾਪਸ ਮਜਨੂ ਕੇ ਟਿਲਾ ਇਸ ਗੁਰਦੁਆਰੇ ਦੇ ਆ ਕੇ ਸਮਾਪਤੀ ਹੋਈ ਹੈ। ਸਮੂਤੇ ਸੰਤ ਸਮਾਜ ਨੇ ਸਾਡਾ ਸਹਿਯੋਗ ਕੀਤਾ ਔਰ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਜੀ ਹੋਣਾ ਦਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਜੀ ਦਾ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੈ ਕੇ ਪੂਰੇ ਰਸਤੇ ਪੈਂਡੇ 'ਚ ਸਾਡਾ ਸਾਥ ਦਿੱਤਾ ਔਰ ਇਹਨਾਂ ਸਾਰਿਆਂ ਨੇ ਆਪਣੇ ਜਿਹੜੇ ਜਜ਼ਬਾਤ, ਆਪਣੀਆਂ ਵਧਾਈਆਂ ਤੁਹਾਡੇ ਸਾਰਿਆਂ ਨਾਲ ਕੱਲ ਸਾਂਝੀਆਂ ਕਰਨੀਆਂ। ਸੋ ਮੈਂ ਸਿਰਫ ਤੁਹਾਨੂੰ ਵਧਾਈ ਦੇਣ ਵਾਸਤੇ ਇੱਥੇ ਪਹੁੰਚਿਆ ਕਿ ਤੁਸੀਂ ਜਿਸ ਵੱਡੀ ਗਿਣਤੀ ਦੇ ਨਾਲ ਇੱਥੇ ਪਹੁੰਚੇ ਹੋ। ਕੱਲ ਅਸੀਂ ਸਾਰਿਆਂ ਨੇ ਉਹੀ ਜਾਹੋ ਜਲਾਲ ਦੇ ਨਾਲ ਜਿਹੜਾ ਖਾਲਸਾਈ ਮਾਰਚ ਪੁਰਾਣੇ ਪੁਲ ਤੋਂ ਲੈ ਕੇ ਲਾਲ ਕਿਲੇ ਤੱਕ ਆਉਣਾ ਹੈ ਔਰ ਉਸ ਤੋਂ ਬਾਅਦ ਜਿਹੜੇ ਇੱਥੇ ਢਾਡੀ ਪ੍ਰਸੰਗ ਹੋਣੇ ਹੈ, ਗੁਰੂ ਦੀਆਂ ਵਾਰਾਂ ਗਾਈਆਂ ਜਾਣੀਆਂ ਔਰ ਸਾਡੇ ਗੱਤਕੇ ਦੇ ਜੋਹਰ ਦਿਖਾ ਕੇ ਸਾਡੇ ਨੌਜਵਾਨ ਵੀਰਾਂ ਨੇ ਸੰਗਤਾਂ ਨੂੰ ਨਿਹਾਲ ਕਰਨਾ ਹੈ। ਇਤਿਹਾਸ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਔਰ ਜੱਸਾ ਸਿੰਘ ਰਾਮਗੜੀਏ ਜੀ ਦਾ, ਉਹਨਾਂ ਦਾ ਇੱਕ ਸਟੇਜ ਸ਼ੋਅ ਰਾਹੀਂ ਇੱਥੇ ਇਤਿਹਾਸ ਸੰਗਤਾਂ ਨੂੰ ਜਾਣੂ ਕਰਾਇਆ ਜਾਏ ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਚੱਲ ਸਕੇ ਕਿ 6ਵੇਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਕਾਲੀ ਬਾਬਾ ਫੂਲਾ ਸਿੰਘ ਜੀ ਔਰ ਇਸ ਲਾਲ ਕਿਲੇ ਨੂੰ ਫਤਿਹ ਕਰਨ ਵਾਲੇ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਹੋਣਾ ਦਾ ਇਤਿਹਾਸ ਕੀ ਹੈ। ਇਹਦੇ ਲਈ ਅਸੀਂ ਕੱਲ ਦਾ ਵਿਸ਼ੇਸ਼ ਸਮਾਗਮ ਰੱਖਿਆ। ਸੋ ਮੈਂ ਸਾਰੇ ਇੱਥੇ ਜਿਹੜੇ ਪੰਥ ਦੇ ਵੱਡੇ ਲੀਡਰ ਆਏ ਹਨ, ਸੰਤ ਸਮਾਜ ਤੋਂ ਆਏ ਹਨ, ਮੈਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਾਂਗਾ ਲਾਲਪੁਰਾ ਸਾਹਿਬ ਜੀ ਦਾ, ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਦਾ, ਮੀਨਾਕਸ਼ੀ ਲੇਖ ਜੀ ਦਾ ਖਾਸ ਤੌਰ ਤੇ, ਜਿਨ੍ਹਾਂ ਨੇ ਹਮੇਸ਼ਾ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢ ਕੇ ਹਮੇਸ਼ਾ ਸਾਡੇ ਨਾਲ ਖਲੋਤੇ ਹੈ ਔਰ ਸਾਡੇ ਵਿੱਚ ਟਿੱਕਾ ਰਾਜਾ ਸੂਰਜੀਤ ਸਿੰਘ ਜੀ, ਜਿਹੜੇ ਸ਼ਤਰੂਜੀਤ ਸਿੰਘ ਜੀ ਜਿਹੜੇ 10ਵੀਂ ਵੰਸ਼ ਤੋਂ ਨੇ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਦੇ, ਉਹ ਇੱਥੇ ਪਹੁੰਚੇ ਨੇ। ਸਾਰਿਆਂ ਦਾ ਧੰਨਵਾਦ ਕਰਦਾ ਰਾਮਗੜੀਆ ਬੋਰਡ ਦਿੱਲੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਔਰ ਜਗ੍ਹਾ ਜਗ੍ਹਾ ਤੇ ਜੋ ਪ੍ਰੇਰਿਤ ਕੀਤਾ ਰਾਮਗੜੀਆ ਸਮਾਜ ਦੇ ਸਾਰੇ ਲੋਕਾਂ ਨੂੰ, ਉਹਨਾਂ ਨੇ ਕੱਲ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਪਾਈ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਸਟਾਫ ਦਾ ਔਰ ਮੇਰੇ ਸਹਿਯੋਗੀ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਮੈਂ ਹੁਣ ਸਮੇਂ ਨੂੰ ਬਚਾਉਂਦੇ ਹੋਏ ਬੇਨਤੀ ਕਰਾਂਗਾ ਕਿ ਸਰਦਾਰ ਜਗਦੀਪ ਸਿੰਘ ਜੀ ਕਾਲੋ ਉਹ ਸੰਗਤਾਂ ਦਾ ਧੰਨਵਾਦ ਕਰਨ ਔਰ ਫਿਰ ਅਸੀਂ, ਕਿਉਂਕਿ ਭਾਈ ਸਾਹਿਬ ਉਹਨਾਂ ਆ ਚੁੱਕੇ ਨੇ, ਉਹਨਾਂ ਦੇ ਔਰ ਕੀਰਤਨ ਦੇ ਵਿੱਚ ਰੁਕਾਵਟ ਨਹੀਂ ਪਾਣੀ। ਸੋ ਮੈਂ ਕਰਮਸਰ ਸਾਹਿਬ ਨੂੰ ਕਹਾਂਗਾ ਕਿ ਉਹ ਅੱਗੇ ਸਟੇਜ ਸੰਭਾਲਣ। ਮੈਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ, ਮੈਂ ਬੇਨਤੀ ਕਰਾਂਗਾ ਸਮੁੱਚੀ ਟੀਮ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਅੱਗੇ ਆਣ, ਕਿਉਂਕਿ ਦਾਦੂਵਾਲ ਸਾਹਿਬ ਦਾ ਵਿਸ਼ੇਸ਼ ਸਨਮਾਨ ਹੋਣਾ ਚਾਹੀਦਾ, ਕਿਉਂਕਿ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਪਾਈ ਹੈ
ਔਰ ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਹਰਿਆਣਾ ਤੋਂ ਚੱਲ ਕੇ ਆਏ ਨੇ ਔਰ ਕੱਲ ਦੇ ਸਮਾਗਮ ਦੇ ਵਿੱਚ ਵੀ ਇਹਨਾਂ ਨੇ ਹਿੱਸਾ ਪਾਉਣਾ ਹੈ। ਸੋ ਮੈਂ ਬੇਨਤੀ ਕਰਾਂਗਾ ਸਾਰੇ ਮੈਂਬਰ ਸਾਹਿਬਾਨ ਅੱਗੇ ਆਉਣ ਔਰ ਦਾਦੂਵਾਲ ਸਾਹਿਬ ਜੀ ਦਾ ਸਤਿਕਾਰ ਕੀਤਾ ਜਾਏ। ਸਰਦਾਰ ਮਨਜੀਤ ਸਿੰਘ ਜੀ ਭੋਮਾ ਜੀ ਦਾ ਵੀ ਧੰਨਵਾਦ ਕਰਾਂਗੇ, ਜਿਹੜੇ ਸਾਡੇ ਧਰਮ ਪ੍ਰਚਾਰ ਦਾ ਵਿੰਗ ਦੇਖ ਰਹੇ ਆ, ਚੇਅਰਮੈਨ ਨੇ ਪੰਜਾਬ ਤੋਂ, ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ। ਉਹਨਾਂ ਦਾ ਵੀ ਕੱਲ ਸਨਮਾਨ ਕੀਤਾ ਜਾਏਗਾ ਟੀਮ ਦੇ ਨਾਲ। ਸੋ ਮੈਂ ਹੁਣ ਸਾਰਿਆਂ ਨੂੰ ਬੇਨਤੀ ਕਰਾਂਗਾ, ਸਾਰੀ ਟੀਮ ਵੱਲੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਹੁਣ ਲਾਲਪੁਰਾ ਸਾਹਿਬ ਵੀ ਸਨਮਾਨ ਕਰਨਗੇ। ਬੋਲੇ ਸੋ ਨਿਹਾਲ। ਸੋ ਇੱਕ ਮੋਮੈਂਟੋ ਦੁਆਰਾ ਵੀ ਬਾਬਾ ਜੀ ਦਾ ਸਨਮਾਨ ਕੀਤਾ ਜਾਣਾ ਹੈ। ਬਾਬਾ ਸੁਖਦੇਵ ਸਿੰਘ ਜੀ ਦਮਦਮੀ ਟਕਸਾਲ ਤੋਂ ਪਹੁੰਚੇ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਆ ਜਾਣ। ਨਾਮਧਾਰੀ ਸੰਪਰਦਾ ਤੋਂ ਬਾਬਾ ਉਦੈ ਸਿੰਘ ਜੀ ਉਹਨਾਂ ਨੇ ਜਥੇ ਦੇ ਵੀਰ ਆਏ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂ ਕਿ ਸਰਦਾਰ ਜਸਵੰਤ ਸਿੰਘ ਜੀ, ਸਰਦਾਰ ਟਹਿਲ ਸਿੰਘ ਜੀ, ਸਰਦਾਰ ਰਸ਼ਪਾਲ ਸਿੰਘ ਜੀ। ਉਹ ਵੀ ਜਲਦ ਹੀ ਵਿੱਚ ਆ ਜਾਣ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਲਦੀ ਹੀ ਆਪੋ ਆਪਣੀ ਜਗ੍ਹਾ ਤੇ ਆ ਕੇ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਬੈਠ ਜਾਓ ਕਿ ਗੁਰੂ ਘਰ ਦੇ ਕੀਰਤਨੀਏ ਬਹੁਤ ਹੀ ਸਤਿਕਾਰ ਵਾਲੇ ਭਾਈ ਅਨੰਤਵੀਰ ਸਿੰਘ ਜੀ ਸੋ ਮੈਂ ਹੁਣ ਬੇਨਤੀ ਕਰਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਜਸਵੰਤ ਸਿੰਘ ਜੀ, ਸਰਦਾਰ ਟਹਿਲ ਸਿੰਘ ਜੀ, ਸਰਦਾਰ ਰਸ਼ਪਾਲ ਸਿੰਘ ਜੀ ਨਾਮਧਾਰੀ ਸੰਪਰਦਾ ਤੋਂ ਪਹੁੰਚੇ ਨੇ ਉਚੇਤੇ ਤੌਰ ਤੇ। ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ, ਭੁੱਲਰ ਸਾਹਿਬ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਭੈਣੀ ਸਾਹਿਬ ਤੋਂ ਵੀ ਵੀਰ ਪਹੁੰਚੇ ਨੇ। ਇੱਕ ਮੋਮੈਂਟੋ ਤੇ ਸਰੋਪਾਂ ਦੁਆਰਾ ਬਾਬਾ ਜੀ ਦਾ ਸਨਮਾਨ ਕੀਤਾ ਜਾਣਾ। ਬੋਲੇ ਸੋ ਨਿਹਾਲ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਰਾਗੀ ਸਾਹਿਬਾਨ ਵਿਦਵਾਨ ਮਨੋਹਰ ਸਿੰਘ ਜੀ, ਭਾਈ ਮਨੋਹਰ ਸਿੰਘ ਜੀ ਆਪਣੇ ਜਥੇ ਦੁਆਰਾ ਆਉਣ। ਉਹਨਾਂ ਨੂੰ ਵੀ ਅੱਜ ਵਿਸ਼ੇਸ਼ ਸਨਮਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਜਾਣਾ ਹੈ ਅਵਾਰਡ ਤਹਿਤ ਤੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੋਮਣੀ ਕੀਰਤਨੀਆ ਅਵਾਰਡ ਭਾਈ ਮਨੋਹਰ ਸਿੰਘ ਜੀ ਨੂੰ ਦਿੱਤਾ ਜਾਣਾ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ। ਬੋਲੇ ਸੋ ਨਿਹਾਲ। ਸਾਰੀ ਜ਼ਿੰਦਗੀ ਆਪਣੀ ਸਾਰੀ ਜ਼ਿੰਦਗੀ ਇਹਨਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਕੀਰਤਨੀਆਂ ਦੀ ਸੇਵਾ ਕਰਦਿਆਂ ਸਤਿਗੁਰਾਂ ਨੇ ਕੀਰਤਨ ਦੀ ਸੇਵਾ ਇਹਨਾਂ ਤੋਂ ਲਈ। ਸੋ ਇਹ ਸਾਡੇ ਬਹੁਤ ਹੀ ਸਤਿਕਾਰ ਵਾਲੇ ਕੀਰਤਨੀਏ ਨੇ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ ਦਿੱਲੀ ਵਾਲੇ, ਜਿਨ੍ਹਾਂ ਨੂੰ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਇਸ ਫਤਿਹ ਦਿਵਸ ਦੇ ਉੱਪਰ ਉਚੇਚੇ ਤੌਰ ਤੇ।
ਸੋ ਬਹੁਤ ਬਹੁਤ ਵਧਾਈ ਭਾਈ ਮਨੋਹਰ ਸਿੰਘ ਜੀਆਂ ਨੂੰ। ਸੋ ਬਾਕੀ ਜਿੰਨੇ ਵੀ ਸਨਮਾਨ ਨੇ, ਸਾਰੇ ਮਹਾਂਪੁਰਖਾਂ ਨੂੰ ਬੇਨਤੀ ਹੈ ਵੀ ਆਪ ਅੱਜ ਨਹੀਂ ਜਾ ਸਕਦੇ, ਇਹ ਸਾਡੀ ਦਿੱਲੀ ਕਮੇਟੀ ਵੱਲੋਂ ਬੇਨਤੀ ਕਹਿ ਲਓ, ਪ੍ਰਧਾਨ ਜੀ ਵੱਲੋਂ। ਸੋ ਉਹਨਾਂ ਦਾ ਬਾਕੀਆਂ ਦਾ ਸਨਮਾਨ ਕੱਲ੍ਹ ਕੀਤਾ ਜਾਣਾ ਹੈ। ਮੈਂ ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ ਉਹਨਾਂ ਨੂੰ ਬੇਨਤੀ ਕਰਾਂ ਕਿ ਕੁਝ ਮਿੰਟਾਂ ਵਾਸਤੇ ਸੰਗਤਾਂ ਦਾ ਧੰਨਵਾਦ ਕਰਨਗੇ। ਉਸ ਤੋਂ ਉਪਰੰਤ ਭਾਈ ਅਨੰਤਵੀਰ ਸਿੰਘ ਜੀ ਉਚੇਚੇ ਤੌਰ ਤੇ USA ਤੋਂ ਪਹੁੰਚੇ ਨੇ, ਆਪ ਸਭ ਸੰਗਤਾਂ ਦੇ ਨੂੰ ਕੀਰਤਨ ਦੁਆਰਾ ਨਿਹਾਲ ਕਰਨ ਵਾਸਤੇ। ਸਾਰੀਆਂ ਸੰਗਤਾਂ ਆਪੋ ਆਪਣੀ ਜਗ੍ਹਾ ਤੇ ਸੱਜ ਜਾਓ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਸ ਦਿਵਸ ਨੂੰ ਮਨਾਉਣ ਵਾਸਤੇ ਰਾਮਗੜੀਆ ਬੋਰਡ ਦਿੱਲੀ ਵਾਲੇ ਸਾਰੇ ਵੀਰ ਆਏ ਨੇ, ਉਹਨਾਂ ਦਾ ਵੀ ਸਨਮਾਨ ਕੱਲ੍ਹ ਕੀਤਾ ਜਾਣਾ। ਮੈਂ ਵੀਰਾਂ ਨੂੰ ਬੇਨਤੀ ਕਰਾਂ ਕਿ ਆਪੋ ਆਪਣੀ ਜਗ੍ਹਾ ਤੇ ਬੈਠ ਜਾਓ। ਜਿਨ੍ਹਾਂ ਨੇ ਬਹੁਤ ਸਹਿਯੋਗ ਕੀਤਾ ਕੱਲ੍ਹ ਦੇ ਨਗਰ ਕੀਰਤਨ ਦੇ ਵਿੱਚ, ਹਰ 10-10 ਕਿਲੋਮੀਟਰ ਤੇ 5-5 ਕਿਲੋਮੀਟਰ ਤੇ ਨਗਰ ਕੀਰਤਨ ਦਾ ਸਵਾਗਤ ਹੋਇਆ। ਸਾਰੇ GT ਰੋਡ ਦੇ ਉੱਪਰ ਪੰਜਾਬ ਵਿੱਚ, ਹਰਿਆਣੇ ਵਿੱਚ ਬਹੁਤ ਵੀਰਾਂ ਨੇ ਮਿਹਨਤ ਕੀਤੀ ਆ। ਉਹਨਾਂ ਵੀਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਾਂਗੇ। ਅੱਜ ਹੁਣ ਗੁਰੂ ਕੇ ਕੀਰਤਨੀ ਆਪਣੇ ਸਟੇਜ ਤੇ ਸੱਜ ਚੁੱਕੇ ਨੇ, ਇਸ ਕਰਕੇ ਉਹਨਾਂ ਵੀਰਾਂ ਨੂੰ ਬੇਨਤੀ ਹੈ। ਮੈਂ ਜਗਦੀਪ ਸਿੰਘ ਜੀ ਕਾਲੋਂ ਜਨਰਲ ਸਕੱਤਰ, ਉਹਨਾਂ ਨੂੰ ਬੇਨਤੀ ਕਰਾਂ ਕਿ ਕੁਝ ਮਿੰਟਾਂ ਵਾਸਤੇ ਆਪ ਸਭ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ। ਉਪਰੰਤ ਅਨੰਤਵੀਰ ਸਿੰਘ ਜੀ। ਜੁਗੋ ਜੁਗ ਅਟਲ ਤਖਤ ਤੇ ਬਿਰਾਜਮਾਨ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਮਿੱਠੀ ਅਤੇ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੀ ਹੋ ਕਿ ਆਪ ਬਹੁਤ ਵੱਡੀ ਗਿਣਤੀ ਦੇ ਵਿੱਚ ਦਿੱਲੀ ਦੇ ਕੋਨੇ-ਕੋਨੇ ਤੋਂ ਚੱਲ ਕੇ ਅੱਜ ਦੇ ਇਸ ਮਹਾਨ ਸਮਾਗਮ ਦਾ ਹਿੱਸਾ ਬਣ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਤਮਸਤਕ ਹੋਏ ਹੋ। ਇਹ ਸਮਾਗਮ ਗੁਰੂ ਪਿਆਰੀ ਸਾਧ ਸੰਗਤ ਜੀ ਇੱਕ ਬਹੁਤ ਹੀ ਵਿਸ਼ੇਸ਼ ਥਾਂ ਹੈ ਇਹਨਾਂ ਸਮਾਗਮਾਂ ਦੀ, ਕਿਉਂਕਿ ਇਹ ਜੋ ਸਥਾਨ, ਜਿਸ ਜਗ੍ਹਾ ਦੇ ਉੱਤੇ ਅਸੀਂ ਬੈਠੇ ਹਾਂ, ਜੋ ਲਾਲ ਕਿਲੇ ਦੇ ਨਾਂ ਦੇ ਨਾਲ ਪੁਕਾਰਿਆ ਜਾਂਦਾ ਹੈ। ਜਦੋਂ ਲਾਲ ਕਿਲੇ ਦੀ ਗੱਲ ਆਉਂਦੀ ਆ ਤੇ ਉਸ ਵੇਲੇ ਜਦੋਂ ਇਸ ਲਾਲ ਕਿਲੇ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰਨ ਦੇ ਫਰਮਾਨ ਜਾਰੀ ਹੁੰਦੇ ਆ ਤੇ ਉਹ ਸਿੱਖਾਂ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਬੜਾ ਦੁੱਖ ਲੱਗਦਾ ਹੈ ਉਸ ਗੱਲ ਦਾ। ਪਰ ਜਦੋਂ ਮਹਾਨ ਜਰਨੈਲਾਂ ਨੇ ਉਸੇ ਔਰੰਗਜ਼ੇਬ ਦੀ ਵੰਸ਼ਜ ਮੁਗਲਿਆ ਹਕੂਮਤ, ਉਸ ਦੀਆਂ ਜੜ੍ਹਾਂ ਪੱਟੀਆਂ, ਦਿੱਲੀ ਫਤਿਹ ਕੀਤੀ ਤੇ ਬੜਾ ਫਖਰ ਮਹਿਸੂਸ ਹੁੰਦਾ ਹੈ ਕਿ ਉਹ ਜੋ 1000 ਸਾਲ ਤੋਂ ਮੁਗਲ ਆਪਣੇ ਪੈਰ ਜਮਾ ਕੇ ਬੈਠੇ ਸੀ, ਹਿੰਦੁਸਤਾਨ ਦੇ ਵਿੱਚ ਜ਼ੁਲਮ ਢਾ ਰਹੇ ਸੀ, ਜ਼ੁਲਮ ਦੀ ਦਿਹਾ ਕੀਤੀ ਸੀ ਉਹਨਾਂ ਨੇ, ਉਸ ਦੀਆਂ ਜੜ੍ਹਾਂ ਪੱਟੀਆਂ। ਇਸ ਗੱਲ ਦਾ ਬਹੁਤ ਫਖਰ ਹੈ। ਔਰ ਉਸ ਦਿੱਲੀ ਫਤਿਹ ਮੁਹਿੰਮ ਦੇ ਵਿੱਚ ਜਿਨ੍ਹਾਂ ਜਰਨੈਲਾਂ ਨੇ ਦਿੱਲੀ ਫਤਿਹ ਕੀਤੀ, ਬਾਬਾ ਬਗੇਲ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਆਲੂਵਾਲੀਆ, ਬਾਬਾ ਜੱਸਾ ਸਿੰਘ ਜੀ ਰਾਮਗੜੀਆ, ਸਰਦਾਰ ਮਹਾ ਸਿੰਘ ਜੀ ਸ਼ੁਕਰ ਚੱਕੀਆ, ਸਰਦਾਰ ਤਾਰਾ ਸਿੰਘ ਜੀ ਘੇਬਾ ਜੀ, ਉਹਨਾਂ ਮਹਾਨ ਜਰਨੈਲਾਂ ਦੀ ਅਗਵਾਈ ਦੇ ਵਿੱਚ ਇਹ ਦਿੱਲੀ ਫਤਿਹ ਹੋਈ। ਜਿਸ ਤਰ੍ਹਾਂ ਹੁਣੇ ਮੇਰੇ ਤੋਂ ਪਹਿਲਾਂ ਦੱਸ ਰਹੇ ਸਨ ਕਿ ਉਹ ਦਿੱਲੀ ਦੇ ਜਗ੍ਹਾ ਜਿਹੜੀ ਸਿੱਖਾਂ ਦੇ ਨਾਲ ਔਰ ਦਿੱਲੀ ਫਤਿਹ ਕਰਨ ਦੇ ਨਾਲ ਸੰਬੰਧਿਤ ਹੈ, ਲੇਕਿਨ ਦਿੱਲੀ ਦੇ ਲੋਕਾਂ ਨੂੰ ਹੀ ਨਹੀਂ ਪਤਾ ਸੀ ਉਸ ਬਾਰੇ। ਬਾਹਰ ਤੇ ਕਿੱਥੇ ਕਿਸੇ ਨੂੰ ਪਤਾ ਹੋਏਗਾ ਕਿ ਜਿਹੜੀ 30 ਹਜ਼ਾਰੀ ਜਗ੍ਹਾ ਹੈ, ਜਦੋਂ ਖਾਲਸਾਈ ਫੌਜਾਂ ਫਤਿਹ ਕਰਨ ਲਈ ਆਈਆਂ ਤੇ 30,000 ਦੀ ਫੌਜ ਜਿਹੜੀ ਸੀ ਉਹ ਘੋੜਿਆਂ ਸਮੇਤ ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਡੇਰੇ ਲਾਏ ਸੀ। ਔਰ ਕਿਉਂਕਿ ਕਿਲੇ ਦੇ ਅੰਦਰ ਸੀ ਸ਼ਾਹ ਆਲਮ ਸੈਕੰਡ, ਤੇ ਜਿਹੜਾ
ਮੋਰੀ ਗੇਟ ਹੈ, ਉਸ ਗੇਟ ਦੇ ਵਿੱਚੋਂ ਸੁਰਾਖ ਕਰਕੇ, ਜਿਹਨੂੰ ਆਪਾਂ ਮੋਰੀ ਕਹਿੰਦੇ ਆ ਪੰਜਾਬੀ ਦੇ ਵਿੱਚ, ਗੁਰਮੁਖੀ 'ਚ, ਉਸ ਗੇਟ ਦੇ ਵਿੱਚ ਮੋਰੀ ਕਰਕੇ ਖਾਲਸਾ ਫੌਜਾਂ ਅੰਦਰ ਆਈਆਂ ਸੀ ਤੇ ਫਤਿਹ ਕੀਤੀ ਸੀ। ਤੇ ਫਤਿਹ ਕਰਨ ਤੋਂ ਬਾਅਦ ਸੰਗਤਾਂ ਨੇ, ਕਿਉਂਕਿ ਜਿਹੜਾ ਇੰਨੇ ਲੰਬੇ ਸਮੇਂ ਤੋਂ ਉਸ ਮੁਗਲਿਆ ਹਕੂਮਤ ਦੇ ਜ਼ੁਲਮ ਦੇ ਥੱਲੇ ਆਪਣਾ ਜੀਵਨ ਬਤੀਤ ਕਰ ਰਹੇ ਸਨ, ਉਹਨਾਂ ਨੇ ਸੁੱਖ ਦਾ ਸਾਹ ਲਿਆ ਤੇ ਜਾ ਕੇ ਮਠਾਈਆਂ ਵੰਡੀਆਂ। ਉਸ ਪੁਲ ਦਾ ਨਾਂ ਮਠਾਈ ਪੁਲ। ਸੰਗਤ ਜੀ, ਇਹ ਇੱਥੇ ਹੀ ਬਸ ਨਹੀਂ, ਹੋਰ ਬਹੁਤ ਸਾਰੇ ਦਿੱਲੀ ਦੇ ਵਿੱਚ ਐਸੇ ਜਗ੍ਹਾ ਹੈ ਜਿਹੜੀਆਂ ਸਿੱਖ ਜਰਨੈਲਾਂ ਦੇ ਨਾਲ, ਸਿੱਖ ਗੁਰੂ ਸਾਹਿਬਾਨਾਂ ਦੇ ਨਾਲ, ਸਿੱਖ ਸ਼ਹੀਦਾਂ ਦੇ ਨਾਲ ਸੰਬੰਧਿਤ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੀ ਕੋਸ਼ਿਸ਼ ਹੈ ਕਿ ਜਿੱਥੇ ਅਸੀਂ ਇਹ ਦਿੱਲੀ ਫਤਿਹ ਦਿਵਸ ਲਗਾਤਾਰ ਮਨਾ ਕੇ ਔਰ ਇਹ ਸ਼ਾਨਮਤਾ ਇਤਿਹਾਸ ਸੰਗਤਾਂ ਦੇ ਨਾਲ ਸਾਂਝਾ ਕੀਤਾ ਹੈ, ਉੱਥੇ ਹੋਰ ਵੀ ਜਿਹੜੀਆਂ ਸਿੱਖ ਕੌਮ ਦੇ ਨਾਲ ਸੰਬੰਧਿਤ ਸਥਾਨ ਹੈ, ਜਗ੍ਹਾ ਹੈ, ਬਹੁਤ ਸਾਰੀਆਂ ਐਸੀਆਂ ਜਗ੍ਹਾ ਹੈ, ਅਸੀਂ ਉਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਸ ਨੂੰ ਵੀ ਆਇਡੈਂਟੀਫਾਈ ਕਰੀਏ ਔਰ ਉਹ ਵੀ ਸੰਗਤ ਦੇ ਸਾਹਮਣੇ ਰੱਖੀਏ, ਤਾਂ ਕਿ ਸਾਡਾ ਜਿਹੜਾ ਇਤਿਹਾਸ ਹੈ ਉਹ ਲੋਕਾਂ ਨੂੰ ਪਤਾ ਲੱਗ ਸਕੇ। ਅੱਜ ਜਦੋਂ ਅਸੀਂ ਇਹ ਇਤਿਹਾਸ ਮਨਾ ਰਹੇ, ਮੈਂ ਸਮਾਂ, ਕਿਉਂਕਿ ਪਹਿਲੇ ਹੀ ਸਮਾਂ ਬਹੁਤ ਹੋ ਗਿਆ, ਭਾਈ ਸਾਹਿਬ ਸਟੇਜ ਦੇ ਉੱਤੇ ਬਿਰਾਜਮਾਨ ਹੈ, ਉਹਨਾਂ ਨੇ ਕੀਰਤਨ ਕਰਨਾ ਹੈ, ਪਰ ਮੈਂ ਸਿਰਫ ਚੰਦ ਕੁ ਮਿੰਟ ਦੀ ਗੱਲ ਕਰਕੇ ਉਸ ਤੋਂ ਬਾਅਦ ਸਮਾਪਤੀ ਕਰਾਂਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਜਿਨ੍ਹਾਂ ਦਾ ਬਹੁਤ ਵੱਡਾ ਇਤਿਹਾਸ ਹੁਣੇ ਮੇਰੇ ਤੋਂ ਪਹਿਲਾਂ ਲਾਲਪੁਰਾ ਜੀ ਵੀ ਦੱਸ ਕੇ ਗਏ ਹਨ, ਬਾਬਾ ਬਘੇਲ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸਾਰੀਆਂ ਮੱਲਾਂ ਇਤਿਹਾਸ ਦੇ ਵਿੱਚ ਮਾਰੀਆਂ, ਔਰ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਉਸ ਮੁਹਿੰਮ ਦਾ ਹਿੱਸਾ ਸੀ, ਔਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇਹ ਦਿੱਲੀ ਫਤਿਹ ਦਿਵਸ ਦੇ ਵਿੱਚ ਆਪਣਾ ਯੋਗਦਾਨ ਪਾਇਆ, ਉਸ ਮਹਾਨ ਜਰਨੈਲ ਦੀ 300 ਸਾਲਾ ਜਨਮ ਸ਼ਤਾਬਦੀ ਮਨਾ ਰਹੇ ਹਾਂ, ਔਰ ਅੱਜ ਦਾ ਇਹ ਸਮਾਗਮ ਉਸ ਮਹਾਨ ਜਰਨੈਲ ਦੀ 300 ਸਾਲਾ ਜਨਮ ਸ਼ਤਾਬਦੀ ਨੂੰ ਸਮਰਪਿਤ ਹੈ। ਨਾਲ ਹੀ ਅਕਾਲੀ ਬਾਬਾ ਫੂਲਾ ਸਿੰਘ ਜੀ, ਜਿਨ੍ਹਾਂ ਦਾ ਬਹੁਤ ਵੱਡਾ ਇਤਿਹਾਸ ਹੈ। ਮਹਾਰਾਜਾ ਰਣਜੀਤ ਸਿੰਘ, ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਬਹੁਤ ਸਾਰੀਆਂ ਜੰਗਾਂ, ਯੁੱਧਾਂ ਦੇ ਵਿੱਚ ਲੀਡ ਕਰਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਯੁੱਧ ਕੀਤੇ, ਔਰ ਹਰ ਇੱਕ ਯੁੱਧ ਦੇ ਵਿੱਚ ਫਤਿਹ ਕੀਤੀ ਉਹਨਾਂ ਨੇ, ਔਰ ਆਖਰੀ ਯੁੱਧ ਦੇ ਵਿੱਚ ਜਦੋਂ ਉਹ ਆਪਣਾ ਦੁਸ਼ਮਣਾਂ ਦੇ ਨਾਲ ਆਹੂ ਲੈ ਰਹੇ ਸਨ, ਉਸ ਵੇਲੇ ਉਹਨਾਂ ਨੇ ਉਸ ਜੰਗ ਦੇ ਵਿੱਚ ਸ਼ਹੀਦ ਹੋਏ। ਸੋ ਅੱਜ ਉਸ ਮਹਾਨ ਜਥੇਦਾਰ, ਜੋ ਕਿ ਅਕਾਲ ਤਖਤ ਸਾਹਿਬ ਦੇ 6ਵੇਂ ਮੁਖੀ ਜਥੇਦਾਰ ਵੀ ਰਹੇ ਨੇ, ਉਹਨਾਂ ਮਹਾਨ ਜਰਨੈਲ ਦਾ 200 ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਹ ਵੀ ਅੱਜ ਦਾ ਸਮਾਗਮ ਉਹਨਾਂ ਨੂੰ ਸਮਰਪਿਤ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜੋ ਸਮਾਗਮ ਉਲੀਕੇ ਗਏ ਸਨ, 2 ਦਿਨ ਦੇ ਜੋ ਨਗਰ ਕੀਰਤਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਏ ਸਨ, ਔਰ ਪੜਾਅ ਦਰ ਪੜਾਅ ਦਿੱਲੀ ਪਹੁੰਚਿਆ। ਮੈਂ ਸਮੂਹ ਸੰਗਤ ਪੰਜਾਬ ਦੀ ਔਰ ਹਰਿਆਣੇ ਦੀ, ਵਿਸ਼ੇਸ਼ ਕਰਕੇ ਜਿੱਥੋਂ ਜਿੱਥੋਂ ਨਗਰ ਕੀਰਤਨ ਨਿਕਲਿਆ, ਕੋਈ ਐਸਾ ਸ਼ਹਿਰ, ਕੋਈ ਕਸਬਾ ਨਹੀਂ ਸੀ ਕਿ ਜਿੱਥੇ ਸੰਗਤਾਂ ਨੇ ਆਪ ਮੁਹਾਰੇ ਆ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਚੱਲ ਰਹੇ ਨਗਰ ਕੀਰਤਨ ਦਾ ਧੰਨਵਾਦ ਨਾ ਕੀਤਾ ਹੋਵੇ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ, ਸਾਰੀ ਜਥੇਬੰਦੀਆਂ ਦਾ, ਪੰਜਾਬ ਦੀਆਂ ਜਥੇਬੰਦੀਆਂ ਦਾ, ਸਾਰੇ, ਕਿਉਂਕਿ ਮੈਂ ਨਾਮ ਲੈਣ ਲੱਗਾਂਗਾ, ਕੋਈ ਇੱਕ ਨਾਮ ਰਹਿ ਗਿਆ ਤੇ ਫਿਰ ਮੈਂ ਵੀ ਚੰਗਾ ਮਹਿਸੂਸ ਨਹੀਂ ਕਰਾਂਗਾ। ਇਸ ਕਰਕੇ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਸਹਿਯੋਗ ਕੀਤਾ, ਉਹਨਾਂ ਨੇ ਪੰਜਾਬ ਦੇ ਵਿੱਚ ਵੀ ਤੇ ਹਰਿਆਣਾ ਦੇ ਵਿੱਚ ਵੀ ਮਹਾਂਪੁਰਸ਼ਾਂ ਨੇ ਬਹੁਤ ਜਗ੍ਹਾ ਦੇ ਉੱਤੇ ਸਹਿਯੋਗ ਦਿੱਤੇ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਸਮੂਹ ਸੰਗਤ ਦਾ ਧੰਨਵਾਦ ਕਰਦਾ, ਔਰ ਵਿਸ਼ੇਸ਼ ਤੌਰ ਦੇ ਉੱਤੇ ਮੈਂ ਧੰਨਵਾਦ ਕਰਦਾ ਰਾਮਗੜੀਆ ਬੋਰਡ ਦੇ ਸਾਰੇ ਹੀ ਮੇਰੇ ਵੀਰਾਂ ਦਾ, ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਔਰ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਇਸ ਦੇ ਉੱਤੇ ਉਹ ਸੇਵਾ ਨਿਭਾ ਰਹੇ ਸੀ, ਔਰ ਉਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਬਹੁਤ ਸਾਰੀ ਸੰਗਤ ਜਿਹੜੀ ਆ ਉਹ ਜਾਗਰੂਕ ਹੋਈ, ਸੰਗਤ ਨੂੰ ਇਹ ਸੰਦੇਸ਼ ਮਿਲਿਆ, ਔਰ ਉਹਨਾਂ ਨੇ ਬਹੁਤ ਵੱਡਾ ਇਸ ਨਗਰ ਕੀਰਤਨ ਦੇ ਵਿੱਚ ਵੀ ਯੋਗਦਾਨ ਪਾਇਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਧੰਨਵਾਦ ਕਰਦਾ ਹਾਂ ਮਹਾਂਪੁਰਸ਼ਾਂ ਦਾ, ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਬੁੱਢਾ ਦਲ ਜਥੇਬੰਦੀ, ਜਿਨ੍ਹਾਂ ਨੇ ਅੱਜ ਆਪਣੇ ਰਜੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਆ, ਔਰ ਨਾਲ ਹੀ ਉਹਨਾਂ ਨੇ ਕੱਲ ਜੋ ਜਰਨੈਲੀ ਮਾਰਚ ਹੋਣਾ ਹੈ ਉਸ ਦੇ ਵਿੱਚ ਵੀ ਲੀਡ ਕਰਨਾ ਹੈ, ਤੇ ਸਾਰੀਆਂ ਨਿਹੰਗ ਜਥੇਬੰਦੀਆਂ, ਘੋੜ ਸਵਾਰ
ਜੋ ਜਾਹੋ ਜਲਾਲ ਹੈ ਖਾਲਸੇ ਦਾ, ਉਹ ਕੱਲ ਵੇਖਣ ਨੂੰ ਮਿਲੇਗਾ। ਬਾਬਾ ਅਵਤਾਰ ਸਿੰਘ ਜੀ, ਕਿਉਂਕਿ ਉਹ ਆਪ ਵਿਦੇਸ਼ ਦੇ ਵਿੱਚ ਹਨ, ਉਹਨਾਂ ਵੱਲੋਂ ਬਾਬਾ ਨਿਹਾਲ ਸਿੰਘ ਜੀ ਆਏ ਆ। ਬਾਬਾ ਜੋਗਾ ਸਿੰਘ ਜੀ, ਮਹੰਤ ਕਰਮਜੀਤ ਸਿੰਘ ਜੀ, ਪ੍ਰਧਾਨ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਬਾ ਬਲਜੀਤ ਸਿੰਘ ਦਾਦੂਵਾਲ ਜੀ, ਸਾਬਕਾ ਪ੍ਰਧਾਨ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਭੈਣ ਜੀ ਮਨਾਕਸ਼ੀ ਲੇਖੀ ਜੀ, ਮਿਨਿਸਟਰ ਭਾਰਤ ਸਰਕਾਰ, ਸਰਦਾਰ ਪ੍ਰੇਮ ਸਿੰਘ ਲਾਲਪੁਰਾ ਜੀ, ਚੇਅਰਮੈਨ ਮਾਈਨੋਰਟੀ ਕਮਿਸ਼ਨ, ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ, ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਜਗਜੀਤ ਸਿੰਘ ਦਰਦੀ ਸਾਹਿਬ, ਔਰ ਹੋਰ ਬਹੁਤ ਸਾਰੇ ਮਹਾਂਪੁਰਸ਼, ਨਿਹੰਗ ਜਥੇਬੰਦੀਆਂ ਤੋਂ ਸਮਾਜ ਸੇਵੀ ਸਾਰੇ ਹੀ ਮਹਾਂਪੁਰਸ਼ ਆਏ ਸੀ। ਮੈਂ ਕਿਸੇ ਦਾ ਨਾਂ ਰਹਿ ਗਿਆ ਹੋਵੇ ਤੇ ਮਾਫੀ ਚਾਹੁੰਦਾ। ਉਹਨਾਂ ਸਾਰਿਆਂ ਦਾ ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦਾ ਹਾਂ। ਔਰ ਸੰਗਤ ਜੀ, ਆਖਰੀ ਗੱਲ ਕਹਿ ਕੇ ਮੈਂ ਸਮਾਪਤੀ ਕਰਦਾ ਕਿ ਕੱਲ ਦਾ ਜੋ ਸਮਾਗਮ ਹੈ, ਮੈਂ ਬੇਨਤੀ ਕਰਾਂਗਾ ਤੁਸੀਂ ਜਿੰਨੇ ਅੱਜ ਇੱਥੇ ਹਾਜ਼ਰੀਆਂ ਭਰ ਰਹੇ ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਤਮਸਤਕ ਹੋ ਰਹੇ ਹੋ, ਕੱਲ ਦਾ ਵੀ ਜੋ ਪ੍ਰੋਗਰਾਮ ਹੈ, ਸਮਾਗਮ ਹੈ, ਉਹ ਸਾਰਾ ਆਪ ਜੀ ਨੂੰ ਦੱਸਿਆ ਜਾਏਗਾ, ਸੋਸ਼ਲ ਮੀਡੀਆ ਦੇ ਉੱਤੇ ਵੀ ਚੱਲ ਰਿਹਾ ਹੈ। ਉਹਦੇ ਵਿੱਚ ਵੀ ਜ਼ਰੂਰ ਹਾਜ਼ਰੀਆਂ ਭਰੋ ਔਰ ਵਿਸ਼ੇਸ਼ ਤੌਰ ਦੇ ਉੱਤੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣਾ, ਕਿਉਂਕਿ ਇਤਿਹਾਸ ਕੌਮਾਂ ਉਹ ਜਿੰਦਾ ਰਹਿੰਦੀਆਂ ਨੇ ਜਿਹੜੀਆਂ ਆਪਣੇ ਇਤਿਹਾਸ ਨੂੰ ਸੰਭਾਲਦੀਆਂ ਹੈ, ਆਪਣੇ ਵਿਰਸੇ ਨੂੰ ਸੰਭਾਲਦੀਆਂ ਹੈ ਔਰ ਆਪਣੇ ਬੱਚਿਆਂ ਨੂੰ ਜਾਗਰੂਕ ਕਰਦੀਆਂ ਹੈ। ਇਸ ਕਰਕੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ ਤਾਂ ਕਿ ਸਾਡੇ ਬੱਚੇ ਇਹ ਸਮਝ ਸਕਣ ਕਿ ਲਾਲ ਕਿਲੇ ਦੇ ਮੈਦਾਨ ਦੇ ਉੱਤੇ ਜੋ ਇਤਿਹਾਸ ਜੋ ਵਾਪਰਿਆ ਸੀ, ਉਹ ਪ੍ਰੈਕਟੀਕਲ ਰੂਪ ਦੇ ਵਿੱਚ ਕੱਲ ਇੱਕ ਪਲੇ ਦੇ ਤੌਰ ਦੇ ਉੱਤੇ ਵੀ ਕੱਲ ਇੱਥੇ ਦਰਸਾਇਆ ਜਾਣਾ ਹੈ। ਉਸ ਤੋਂ ਇਲਾਵਾ ਢਾਡੀ ਵਾਰਾ, ਗੁਰਮਤ ਵਿਚਾਰਾ, ਉਸ ਤੋਂ ਪਹਿਲਾਂ ਜਰਨੈਲੀ ਮਾਰਚ ਜੋ ਪੁਰਾਣੇ ਪੁਲ ਤੋਂ ਚੱਲ ਕੇ ਇੱਥੇ ਪਹੁੰਚਣਾ ਹੈ ਲਾਲ ਕਿਲੇ। ਸੋ ਇਹ ਬਹੁਤ ਸਾਰੇ ਕੱਲ ਸਮਾਗਮ ਹੈ। ਗੁਰੂ ਪਿਆਰੀ ਸਾਧ ਸੰਗਤ, ਤੁਸੀਂ ਵੀ ਪਹੁੰਚਣਾ ਹੈ। ਔਰ ਜਿਹੜੀ ਸੰਗਤ ਅੱਜ ਬਹੁਤ ਸਾਰੀ ਸੰਗਤ, ਉਹਨਾਂ ਦੇ ਦਾਸ ਨੂੰ ਵੀ ਫੋਨ ਆਏ, ਸਾਡੇ ਮੈਂਬਰ ਸਾਹਿਬਾਨ ਨੂੰ ਵੀ ਫੋਨ ਆਏ ਕਿ ਜੀ ਅਸੀਂ ਕੱਲ ਆਵਾਂਗੇ, ਅੱਜ ਨਹੀਂ ਆ ਸਕਦੇ ਸੀ ਕੱਲ, ਅੱਜ ਤੇ ਅਸੀਂ ਟੀਵੀ ਦੇ ਉੱਤੇ ਦੇਖ ਰਹੇ ਹਾਂ। ਸੰਗਤ ਜੀ, ਮੁਬਾਰਕ ਹੈ ਕਿ ਤੁਸੀਂ ਟੀਵੀ ਦੇ ਉੱਤੇ ਲਾਈਵ ਦੇਖ ਰਹੇ ਹੋ, ਪਰ ਮੈਂ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਕੱਲ ਪ੍ਰੈਕਟੀਕਲ ਰੂਪ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਆ ਕੇ ਜ਼ਰੂਰ ਦੇਖੋ, ਸਾਰੇ ਬੱਚਿਆਂ ਨੂੰ ਨਾਲ ਲੈ ਕੇ ਆਓ। ਸੋ ਮੈਂ ਜਿੱਥੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ ਜਿਨ੍ਹਾਂ ਨੇ ਅਣਥੱਕ ਮਿਹਨਤ ਕੀਤੀ ਸਾਰੇ ਸਮਾਗਮ ਦੇ ਵਿੱਚ, ਨਗਰ ਕੀਰਤਨ ਦੇ ਵਿੱਚ, ਔਰ ਅੱਜ ਵੀ ਬਹੁਤ ਸਾਰੇ ਆਪਣੀ ਆਪਣੀ ਡਿਊਟੀਆਂ ਸੰਭਾਲ ਰਹੇ ਆ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਸਟਾਫ ਦਾ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਹਮੇਸ਼ਾ ਹੀ ਕੋਈ ਵੀ ਸਮਾਗਮ ਉਲੀਕਿਆ ਹੈ ਉਹਦੇ ਵਿੱਚ ਅੱਗੇ ਹੋ ਕੇ ਉਹ ਆਪਣੀ ਫਰਜ਼ ਸਮਝ ਕੇ ਨਿਭਾਉਂਦੇ ਆ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਜਗਦੀਪ ਸਿੰਘ ਜੀ ਕਾਲੋ, ਜਨਰਲ ਸਕੱਤਰ ਸਾਹਿਬ ਦਾ, ਜੋ ਆਪ ਸਭ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰ ਰਹੇ ਸੀ। ਇੱਕ ਮਿੰਟ ਕੇਵਲ ਮੈਂ ਹੋਰ ਲਵਾਂ। ਬਾਬਾ ਲੱਖਾ ਸਿੰਘ ਜੀ ਨਾਨਕਸਰ ਵਾਲਿਆਂ ਵੱਲੋਂ ਬਾਬਾ ਸੁਖਜੀਤ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਨੇ। ਬਾਬਾ ਜੀਆਂ ਨੇ ਸੱਦਾ ਦੇ ਕੇ ਸੁਨੇਹਾ ਬਸ ਕਰ ਰਹੇ ਹਾਂ ਜੀ। ਸੋ ਉਹਨਾਂ ਦਾ ਇੱਕ ਵਾਰ ਸਨਮਾਨ ਕੀਤਾ ਜਾਣਾ। ਆਓ ਫਿਰ ਬੜਾਓ, ਜਲਦੀ ਆਓ। ਕਰੋ ਸਨਮਾਨ। ਬੋਲੇ ਸੋ ਨਿਹਾਲ। ਸੋ ਹੁਣ ਅਨੰਤਵੀਰ ਸਿੰਘ ਜੀ, 11:45 ਵਜੇ ਤੱਕ ਖੁੱਲਾ ਟਾਈਮ ਹੈ। ਕੱਲ ਦੀ ਛੁੱਟੀ ਹੈ। ਸੰਗਤ ਜਿਹੜੇ ਜਦ ਸਮਾਂ ਲੇਟ ਹੋ ਗਿਆ, ਕੱਲ ਛੁੱਟੀ ਹੈ, ਤੁਸੀਂ ਆਰਾਮ ਨਾਲ ਸਜੋ। 1 ਵਜੇ ਤੱਕ ਵੀ ਕੀਰਤਨ ਚਲਾਵਾਂਗੇ, ਰੱਜ ਕੇ ਕੀਰਤਨ ਸੁਣਾਂਗੇ, ਆਪਾਂ ਵੀ ਕੀਰਤਨ ਸੁਣਾਂਗੇ। ਸੋ ਅਨੰਤਵੀਰ ਸਿੰਘ ਜੀ, ਖੁੱਲਾ ਸਮਾਂ ਜਿੰਨਾ ਦਿਲ ਕਰਦਾ ਉਹਨਾਂ ਲਾ ਲੈਣ। ਬੋਲੇ ਸੋ ਨਿਹਾਲ। ਕੱਲ ਕਰ ਦਿਆਂਗੇ ਕੱਲ। सतनाम करता पुरख निर्भय
अकाल मूरत अजूनी सैभं गुर प्रसाद। जप आद सच जप आद सच जुगाद सच है भी सच। नानक होसी नानक होसी भी सच। हमें अवगुण भरे एक गुण नाही, अमृत छाड़ बिखे बिख खाही। माया मोह भरम पै भूले, सुत दारा स्यों प्रीत लगा। एक उत्तम पंथ सुनियो गुर संगत गुर संगत गुर संगत गुर संगत। तै मिलम जमता मिटाई तह मिलत जमत्रास मिटाई तह मिलत जमत्रास मिटा। एक अरदास भाट की रत की गुरु रामदास का गुरु रामदास गुरु रामदास गुरु रामदास। धन धन श्री गुरु ग्रंथ साहिब जी महाराज। मच्छ कच्छ बारा तुम 52 अवतार। नार सिंह बौदा तू ही जगत को सार। तू ही राम श्री कृष्ण तुम ही। धन धन श्री गुरु ग्रंथ साहिब जी महाराज। तू ही राम श्री कृष्ण तुम ही। तू ही विष्णु को रूप। तू ही प्रजा सब जगत की। तू ही प्रजा सब जगत की। तू ही आप ही ऊप। तू ही विप्र छत्री। तू ही रंक अररा। श्याम दाम अरदंड तू ही करे। शीस तू ही काया तू ही। तू ही शीस तू ही काया तू ही। ते प्राण के प्राण प्राणी के प्राण। ते प्राणी के प्राण। ते विद्या जग करे वेद बिख्या। आनंद गुण निधान गुण निधान गुण निधान गुण निधान। आनंद गुण निधान गुण निधान। गुरु गरीब निवास गुरु गरीब निवास गरीब निवास। जय ते गंग जय जय जग कारण सृष्टि उबारण मम प्रतिपारण। जय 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 ते गंग जय जय जग कारण सृष्टि उबारण
जय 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 तेगम जय जय जग कारण सृष्ट उबारण मम प्रतिपल जय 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 तेगम खग खंड बेहंडम खल दल खंडन खंड बेहंडम खल दल खंडन अग्रण मंडम पर खंड अखंड खंड बेहंडम खल दल खंडन अग्रण मंडम पर बंडन कुछ तेज कुछ दंड अखंडम तेज प्रचंडन भुज दंड अखंडं तेज ब्रह्मचंडं तेज प्रचंडम तेज भुज दंड अखंडं तेज प्रचंडं ज्योत मंडम पान प्रभं ज्योत मंडम पान प्रभं जय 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 तेगम जय जय जग कारिणी सृष्टि उबारण मम प्रतिपल जय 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 तेगम जय जय जग कारिणी सृष्टि उबारण मम प्रतिपल जय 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 तेगम सुख संताकरणं दुर्मत धरणं सुख संताकरणं दुर्मत धरणं दिलबिक हरणं आस शरणं जय जग कारण सृष्ट उबारण जय जग कारण जय जय जग कारण जय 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 जग कारण सृष्ट उबारण जय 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 जग कारण सृष्ट उबारण जय जग कारण सृष्ट उबारण मम प्रति सैफ सरोही सैथी यह है हमारे पीर अस कृपा खंडो खड़ग तुपक तबर अरतीर तीर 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 अस कृपान खंडो खड़ग अस कृपान खंडो खड़ग तुपक तबर अरतीर तुमक तबर आरतीर सैफ सरोही सहथी यह हमारे पीर तीर
ਤੇਗ ਅਰਤੀ ਤੂੰ ਹੀ